मेरा एक एम है, I'm not going to just tell you the 52 hukams, you can Google that. ਜੇ ਮੈਂ ਤੁਹਾਨੂੰ ਆਖਾਂ ਕਿ ਵੀਰ ਜੀ ਭੈਣ ਜੀ ਮੈਂ ਇੱਥੇ 52 ਹੁਕਮ ਦੀ, ਤੁਸੀਂ ਕਹੋਗੇ ਵੀਰ ਜੀ ਕੀ ਫਾਇਦਾ, ਮੈਂ 2 ਘੰਟੇ ਇੱਥੇ ਬੈਠਾ, ਮੈਂ ਘਰ ਗੂਗਲ ਕਰਕੇ ਤੇ ਮੈਂ ਪੜ੍ਹ ਲਿਆਂਗਾ। ਮੈਂ ਤੁਹਾਡੇ ਅੱਗੇ ਇਹ ਚੀਜ਼ ਰੱਖਣੀ ਹੈ ਕਿ ਇਹ ਜਿਹੜੇ 52 ਹੁਕਮ ਨੇ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਦੇ ਨਾਲ ਤਾਲਮੇਲ ਰੱਖਦੇ ਹਨ ਕਿ ਨਹੀਂ, ਕਿਉਂਕਿ ਸ਼ੰਕਾ ਰਹੇਗੀ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਆਪੇ, ਪਤਾ ਨਹੀਂ ਸਿੱਖਾਂ ਨੇ ਆਪੇ ਹੀ ਆਪਣੇ ਵਿੱਚ ਵਾੜ ਦਿੱਤੇ। ਨਹੀਂ, we're going to look, this is an analysis, this workshop is to look at these hukams from the lens of ਗੁਰਬਾਣੀ। ਗੁਰਬਾਣੀ ਦੀ ਨਜ਼ਰ ਦੇ ਵਿੱਚ ਇਹ ਆਪਾਂ ਹੁਕਮ ਦੇਖਣੇ ਸੱਚ, ਠੀਕ ਹੈ। ਸਤਿਗੁਰੂ ਸੇਜ਼ ਕਿਰਤ, what is ਕਿਰਤ? ਆਪਣਾ ਕੰਮ ਧੰਦਾ। ਧਰਮ ਦੀ ਕਰਨੀ, ਧਰਮ ਦੇ ਅਰਥ ਨੇ ਸੱਚਾਈ ਨਾਲ, ਇਮਾਨਦਾਰੀ ਨਾਲ, ਝੂਠ, ਠੱਗੀ ਫਰੇਬੀ ਤੋਂ ਪਰੇ ਹੋ ਕੇ earn an honest living. Now, ਕਿਰਤ ਧਰਮ ਦੀ ਕਰਨੀ doesn't just mean earn an honest living. For Gursikhs, there's another shart. Maharaj ਕਹਿੰਦੇ ਨੇ, while you're working, your consciousness should be attached to the Guru's feet. ਆ ਧਿਆਨ ਦਿਓ, ਇਹਦੇ ਅਰਥ ਇੱਦਾਂ ਨਹੀਂ ਕਰਨੇ ਕਿ ਸਿਰਫ ਮੈਂ ਇਮਾਨਦਾਰ ਹੋ ਕੇ ਤੇ ਮੈਂ ਕੰਮ ਕਰਾਂ, ਮੈਂ ਕਿਸੇ ਨੂੰ ਠੱਗਾ ਨਾ, I don't want to cheat anyone, I earn an honest living. No, there's another clause to this. While at work, your consciousness should be with the Guru. ਧਿਆਨ ਦਿਓ, ਆਪਾਂ ਗੁਰਬਾਣੀ ਨੂੰ ਪੁੱਛੀਏ, ਮਹਾਰਾਜ ਇਹ ਸੱਚ ਹੈ? ਗੁਰੂ ਗ੍ਰੰਥ ਸਾਹਿਬ ਮਹਾਰਾਜ, do you agree with Guru Gobind Singh ji? Let's ask the 11th Guru, do you agree with Guru Gobind Singh ji Maharaj? ਸ਼ਬਦ ਗੁਰੂ ਕੀ ਕਹਿੰਦੇ ਨੇ ਪਿਆਰਿਓ? ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ, I've given the angs down here, so there's no doubt, you can look it up. ਸਭ ਤੋਂ ਪਹਿਲਾਂ ਗੁਰੂ ਨਾਨਕ ਕਹਿੰਦੇ ਨੇ, ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ। If you cheat someone and you get money, ਆਪਾਂ ਕਹਿੰਦੇ ਬੱਲੇ ਬੱਲੇ ਮੇਰਾ ਵਾਧਾ ਹੋ ਗਿਆ, ਮੈਨੂੰ $500 ਮਿਲਣੇ ਸੀ, $2000 ਆ ਗਏ, ਹਾਏ ਅੱਜ ਇਹ ਮਹੀਨੇ ਦਾ ਵਧੀਆ ਰਾਸ਼ਨ ਆ ਜਾਏਗਾ, ਗੱਡੀ ਦੀ ਕਿਸ਼ਤੀ ਚੜ੍ਹ ਜਾਏਗੀ, ਫਲੈਟ ਦਾ ਜੋ ਘਰ ਦਾ ਹੈ ਉਹਦਾ ਕਿਰਾਇਆ ਲੱਥ ਜਾਏਗਾ। We think we've made a profit. Look at what Guru Nanak says. If you take money that is not rightfully yours, that is similar to a Muslim eating pork, that is similar to a Hindu guy eating beef. What happens if a Muslim eats pork? What happens? ਉਹ ਮੰਨਦੇ ਆ ਕਿ ਸਾਡਾ ਧਰਮ ਭ੍ਰਿਸ਼ਟ ਹੋ ਗਿਆ। ਹਿੰਦੂ ਜੇ ਕਿਤੇ ਝੋਟਾ ਮਾਸ ਛਕ ਲਵੇ, ਉਹ ਕੀ ਕਹਿੰਦੇ ਆ ਕਿ ਮੈਂ ਲੁੱਟਿਆ ਗਿਆ, ਮੇਰਾ ਧਰਮ ਭ੍ਰਿਸ਼ਟ ਹੋ ਗਿਆ, I have finished off my dharma, my spirituality is gone. Guru Nanak says, if you take money that's not rightfully yours, this is what will happen to your spiritual state. ਅੱਗੇ ਭਗਤ ਕਬੀਰ ਜੀ ਕੀ ਕਹਿੰਦੇ ਨੇ? ਨਾਮਾ ਕਹੈ ਤਿਲੋਚਨਾ ਮੁਖ ਤੇ ਰਾਮ ਸਮਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਹੱਥ ਪੈਰ ਇਹ ਕੰਮ ਕਰਦੇ ਨੇ, ਪਰ ਤੇਰੀ ਰਸਨਾ ਇਹਦੇ ਉੱਤੇ ਵਾਹਿਗੁਰੂ ਦਾ ਨਾਮ ਹੋਣਾ ਚਾਹੀਦਾ ਹੈ। Look at how delicate, how deep Maharaj's first bachan is. Haath pao, look at the English meaning as well. With your hands and feet, do the seva of Satguru, or do your work. Go to your office, go to whatever you're doing. ਪਰ ਰਸਤੇ ਵਿੱਚ ਜਾਂਦੇ ਆ ਨਾਮ ਜਪੀ, ਕੰਮ ਦੇ ਅੰਦਰ ਵੀ ਜਦੋਂ ਤੈਨੂੰ ਸਮਾਂ ਮਿਲੇ ਤੇ ਉੱਥੇ ਥੋੜਾ ਜਿਹਾ ਜਾਪ ਕਰੀ, ਜਿੱਦਾਂ ਵੀ ਤੈਨੂੰ ਸਮਾਂ ਮਿਲੇ ਜਾਪ ਕਰੀ। ਹੁਣ ਮੇਰਾ ਸਵਾਲ ਹੈ, ਸਾਡੇ ਸਾਰਿਆਂ ਦੇ ਜੌਬ ਬਿਜ਼ੀ ਨੇ, ਵੀਰ ਜੀ ਮੇਰੀ ਦਿਹਾੜੀ ਦੀਆਂ ਨਾ 10 ਮੀਟਿੰਗਾਂ ਨੇ, ਮੈਂ ਬੋਲ ਕੇ ਮੇਰਾ ਸਿਰ ਥੱਕ ਜਾਂਦਾ, ਚੀਨੇ ਮੈਨੂੰ ਛੱਡਦੇ ਹੀ ਨਹੀਂ, ਇੱਕ ਸਵਾਲ ਆ ਗਿਆ, ਦੂਸਰਾ ਸਵਾਲ ਆ ਗਿਆ, ਇੱਥੇ ਫੋਨ ਕਾਲ ਆ ਗਿਆ, ਇੱਥੇ ਜ਼ੂਮ ਮੀਟਿੰਗ ਚੱਲਦੀ ਹੈ, ਆਵ ਸੋ ਮੈਨੀ ਮੀਟਿੰਗਸ ਇਨ ਅ ਡੇ। ਮੈਂ ਕਿਵੇਂ ਨਾਮ ਜਪਾਂ, ਮੈਂ ਗੁਰੂ ਨੂੰ ਕਿਵੇਂ ਯਾਦ ਰੱਖਾਂ ਜਦੋਂ ਮੇਰਾ ਕੰਮ ਚੱਲ ਰਿਹਾ? ਨਾਓ ਲੈਟਸ ਆਸਕ ਗੁਰੂ ਗ੍ਰੰਥ ਸਾਹਿਬ ਮਹਾਰਾਜ। ਉਸ ਤੋਂ ਪਹਿਲਾਂ ਆ ਦੇਖੋ ਭਾਈ ਗੁਰਦਾਸ ਜੀ। ਸੋ ਯੂ ਹੈਵ ਹਰਡ ਗੁਰੂ ਨਾਨਕ, ਯੂ ਹੈਵ ਹਰਡ ਭਗਤ ਜੀ, ਨਾਓ ਲੁੱਕ ਐਟ ਭਾਈ ਗੁਰਦਾਸ ਜੀ। ਭਾਈ ਗੁਰਦਾਸ ਜੀ ਕਹਿੰਦੇ ਨੇ ਗੁਰਸਿੱਖ ਕੌਣ ਹੈ? ਕਿਰਤ ਵਿਰਤ ਕਰ ਧਰਮ ਦੀ, ਲੈ ਪ੍ਰਸਾਦ ਆਪ ਵਰਤੰਦਾ। ਉਹ ਪਹਿਲਾਂ ਕਿਰਤ ਕਰਦਾ ਹੈ ਧਰਮ ਦੀ, ਸੱਚ ਦੀ ਕਮਾਈ ਉਹ ਕਮਾ ਕੇ ਲਿਆਂਦਾ ਹੈ, ਫਿਰ ਜਿਹੜਾ ਉਹ ਕਮਾਈ ਹੈ ਨਾ, ਉਹ ਕਮਾਈ ਦੇ ਵਿੱਚੋਂ ਜਿਹੜੇ ਲੋੜਵੰਦ ਨੇ ਉਹਨਾਂ ਨੂੰ ਵੀ ਦਿੰਦਾ। ਇਹ ਦੂਸਰੇ ਬਚਨ ਨਾਲ ਤਾਲੁਕਾਤ ਰੱਖਦਾ। ਵਿਲ ਗੋ ਦੇਅਰ ਸ਼ੋਰਟਲੀ। ਨਾਓ ਲੈਟ ਅਸ ਆਸਕ ਗੁਰੂ ਸਾਹਿਬ, ਹਾਊ ਕੈਨ ਆਈ ਡੂ ਦਿਸ? ਇਹ ਕੰਮ ਵਾਲੀ ਗੱਲ ਹੈ। The reason, the purpose of this workshop is not to just get a lecture ਕਿ ਡਾਕਟਰ ਸਾਹਿਬ ਲੈਕਚਰ ਦੇ ਰਹੇ ਨੇ, ਮੈਂ ਸਟੂਡੈਂਟ ਬਣ ਕੇ 2 ਘੰਟੇ ਮੇਰਾ ਦਿਮਾਗ ਖਰਚ ਨਹੀਂ, ਇਹਨੂੰ ਜ਼ਿੰਦਗੀ 'ਚ ਕਿੱਦਾਂ ਲਿਆਉਣਾ। ਹੁਣ ਆਹ ਦੇਖੋ ਸ਼ਬਦ ਹੈ, ਲੁੱਕ ਐਟ ਦ ਪਿਕਚਰ, ਡੂ ਯੂ ਸੀ 2 boys? ਵਾਹਿਗੁਰੂ ਇੱਧਰ, ਡੂ ਯੂ ਸੀ 2 boys? ਓਕੇ, ਕੀ ਕਰ ਰਹੇ ਨੇ? ਇੱਕ ਦੂਜੇ ਨਾਲ ਗੱਲਾਂ,
They're talking to one another. What's in the sky? A kite. ਗੁੱਡੀ ਚੜੀ ਹੈ ਨਾ। ਭਾਈ ਸਾਹਿਬ ਜੀ ਜਦੋਂ ਇਹਦੇ ਅਰਥ ਕਰਦੇ ਨੇ ਨਾ ਗ੍ਰੰਥਾਂ ਦੇ ਵਿੱਚ ਜਾਂ ਸੰਪਰਦਾਵਾਂ ਦੇ ਵਿੱਚ ਧਿਆਨ ਦਿਓ, how do you remember God when you're working? ਵੀਰ ਜੀ ਮੇਰੇ ਕੋਲ ਟਾਈਮ ਨਹੀਂ ਹੈਗਾ, ਮੈਂ 6 ਵਜੇ ਨਿਕਲਦਾ ਟ੍ਰੇਨ 'ਤੇ ਲੈ ਕੇ ਕੰਮ ਜਾਂਦਾ, ਰਾਤ ਨੂੰ 8 ਵਜੇ। ਕੱਲ੍ਹ ਮੈਨੂੰ ਇੱਕ ਸਿੰਘ ਮਿਲੇ, ਮਲੇਸ਼ੀਆ ਦਾ ਮੁੰਡਾ, ਇੱਥੇ ਤੁਹਾਡੇ ਜੌਬ ਕਰਦਾ। ਮੈਂ ਹਾਲ ਚਾਲ ਪੁੱਛਿਆ, how are you doing? ਵੀਰ ਜੀ this is Singapore. I come back so late, I'm dead. ਮੇਰਾ ਹਾਸਾ ਨਿਕਲਿਆ। ਮੈਂ ਕਿਹਾ ਵਿਚਾਰਾ, ਪੈਸੇ ਲਈ ਬੰਦਾ ਸਭ ਕੁਝ ਕਰਦਾ ਜੀ, ਪਰ ਬਾਣੀ ਕਹਿੰਦੀ ਹੈ ਆ ਨੀਲੇ ਕਾਗਦ ਕਾਟੀਲੇ ਗੁੱਡੀ ਆਕਾਸ਼ ਮਦੇ ਭਰਮੀਲੇ। ਮੁੰਡਾ ਇੱਕ ਪੇਪਰ ਲੈਂਦਾ ਆ ਨਾ, ਕਾਗਜ਼ ਦੀ ਗੁੜੀਆ ਬਣਾਉਂਦਾ ਆ, ਗੁੜੀਆ ਬਣਾ ਕੇ ਤੇ ਉਹਨੂੰ ਆਕਾਸ਼ 'ਚ ਚੜਾਉਂਦਾ ਆ। ਫਿਰ 5 ਜਨਾਸਿਓਂ ਬਾਤ ਬਤਊਆ ਚੀਤ ਸਡੋਰੀ ਰਾਖੀਲੇ। ਉਹਦੇ ਭਾਈਬੰਦ ਆਉਂਦੇ ਨੇ, ਮਿੱਤਰ ਆਉਂਦੇ ਨੇ, ਹੱਸਦਾ ਹੈ ਖੇਡਦਾ ਆ, ਪਰ ਉਹਦਾ ਧਿਆਨ ਉਸ ਗੁੱਡੀ ਵਿੱਚ ਹੈ ਕਿ ਕਿਤੇ ਮੇਰੇ ਹੱਥ 'ਚੋਂ ਨਿਕਲ ਨਾ ਜਾਵੇ। ਜਾਂ ਕਿਤੇ ਇੰਡੀਆ 'ਚ ਜੇ ਆਪ ਜੀ ਨੇ ਕਦੀ ਗੁੱਡੀ ਚੜਾਈ ਹੋਵੇ ਨਾ, ਬਸੰਤ ਰੁੱਤ ਵਿੱਚ ਗੁੱਡੀਆਂ ਚੜਾਉਂਦੇ ਨੇ। ਇੰਡੀਆ 'ਚ ਜਦੋਂ ਗੁੱਡੀ ਚੜਾਉਂਦੇ ਨੇ ਸਾਧ ਸੰਗਤ ਜੀ, ਤੇ ਕਿੰਨੀਆਂ ਵੈਰਾਂ ਨੇ। ਮੈਂ ਤਾਂ ਚੜਾਈ ਹੈ, ਪਤਾ ਨਹੀਂ ਆਪ ਜੀਆਂ ਦਾ ਮੈਨੂੰ ਨਹੀਂ ਪਤਾ। ਵੈਨ ਯੂ ਪਿੰਡਾਂ ਦੇ ਆਪ ਜੀ ਜਾਓ, ਜਾਂ ਕਿਤੇ ਮੈਂ ਤਾਂ ਦਿੱਲੀ ਚੜਾਈ ਸੀ ਇੱਕ ਵਾਰ, ਉੱਥੇ ਕਿੰਨੀਆਂ ਬਿਲਡਿੰਗਾਂ ਨੇ ਤੇ ਵਾਇਰਾਂ ਫੋਨ ਵਗੈਰਾ ਦੀਆਂ ਲੱਗੀਆਂ, ਤੇ ਮੇਰਾ ਧਿਆਨ ਇਹੀ ਸੀ ਕਿ ਗੁੱਡੀ ਮੇਰੀ ਉਹ ਵਾਇਰਾਂ ਦੇ ਵਿੱਚ ਫਸ ਨਾ ਜਾਵੇ। ਤੇ ਮੇਰੇ ਨਾਲ ਸਿੰਘ ਸੀ, ਆਪਾਂ ਗੱਲਾਂ ਕਰ, ਇਹ ਬਿਲਕੁਲ ਸੱਚ ਹੈ। ਧਿਆਨ ਉਹਦਾ ਇਸ ਇਨ ਦੈਟ ਕਾਈਟ। ਅੱਗੇ ਆ ਬੁੜੀਆਂ ਕੀ ਕਰ ਰਹੀਆਂ? ਲੁੱਕ ਐਟ ਦਿਸ ਪਿਕਚਰ। ਇਹ ਇੰਡੀਆ ਦੀ ਆਮ ਸੀਨ ਹੈ। ਆਪ ਜੀ ਰਾਜਸਥਾਨ ਵੱਲ ਚਲੇ ਜਾਓ, ਹਿਮਾਚਲ ਚਲੇ ਜਾਓ, ਹਿਮਾਲय ਚਲੇ ਜਾਓ, ਤੇ ਇਹੋ ਜਿਹੀਆਂ ਜਨਾਨੀਆਂ ਤੁਹਾਨੂੰ, ਇਹਨਾਂ ਦੇ ਸਿਰ ਤੇ ਗਾਗਰਾਂ ਨੇ, ਮਟਕੀਆਂ ਨੇ, ਹੱਥ ਇਹਨਾਂ ਦੇ ਥੱਲੇ ਨੇ, ਬੈਲੈਂਸ ਕਰਦੀਆਂ ਨੇ ਤੇ ਸਹੇਲੀਆਂ ਨਾਲ ਹੱਸਦੀਆਂ ਜਾਂਦੀਆਂ। ਦੇਖਿਆ ਨਾ, they'll be laughing with their friends. They have a matka, gagar on their heads, and they have amazing balance. I'm just looking at that wondering how is the thing still uptight on their head. Maharaj ਕਹਿੰਦੇ ਨੇ ਆਨੀਲੇ ਕੁੰਭ ਭਰਾਈਲੇ ਊਦਕ ਰਾਜ ਕੁਵਾਰ ਪੁਰੰਦਰੀਏ। ਜਿਹੜੀ ਲੜਕੀ ਹੈ, ਜਨਾਨੀ ਹੈ, ਗਾਗਰ ਲੈ ਕੇ ਪਾਣੀ ਨਾਲ ਭਰਦੀ ਹੈ, ਹਸਤ ਵਿਨੋਦ ਵਿਚਾਰ ਕਰਤੀ ਹੈ ਚੀਤ ਸੋ ਗਾਗਰ ਰਾਖੀਲੇ। She laughs with her friends. ਹੱਸਦੀਆਂ ਨੇ, ਸਹੇਲੀਆਂ ਖੇਡਦੀਆਂ ਨੇ, ਹਾਸਾ ਮਖੌਲ ਕਰਦੀਆਂ, ਪਰ ਉਹਨਾਂ ਦਾ ਧਿਆਨ ਹੈ ਕਿ ਪਾਣੀ ਗਿਰ ਨਾ ਜਾਵੇ। ਸੱਚ ਹੈ ਨਾ, ਪ੍ਰੈਕਟੀਕਲ ਗੱਲ ਹੈ। ਦੇਖੋ ਗੁਰਬਾਣੀ ਦਾ ਤਰੀਕਾ, ਦਿਸ ਇਜ਼ ਫਰਮ ਗੁਰੂ ਗ੍ਰੰਥ ਸਾਹਿਬ ਮਹਾਰਾਜ। ਜਿਹੜੀ ਗੱਲ ਗੁਰੂ ਗੋਬਿੰਦ ਸਿੰਘ ਨੇ ਕੀਤੀ ਹੈ, ਗੁਰਬਾਣੀ ਇਸ ਟਾਈਮ, ਦਿਸ ਇਜ਼ ਹਾਊ ਯੂ ਰਿਮੈਂਬਰ ਗੋਡ ਵਾਈਲ ਯੋਰ ਹੈਂਡਸ ਐਂਡ ਫੀਟ ਆਰ ਵਰਕਿੰਗ। ਅੱਗੇ ਗਾਈਆਂ, ਮੰਦਰ ਇੱਕ ਦਵਾਰ 10 ਜਾ ਕੇ ਗਊ ਚੜਾਵਨ ਛਾਡੀਲੇ। ਇੱਕ ਗਾਂ ਜਿਹੜੀ ਹੈ ਨਾ, ਉਹਨੂੰ ਛੱਡ ਦਿੱਤਾ ਜਾਵੇ, ਉਹਦਾ ਬਛੜਾ ਵੀ ਪਿੱਛੇ ਛੱਡ ਦਿਓ, ਉਹ ਗਾਂ ਭਾਵੇਂ ਬਛੜੇ ਤੋਂ ਦੂਰ ਜਾ ਕੇ ਤੇ ਘਾਹ ਉੱਥੇ ਚੁਗਦੀ ਹੈ, ਪਰ ਉਹਦਾ ਧਿਆਨ ਹੁੰਦਾ ਹੈ ਕਿ ਮੇਰਾ ਬਛੜਾ ਕਿੱਥੇ ਹੈ। That cow, it keeps an eye on its calf. 5 ਕੋਸ ਪਰ ਗਊ ਚੜਾਵਤ ਚੀਤ ਸੋ ਬਛੜਾ ਰਾਖੀਲੇ। ਮਹਾਰਾਜ ਕਹਿੰਦੇ ਨੇ ਭਾਵੇਂ ਉਹ 5 ਮੀਲ ਤੱਕ ਜਾਂਦੀ ਹੈ, ਉਹਦਾ ਧਿਆਨ ਹੈ where's my young calf, ਉਹਦਾ ਧਿਆਨ ਮਾਂ ਦਾ ਉੱਧਰ ਹੈ। ਤੇ ਅਗਲੀ ਗੱਲ ਆਪ ਸਭ ਮਾਤਾਵਾਂ ਲਈ, all the women sitting here, all of you mothers, now ਮਹਾਰਾਜ ਭਗਤ ਸਾਹਿਬਾਨ gives your example। ਮਾਵਾਂ ਕੀ ਕਰਦੀਆਂ ਨੇ? ਕਹਿਤ ਨਾਮ ਦਿਓ ਸੁਨਤ ਤਿਲੋਚਨ ਬਾਲਕ ਪਾਲਨ ਭਉਡੀਲੇ। ਬੱਚਾ ਮਾਂ ਦੀ ਗੋਦੀ 'ਚ ਹੈ, ਜਦੋਂ ਮਾਂ ਨੇ ਕੰਮ ਕਰਨਾ ਹੁੰਦਾ ਤੇ ਬੱਚੇ ਨੂੰ ਪੰਘੂੜੇ 'ਚ ਪਾਉਂਦੀ ਹੈ। The mother keeps the child down on a cradle. ਮਾਂ ਬਾਹਰ ਜਾਂਦੀ ਹੈ, ਘਰ ਬਾਹਰ ਸਾਫ਼ ਕਰਦੀ ਹੈ, ਅੰਦਰ ਕਰਦੀ ਹੈ, ਅੱਗੇ ਜਾਂਦੀ ਹੈ, ਪਿੱਛੇ ਜਾਂਦੀ ਹੈ, ਤੇ ਮਾਂ ਦਾ ਧਿਆਨ ਭਾਵੇਂ ਘਰ ਦੇ ਉੱਪਰਲੀ ਛੱਤ ਤੇ ਹੋਵੇ, ਉਹਦੇ ਕੰਨ ਐਨ ਮਾਂ ਨੇ ਸੈਟਿੰਗ ਕੀਤੀ ਹੈ ਕਿ ਬੱਚੇ ਦੀ ਥੋੜੀ ਜਿਹੀ ਵੀ ਆਵਾਜ਼ ਆਈ ਤੇ ਮਾਂ ਭੱਜ ਕੇ ਜਾਂਦੀ ਹੈ ਕਿ ਮੇਰਾ ਬੱਚਾ ਕਿਤੇ ਭੁੱਖਾ ਨਹੀਂ। ਮਾਵਾਂ ਕਰਦੀਆਂ ਨਾ ਇਦਾਂ। Look at how beautifully Gurbani says it is possible to remember God while you're working. ਕੌਣ ਕਹਿੰਦਾ ਮੈਂ ਰੱਬ ਨੂੰ ਯਾਦ? ਮੈਨੂੰ ਜਦੋਂ ਸੰਗਤ ਕਹਿੰਦੀ ਹੈ ਨਾ, I just came back from Melbourne about a week before Singapore. ਉੱਥੇ 4-5 ਦਿਨ ਦਾ ਕੈਂਪ ਲੱਗਾ ਫੈਮਿਲੀ ਦਾ, ਸਿੱਖ ਫੈਮਿਲੀ ਕੈਂਪ ਲੱਗਾ। ਇੱਕ ਬੀਬੀ ਆਈ, ਕਹਿੰਦੀ ਵੀਰ ਜੀ ਮੈਂ ਪਾਠ ਕਰਨਾ ਚਾਹੁੰਦੀ ਹਾਂ, ਇੰਡੀਆ ਤੋਂ ਹੈ। She just started working in Australia about maybe 2-3 months, 2-3 ਮਹੀਨੇ ਹੋਏ ਆਸਟ੍ਰੇਲੀਆ ਆਈ। ਕਲਚਰ ਸ਼ੌਕ ਲੱਗਾ, ਜੌਬ ਵੱਖਰਾ ਹੈ, ਗੋਰਿਆਂ ਨਾਲ ਕੰਮ ਕਰਦੀ ਹੈ। ਤੇ ਆਈ ਕਹਿੰਦੀ ਵੀਰ ਜੀ ਮੇਰਾ ਪਰਿਵਾਰ ਅੰਮ੍ਰਿਤਧਾਰੀ ਹੈ, ਮੈਂ ਵੀ ਪਾਠ ਕਰਨਾ ਚਾਹੁੰਦੀ ਹਾਂ, ਪਰ ਮੇਰੇ ਕੋਲ ਟਾਈਮ ਨਹੀਂ ਹੈਗਾ। ਮੈਂ ਭੈਣ ਜੀ ਨੂੰ ਆਖਿਆ ਬਹਿ ਜਾ,
ਤੁਹਾਨੂੰ ਮੈਂ ਉਹ ਦੱਸਾਂ ਗੁਰਬਾਣੀ ਕੀ ਕਹਿੰਦੀ ਹੈ। ਗੁਰਬਾਣੀ ਇਹ ਨਹੀਂ ਕਹਿੰਦੀ ਕਿ ਕੰਮ ਛੱਡ ਕੇ ਤੇ ਇੱਦਾਂ ਬਹਿ ਜਾਓ ਤੇ ਦੁਨੀਆ ਨੂੰ ਕਹਿ ਦਿਓ, ਨਹੀਂ, ਉਹਦਾ ਵੀ ਟਾਈਮ ਹੈ, ਪਰ ਜਦੋਂ ਦੁਨੀਆ ਵਿੱਚ ਵਿਚਰਦਾ ਹੈ ਤੇ ਉਦੋਂ ਰੱਬ ਨੂੰ ਭੁਲਾਉਣਾ ਨਹੀਂ। ਦਿਸ ਇਜ਼ ਦ ਟ੍ਰਿਕ, ਦਿਸ ਇਜ਼ ਦ ਸੀਕ੍ਰੇਟ। ਮਾਂ ਅੰਤਰ ਬਾਹਰ ਕਾਜ ਬਿਰੁੰਦੀ ਚੀਤ ਸੁਬਾਰਕ ਰਾਖੀਏ ਲੈ। ਮਾਂ ਸੋਚਦੀ ਹੈ ਮੇਰਾ ਬੱਚਾ ਰੋਵੇ ਨਾ। ਕਿੰਨੀ ਪਿਆਰੀ ਗੱਲ ਹੈ ਨਾ। ਕਿਰਤ ਧਰਮ ਦੀ ਕਰਨੀ। ਦੂਸਰਾ ਹੁਕਮ ਦਸਵੰਧ ਦੇਣਾ। ਆਪਾਂ ਕੱਢਦੇ ਹਾਂ ਜੀ ਦਸਵੰਧ, ਜੇ ਕੱਢਦੇ ਹਾਂ ਤਾਂ ਵਧਾਈਆਂ, ਜੇ ਨਹੀਂ ਕੱਢਦੇ ਤਾਂ ਸੁਣਿਓ ਕੀ ਹੋਵੇਗਾ। ਦਸਵੰਧ ਮੀਨਸ 10 10 ਵੰਡ ਹਿੱਸਾ ਦੇ ਦੇਣਾ, ਉਹਦੇ ਵੰਡ ਕਰਦੇ ਨੇ। ਦ ਵਰਡ ਦਸਵੰਧ ਮੀਨਸ 10 ਵੰਡ। 10 means 10, ਵੰਡ means to distribute. That's how the word ਦਸਵੰਧ is derived. ਮਹਾਰਾਜ ਕਹਿੰਦੇ ਨੇ ਤੇਰੇ ਮਹੀਨੇ ਦੀ ਤਨਖਾਹ ਦੇ ਵਿੱਚੋਂ 10%, so let's say you and your wife are working, what is the net income of your household times 10%, give it away. ਠੀਕ ਹੈ? ਜਾਂ ਆਪੋ ਆਪਣੀ ਤਨਖਾਹ ਦੇ ਵਿੱਚੋਂ ਮੇਰੀ 10%, ਇਹਨਾਂ ਦੀ 10%, ਇੱਦਾਂ ਵੀ ਕਰ ਸਕਦੇ, ਜਿੱਦਾਂ ਵੀ, ਪਰ 10% ਕੱਢਣਾ ਹੈ। ਤੇ let me tell you, Maharaj asks for two things: money, give me 10% of your money, and time. 10% of your time should be given to the Guru. Let me give you examples. ਬਾਣੀ ਕਹਿੰਦੀ ਹੈ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ। ਜਿਹੜਾ ਆਪਣੇ ਹੱਥਾਂ ਨਾਲ ਧਰਮ ਦੀ ਕਿਰਤ ਕਰਦਾ ਆ, ਫਿਰ ਉਸ ਕਿਰਤੀ ਦੀ ਕਮਾਈ ਤੋਂ ਵੰਡਦਾ ਹੈ ਅੱਗੇ। ਮਹਾਰਾਜ ਗੁਰੂ ਨਾਨਕ ਪਾਤਸ਼ਾਹ ਕਹਿੰਦਾ ਉਹਨੂੰ ਮੇਰੇ ਤੱਕ ਪਹੁੰਚਣ ਦਾ ਰਾਹ ਪਤਾ ਹੈ। That person who earns honestly and then gives it away, that person knows how to reach God. ਪਿਆਰਿਓ ਅੱਗੇ ਸੁਣਿਓ। ਜੋ ਬਾਬੇ ਕੋ ਦਾਮ ਨ ਦਹਿ, ਤਿਨਕੇ ਗਹਿ ਬਾਬਰ ਕੇ ਲਹਿ। ਇਹ ਦਸਮ ਬਾਣੀ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਕਹਿੰਦੇ ਨੇ, ਜਿਹੜਾ ਬਾਬੇ ਦਾ ਪੈਸਾ ਨਹੀਂ ਨਾ ਕੱਢਦਾ, ਆ ਧਿਆਨ ਦਿਓ, ਸਿੱਧੇ ਜੇ ਬਾਪੂ ਜੀ ਦੇ ਆਪਣੇ ਬਚਨ ਨੇ। ਦਸਮ ਬਾਣੀ ਵਿੱਚ ਸਤਿਗੁਰੂ ਕਹਿੰਦੇ ਨੇ, ਜੋ ਬਾਬੇ ਕੋ ਦਾਮ ਨ ਦਹਿ, ਜੋ ਆਪ ਦਸਵੰਧ ਵਿੱਚੋਂ ਮਾਇਆ ਨਹੀਂ ਕੱਢਦਾ, if you don't take out this 10%, ਜਿਹੜੇ ਬਾਬਰ ਵਰਗੇ ਜ਼ਾਲਮ ਨੇ, if this could translate as a government that is oppressive, a government that takes a lot of taxes from you, all these type of things, money will drain out of your household anyway. ਉਹ ਪੈਸਾ ਤੁਹਾਡੇ ਕੋਲ ਰਹਿ ਹੀ ਨਹੀਂ ਸਕਦਾ। ਇੱਕ ਘਰ ਜਾਇਓ, carry out an experiment. Go to a family that you know doesn't take out daswand. Look at their financial status. You will see every month there's money just flowing out unnecessarily. ਕਿਤੇ ਗੱਡੀ ਦੀ ਐਕਸੀਡੈਂਟ ਹੋ ਜਾਂਦੀ ਹੈ, ਕਿਤੇ ਬੰਦਾ ਬਿਮਾਰ ਹੋ ਜਾਂਦਾ, ਹਸਪੀਟਲ ਦਾ ਬਿੱਲ ਇੰਨਾ। ਇਹ ਪੈਸਾ ਆਪਣਾ ਹੈ ਹੀ ਨਹੀਂ। ਜੇ ਇਹਨੂੰ ਰੱਖਾਂਗੇ ਨਾ, ਇਹ ਪੈਸਾ ਜ਼ਹਿਰ ਬਣਦਾ ਹੈ ਘਰ ਵਿੱਚ। ਮੈਂ ਇੱਕ ਉਦਾਹਰਨ ਦੇਵਾਂ, ਆ ਫੋਟੋ ਦੇਖੋ। ਇੱਕ ਪਾਸੇ ਨਦੀ ਐਨ ਵਗ ਰਹੀ ਹੈ, ਹਰਿਆ ਭਰਿਆ, ਇਹਦਾ ਆਲੇ ਦੁਆਲੇ ਦੇ ਦਰਖਤ ਨੇ, ਪਾਣੀ ਇਹਦਾ ਸ਼ੀਤਲ ਜਲ ਹੈ। ਤੇ ਇੱਕ ਨਦੀ, ਇਹੀ ਨਦੀ, ਇੱਕ ਦਰਖਤ ਜਿਹੜਾ ਸੀ ਇਹ ਡਿੱਗ ਪਿਆ ਤੇ ਨਦੀ ਦੀ ਜਿਹੜੀ ਫਲੋ ਸੀ ਉਹ ਸਟਾਪ ਹੋ ਗਈ। What happens to the water? What happens to the water? It becomes stagnant. Exactly. Once the water becomes stagnant, what happens? It starts smelling and then it gets infected. ਉੱਥੇ ਦੀਆਂ ਮੱਛੀਆਂ ਜੀ ਸਕਦੀਆਂ ਨਹੀਂ। ਦਸਵੰਧ ਦੇਣਾ, it means your family life will be like this river. ਜਿੱਦਣ ਦਸਵੰਧ ਰੁਕ ਗਿਆ, ਤੁਹਾਡਾ ਜੀਵਨ ਸਟੈਗਨੇਟ ਹੋ ਜਾਏਗਾ। ਤੁਹਾਡੀ ਮਾਇਆ ਤੋਂ ਬਦਬੂ ਆਵੇਗੀ, ਘਰ ਵਿੱਚ ਬਿਮਾਰੀਆਂ ਆਉਣਗੀਆਂ, ਬਹੁਤ ਕੁਝ ਹੋਵੇਗਾ। ਇਹ ਗੁਰੂ ਦਾ ਪੈਸਾ ਹੈ, ਇਹਨੂੰ ਇਮਾਨਦਾਰੀ ਨਾਲ ਦੇ ਦਈਏ। ਸਿੰਗਾਪੁਰ ਬਹੁਤ ਗਰੀਬ ਹੋਣਗੇ ਜੀ, ਆਰਗੇਨਾਈਜੇਸ਼ਨ ਹੈਗੀਆਂ ਨੇ, ਸੁਸਾਇਟੀਆਂ ਨੇ, ਅਨਾਥ ਆਸ਼ਰਮ ਨੇ, ਕਿੰਨਾ ਕੁਛ ਹੈ। ਯੂ ਕੈਨ ਡੂ ਸੇਵਾ ਇਨ ਸੋ ਮੈਨੀ ਵੇਜ਼। ਇਫ ਯੂ ਡੋਂਟ ਵਾਂਟ ਟੂ ਡੂ ਇਟ ਇਨ ਸਿੰਗਾਪੁਰ, ਲੁੱਕ ਐਟ ਇੰਡੀਆ, ਸੈਂਡ ਮਨੀ ਅਬਰੋਡ, ਹੈਲਪ Punjab, help anyone who needs, whether your family is back home, whether you know anath ashram, underprivileged kids, kids with disabilities, kids, whatever that needs help. ਇਹ ਪੈਸਾ ਆਪ ਰੱਖਣਾ ਨਹੀਂ, ਇਹਨੂੰ ਕੱਢਣਾ ਪਵੇਗਾ। ਗੁਰੂ ਗੋਬਿੰਦ ਸਿੰਘ ਜੀ ਦਾ ਦੂਸਰਾ ਹੁਕਮ। ਤੀਸਰਾ, before we go to the third, now let's look at history. ਇੱਕ ਵਾਰੀ ਨਾ ਸਾਖੀ ਜਿਹੜੀ ਹੈ ਸਿੱਖਾਂ ਦੀ ਭਗਤਮਾਲਾ ਭਾਈ ਮਨੀ ਸਿੰਘ ਜੀ ਸ਼ਹੀਦ, ਉਹਨਾਂ ਦਾ ਲਿਖਿਆ ਇਹ ਸਾਖੀ ਉੱਥੇ ਹੁੰਦੀ ਹੈ। ਗੁਰੂ ਅਮਰਦਾਸ ਜੀ ਕੋਲ ਇੱਕ ਵਾਰੀ ਸਿੱਖ ਆਏ। ਇਹ ਪਤਾ ਕੀ ਕਹਿੰਦੇ ਮਹਾਰਾਜ ਨੂੰ? ਗੁਰੂ ਸਾਹਿਬ ਜੀ ਦੇ ਅੱਗੇ
ਇਹਨਾਂ ਨੇ ਹੱਥ ਜੋੜੇ। ਦੇ ਆਸਕ ਗੁਰੂ ਅਮਰਦਾਸ, ਧਿਆਨ ਨਾਲ ਸੁਣਿਓ, ਆਪਾਂ ਕਹਿੰਦੇ ਆ ਇੱਕ ਪੈਸਾ 10% ਕੱਢਣਾ, ਇੱਕ ਸਮਾਂ। ਇਹ ਗੁਰੂ ਅਮਰਦਾਸ ਜੀ ਕੋਲ ਆਏ, ਦੇ ਕਮ ਟੂ ਗੁਰੂ ਅਮਰਦਾਸ ਜੀ, ਦੇ ਆਸਕ ਮਹਾਰਾਜ ਵੀ ਆਰ ਵੈਰੀ ਬਿਜ਼ੀ, ਆਪਣੇ ਵਰਗਾ ਹੀ ਕੰਮ ਹੈ, ਵੀ ਆਰ ਵੈਰੀ ਬਿਜ਼ੀ। ਦੇ ਗੋ ਟੂ ਗੋਇੰਦਵਾਲ ਸਾਹਿਬ, ਬਹੁਤ ਬਿਜ਼ੀ ਆ, ਸਾਡੇ ਕੋਲ ਨਹੀਂ ਹੈਗਾ ਮਾਲਾ ਫੜ ਕੇ ਟਾਈਮ ਬੈਠਣ ਨੂੰ, ਵੀ ਡੋਂਟ ਹੈਵ ਟਾਈਮ। ਮਹਾਰਾਜ ਸਾਨੂੰ ਦੱਸੋ ਸਾਡਾ ਪਾਰ ਉਤਾਰਾ ਕਿਵੇਂ ਹੋ ਸਕਦਾ? ਆਈ ਡੋਂਟ ਹੈਵ ਟਾਈਮ ਫॉर ਪਾਠ, ਆਈ ਐਮ ਸੋ ਬਿਜ਼ੀ, ਆਈ ਐਮ ਵਰਕਿੰਗ, ਮੈਂ ਬੱਚੇ ਦੇਖਣੇ ਨੇ, ਘਰ ਦੇਖਣਾ, ਪਤੀ ਦੇਖਣਾ ਹੈ, ਸਾਰਾ ਕੁਝ ਦੇਖਣਾ ਹੈ, ਬਿਜ਼ਨਸ ਵਗੈਰਾ, ਆਈ ਡੋਂਟ ਹੈਵ ਟਾਈਮ, ਵਾਟ ਡੂ ਆਈ ਡੂ? ਹੁਣ ਗੁਰੂ ਅਮਰਦਾਸ ਮਹਾਰਾਜ ਆਨਸਰਸ। ਇਹ ਚੀਜ਼ਾਂ ਸਾਨੂੰ ਇਤਿਹਾਸ 'ਚੋਂ ਹਵਾਲੇ ਦਿੰਦੀਆਂ ਨੇ ਕਿ ਬਚਨ ਬਿਲਕੁਲ ਏਕ ਜੋਤ 10 ਸਰੂਪ ਬਿਲਕੁਲ ਇੱਕੋ ਹੀ ਹੈ। ਦਿਸ ਟਾਈਪ ਆਫ ਸਟੋਰੀਜ਼ ਦੇ ਗਿਵ ਅਸ ਫੇਥ ਕਿ ਮਹਾਰਾਜ ਜੀ ਕਾਇਆ ਪਲਟਦੇ ਰਹੇ ਪਰ ਜੋਤ ਉਹਾਂ ਜੁਗਤ ਸਾਏ, ਸੈ ਕਾਇਆ ਫੇਰ ਪਲਟੀ ਹੈ। ਪਿਆਰਿਓ, ਗੁਰੂ ਅਮਰਦਾਸ ਜੀ ਆਨਸਰਸ, ਧਿਆਨ ਨਾਲ ਸੁਣਿਓ। ਗੁਰੂ ਅਮਰਦਾਸ ਜੀ ਸੇਜ਼, when you go out into the ocean or a huge river, you sit in a boat, ਹਾਂਜੀ, you sit in a boat, ਕਸ਼ਤੀ ਦੇ ਵਿੱਚ ਆਪਾਂ ਬਹਿੰਦੇ ਹਾਂ, ਬੇੜੇ ਦੇ ਵਿੱਚ। ਜਦੋਂ ਬੇੜੇ ਦੇ ਵਿੱਚ ਆਪਾਂ ਬਹਿ ਜਾਂਦੇ ਹਾਂ ਨਾ, ਬੇੜਾ ਜਿਹੜਾ ਹੈ ਉਹ ਪਾਣੀ ਦੇ ਅੰਦਰ ਜਾਂਦਾ। the more people go in, the boat sinks lower, ਠੀਕ ਹੈ? ਧਿਆਨ ਦਿਓ, ਮੈਨੂੰ ਪਤਾ ਸੌਣ ਦਾ ਥੋੜਾ ਸਮਾਂ ਹੈ, ਪਰ ਥੋੜਾ ਜਿਹਾ ਧਿਆਨ ਦਿਓ। ਇਹ ਕੰਮ ਆਉਣ ਵਾਲੀਆਂ ਗੱਲਾਂ ਨੇ। ਖਾਲਸਾ ਵੀ ਆਏ ਹਾਂ ਤਾਂ ਗੁਰੂ ਕੇ ਖਾਲਸੇ ਬਣਨ ਦਾ ਯਤਨ ਕਰੀਏ। ਮਹਾਰਾਜ ਸੇਜ਼, when you go up into a boat, the boat starts going deeper into the water. ਬੋਟ, ਹਰ ਇੱਕ ਬੋਟ ਦੀ ਮੈਕਸਿਮਮ ਕਪੈਸਿਟੀ ਹੁੰਦੀ ਹੈ ਜੀ। ਹਾਊ ਮਚ ਵੇਟ ਕੈਨ ਇਟ ਕੈਰੀ, ਹਾਂਜੀ, ਠੀਕ ਹੈ? ਉਸ ਤੋਂ ਵੱਧ ਨਹੀਂ ਉਹ ਚੱਕ ਸਕਦਾ। ਸ਼ਿਪਾਂ ਦੀਆਂ ਵੈਸਲਸ, all of them they have a limit। ਪਿਆਰਿਓ, ਮਹਾਰਾਜ ਕਹਿਣ ਲੱਗੇ ਜਦੋਂ ਉਹ ਮੈਕਸਿਮਲੀ ਭਰ ਜਾਵੇ, 4 ਉਂਗਲਾਂ ਜਿੰਨਾ ਉਹ ਬੋਟ ਜਿਹੜਾ ਹੈ, ਬੇੜਾ ਜਿਹੜਾ ਹੈ, ਉਹ ਪਾਣੀ ਦੇ ਉੱਪਰ ਰਹਿੰਦਾ ਹੈ ਤੇ ਫਿਰ ਵੀ ਉਹ ਸਮੁੰਦਰ ਪਾਰ ਕਰਾ ਦਿੰਦਾ ਹੈ। ਮਹਾਰਾਜ ਸੇਜ਼, when a boat is filled up to the maximum level it can, just 4 fingers at the side of the boat, you know, you put your hand out and then it's all water, but 4 fingers, it's just 4 fingers above the water level। 4 ਉਂਗਲਾਂ ਜਿੰਨਾ ਉਹ ਪਾਣੀ ਦੇ ਉੱਪਰ, ਸਮਝ ਆਈ? 4 ਉਂਗਲਾਂ ਜਿੰਨਾ। ਮਹਾਰਾਜ ਕਹਿਣ ਲੱਗੇ ਫਿਰ ਵੀ ਉਹ ਸਮੁੰਦਰ ਲੰਘਾ ਦਿੰਦਾ ਹੈ। ਜੇ ਤੂੰ ਕਲਯੁਗ ਦੇ ਇਸ ਭਵ ਸਾਗਰ ਤੋਂ ਤਰਨਾ ਹੈ ਤਾਂ ਗੁਰੂ ਨੂੰ ਹਰ ਰੋਜ਼ 4 ਘੜੀਆਂ ਦੇ ਦੇ। Give me 4 ਘੜੀ। Now 1 ਘੜੀ is 24 minutes, approximately 24 minutes. You do the math, you'll get 96 minutes. Roughly, that is 1.5 hours. ਗੁਰੂ ਅਮਰਦਾਸ ਜੀ ਕਹਿੰਦੇ ਮੈਨੂੰ ਤਕਰੀਬਨ ਇੰਨਾ ਕੁ ਸਮਾਂ ਦੇ ਦੇ, ਤੈਨੂੰ ਮੈਂ ਕਲਯੁਗ ਦੇ ਭਵ ਸਾਗਰ 'ਚ ਡੁੱਬਣ ਨਹੀਂ ਦਿਆਂਗਾ। Just give me that much of time. The ਸੰਬੰਧ doesn't just mean money, it also means your time. ਸਮਾਂ ਵੀ ਦੇਣਾ ਹੈ ਗੁਰੂ ਨੂੰ, ਠੀਕ ਹੈ? ਠੀਕ ਹੈ ਜੀ, ਓਕੇ। ਤੀਸਰਾ ਹੁਕਮ, ਗੁਰਬਾਣੀ ਕੰਠ ਕਰਨੀ। ਕੰਠ ਮੀਨਸ ਟੂ ਮੈਮੋਰਾਈਜ਼, ਆਪਣੇ ਹਿਰਦੇ ਦੇ ਵਿੱਚ ਵਸਾ ਲੈਣੀ, ਆਪਣੇ ਕੰਠ ਤੇ ਕੰਠ, ਇੱਥੇ ਥਰੋਟ ਨੂੰ ਵੀ ਕਹਿੰਦੇ ਨੇ। It means that you keep ਗੁਰਬਾਣੀ within you, you don't need any reference externally. Now, ਮੇਰਾ ਸਵਾਲ ਹੈ, ਸੰਗਤ ਜੀ ਮੈਨੂੰ ਪੁੱਛੋ, ਵੀਰ ਜੀ ਅੱਜ ਆ ਮੋਬਾਈਲ ਫੋਨ ਆ ਗਏ ਨੇ, ਕੀ ਫਾਇਦਾ ਗੁਰਬਾਣੀ ਨੂੰ ਯਾਦ ਕਰਨਾ? If I need a ਪੰਕਤੀ, I just ਟਕ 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 and I get the ਪੰਕਤੀ। ਵੀਰ ਜੀ you're living in 1500s. What do I have? The latest iPhone Pro Max, I don't need to memorize ਗੁਰਬਾਣੀ। ਹਾਂਜੀ, I have the best application। ਇਹ ਤਾਂ ਸੋਚੋ ਨਾ, ਫਿਰ ਗੁਰੂ ਦੀ ਵਿਚਾਰ ਕਰਨ ਵਿੱਚ ਸਵਾਦ ਆਵੇਗਾ। ਪਿਆਰਿਓ, ਸਭ ਤੋਂ ਪਹਿਲਾਂ my question to you is why bother memorize? ਗੁਰਬਾਣੀ ਨੂੰ ਯਾਦ ਕਿਉਂ ਕਰੀਏ? ਗੁਰਬਾਣੀ ਗੁਰੂ ਹੈ। ਜਿਸ ਗੁਰਬਾਣੀ ਦੀ ਪੰਕਤੀ ਨੂੰ ਯਾਦ ਕਰਾਂਗੇ ਅੰਦਰ ਵਸੇਗੀ, ਇਹਦਾ ਮਤਲਬ ਹੈ ਗੁਰੂ ਅੰਦਰ ਵਸ ਗਿਆ। ਕਹਿ ਦਿਓ ਸਤਨਾਮ। When you Gurbani is your guru. When you memorize Gurbani, that means it dwells in your mind, it dwells in your heart. That indirectly means that the guru now dwells in your mind and heart. You see the link? ਦੂਸਰਾ, ਗੁਰਬਾਣੀ ਇਹਦੇ ਵਿੱਚ ਸਤਿਗੁਰੂ ਦੱਸਦੇ ਨੇ ਕੀ ਕਰਨਾ ਹੈ, ਕੀ ਨਹੀਂ ਕਰਨਾ ਹੈ। ਇੰਸਟਰਕਸ਼ਨ ਨੇ ਗੁਰਬਾਣੀ ਦੇ ਵਿੱਚ ਬਹੁਤ ਕੁਝ। ਗੁਰਬਾਣੀ tells us what to do, what not to do. When you memorize Gurbani and you're about to do something wrong, that pankti comes flashing in front of you and automatically you stop. Don't believe me, try it out. ਜੇ ਯਾਦ ਹੋਵੇਗੀ ਨਾ ਪੰਕਤੀ, ਬੰਦਾ ਪਾਪ ਕਰਨ ਵੇਲੇ ਅੱਗੇ ਜਾਂਦਾ ਹੈ ਤੇ ਉਹ ਪੰਕਤੀ ਸਤਿਗੁਰੂ ਅੱਗੇ ਪਹੁੰਚਾ ਦਿੰਦੇ ਨੇ, ਗੁਰਸਿੱਖਾ ਇਹ ਕੰਮ ਨਾ ਕਰੀ, ਗੁਰਬਾਣੀ ਰੋਕਦੀ ਹੈ। But if you don't remember that pankti, it will never come to you.
It doesn't act as a barrier against ਪਾਪ। ਪਰ ਜੇ ਯਾਦ ਹੋਵੇਗੀ, ਜਦੋਂ ਬੰਦਾ ਪਾਪ ਕਰਨ ਬਾਰੇ ਸੋਚਦਾ ਹੀ ਹੈ ਤੇ ਉਹ ਪੰਕਤੀ ਗੁਰੂ ਕਿਰਪਾ ਕਰਦਾ ਹੈ, ਭੇਜ ਦਿੰਦਾ ਹੈ, ਪ੍ਰਾਣੀ ਕਹਿੰਦਾ ਨਹੀਂ ਨਹੀਂ ਮੇਰੇ ਸਤਿਗੁਰੂ ਨੇ ਕਿਹਾ ਸੀ ਇਹ ਨਹੀਂ ਕਰਨਾ, ਹਟ ਜਾਂਦਾ ਹੈ। ਤੀਸਰਾ, freedom to access ਗੁਰਬਾਣੀ। Let me tell you a true story। ਮੇਰੀ ਕੈਲੀਫੋਰਨੀਆ ਦੀ ਫਲਾਈਟ ਸੀ, ਮੇਰਾ ਉਦੋਂ ਕੋਈ ਪੁਰਾਣਾ ਫੋਨ ਸੀ, 에ਅਰਪੋਰਟ 'ਤੇ ਤਾਂ ਟਿਕ ਟਿਕ ਕਰੀ ਗਏ ਅਤੇ ਫਲਾਈਟ ਵੀ ਐਸੀ ਸੀ ਜਿੱਥੇ ਚਾਰਜਿੰਗ ਦਾ ਸਲੋਟ ਸੀ ਉਹ ਚੱਲਦਾ ਹੀ ਨਹੀਂ। You know, you have every international long flight, you have a charging port. My seat was so bad luck, it wasn't even working. ਤੇ ਮੇਰਾ ਫੋਨ ਡੈਡ ਹੋ ਗਿਆ। ਹੁਣ 17 ਘੰਟੇ ਦੀ ਫਲਾਈਟ, 17 hours of flight, ਤੇ ਮੈਂ ਨਿਤਨੇਮ ਕਰਨਾ ਹੈ ਤੇ ਮੇਰੇ ਕੋਲ ਗੁਟਕਾ ਸਾਹਿਬ ਨਹੀਂ ਹੈਗਾ। I don't carry ਗੁਟਕਾ ਸਾਹਿਬ with me because I'm afraid of ਬੇਅਦਬੀ. So normally all I have is my phone. How do I do ਨਿਤਨੇਮ? Do I miss my ਨਿਤਨੇਮ? What do you do? ਜੇ ਬਾਣੀ ਯਾਦ ਹੋਵੇਗੀ ਤੇ ਬੰਦਾ ਉਸ ਵੇਲੇ ਪਾਠ ਕਰ ਸਕਦਾ ਹੈ। ਜੇ ਯਾਦ ਨਹੀਂ, ਫਿਰ ਬੰਦਾ ਸਿਰ ਝੁਕਾ ਕੇ ਤੇ ਗੁਰੂ ਅੱਗੇ ਭਲ ਕੇ ਅਰਦਾਸ ਕਰੂਗਾ, ਸੌਰੀ ਮਹਾਰਾਜ, ਆਈ ਮਿਸਡ ਯੋਰ ਨਿਤਨੇਮ because I don't remember ਜਪਜੀ ਸਾਹਿਬ। ਦੇਖੋ, freedom to access ਗੁਰਬਾਣੀ। ਜਦੋਂ I'm driving a car, now I'm going to work, listen to this carefully, I'm driving to work, I want to do Japji Sahib. Instead of relying on YouTube, instead of relying on SoundCloud, मैं आप अंदरों पाठ शुरू करा, किसी ਨੂੰ ਪਤਾ ਹੀ ਨਹੀਂ ਲੱਗਣਾ ਮੈਂ ਪਾਠ ਕਰ ਰਿਹਾ ਜੀ। No one will know। ਹੁਣ ਕਿੰਨੇ ਅਸੀਂ ਵਿਚਰਦੇ ਹਾਂ। I've met so many Gursikhs in my life with Guru Sahib's grace. Sometimes they're just seated next to you, ਉਹ ਚੁੱਪ ਕਰਕੇ ਬੈਠੇ ਨੇ ਪਰ ਉਹ ਚੁੱਪ ਨਹੀਂ ਹੁੰਦੇ। ਗੁਰਸਿੱਖ ਜਿਹੜੇ ਹੁੰਦੇ ਨੇ, sometimes they appear to be quiet, you're sitting next to them, you don't even know ਸਾਡੀਆਂ ਗੱਲਾਂ ਚੱਲਦੀਆਂ ਨੇ, ਉਹ ਕੋਲ ਬੈਠੇ ਨੇ ਤੇ ਉਹ ਅੰਦਰੋਂ ਅੰਦਰ ਜਾਪ ਉਹਨਾਂ ਦਾ ਬਾਣੀ ਦਾ ਨਿਰੰਤਰ ਚੱਲਦਾ ਹੈ ਜੀ, ਪਤਾ ਹੀ ਨਹੀਂ ਲੱਗਦਾ। ਸਾਡੇ ਵਰਗੇ ਪਹਿਲਾਂ ਏਅਰਪੋਰਟ ਲਾ ਕੇ ਤੇ ਜਾਂ YouTube ਲਾ ਕੇ ਤੇ ਗੁਟਕੇ ਦੇਖੋ, ਜਿਹਦੇ ਅੰਦਰ ਜਿਹੜੀ ਚੀਜ਼ ਵਸ ਜਾਵੇ, ਦੁਨੀਆ ਨੂੰ ਪਤਾ ਹੀ ਨਾ ਲੱਗੇ ਮੇਰੀ ਭਗਤੀ ਚੱਲ ਰਹੀ ਹੈ। ਦੁਨੀਆ ਨੇ ਕੀ ਕਰਨਾ, ਵਾਹ ਵਾਹ ਕਰੇਗੀ, ਹਉਮੈ ਵਧੇਗੀ, ਕੀ ਫਾਇਦਾ। What the world doesn't need to know। ਹਸਬੈਂਡ ਔਰਤ ਨੂੰ ਕਿੰਨਾ ਪਿਆਰ ਕਰਦਾ ਹੈ, ਦੁਨੀਆ ਨੂੰ ਪਤਾ ਹੋਣ ਦੀ ਲੋੜ ਹੈ ਨਾ। ਪਤੀ ਪਤਨੀ ਦਾ ਪਿਆਰ ਜਿਹੜਾ ਹੈ, ਇਹ ਕਿਸੇ ਕੋਈ ਦਖਲਅੰਦਾਜ਼ੀ ਨਹੀਂ ਕਰ ਸਕਦਾ। ਇਹ ਉਹਨਾਂ ਦੇ ਵਿਚਕਾਰ ਦੀ ਗੱਲ ਹੈ। ਗੁਰੂ ਅਤੇ ਸਿੱਖ ਦਾ ਰਿਸ਼ਤਾ ਐਸਾ ਹੈ ਜੀ, there's no third party। ਪਿਆਰਿਓ, ਚੌਥੀ ਗੱਲ, ਸੇਵਾ ਆਫ ਸਪਰੈਡਿੰਗ ਗੁਰਬਾਣੀ। ਨਾ I'll get to that। ਸਤਿਗੁਰ ਕੀ ਬਾਣੀ ਸਤ ਸਰੂਪ ਹੈ ਗੁਰਬਾਣੀ ਬਣੀ ਹੈ। Look at Guru Ramdas ji, he says ਗੁਰਬਾਣੀ is the embodiment of truth। ਜੇ ਮੈਂ ਇਹਨੂੰ ਆਪਣੇ ਹਿਰਦੇ ਵਿੱਚ ਕੰਠ ਕਰਾਵਾਂਗਾ, if I memorize this ਗੁਰਬਾਣੀ, I will be the form of truth someday। ਕੰਠ ਕਰਦਿਆਂ ਕਰਦਿਆਂ ਕਰਦਿਆਂ, ਅਮਲ ਕਰਦਿਆਂ ਮੈਂ ਆਪ ਸੱਚ ਦਾ ਸਰੂਪ ਬਣਾਂਗਾ। That's what happens। ਗੁਰਬਾਣੀ ਬਣੀ ਹੈ। ਇਹਦੇ ਸਰਲ ਜਿਹੇ ਅਰਥ ਨੇ। ਪੰਜਾਬੀ 'ਚ ਆਪਾਂ ਕਹਿੰਦੇ ਭੈਣ ਜੀ ਗੁਰਬਾਣੀ ਬਣੀ ਹੈ, ਮਤਲਬ ਮੈਂ ਗੁਰਬਾਣੀ ਬਣ ਜਾਵਾਂ। ਹੋ ਸਕਦਾ? ਜਦ ਤੱਕ ਅੰਦਰ ਨਹੀਂ ਜਾਵੇਗੀ, ਜਦ ਤੱਕ ਜੀਵਨ ਦੇ ਵਿੱਚ ਇਹਦੀ ਝਲਕ ਨਹੀਂ ਪਵੇਗੀ, ਜਦ ਤੱਕ ਇਹਨੂੰ ਕਮਾਈ ਨਹੀਂ ਇਹਦੀ ਹੋਵੇਗੀ, ਇਹ ਨਹੀਂ ਹੋ ਸਕਦਾ। ਹੁਣ ਆਪਾਂ ਅੱਗੇ ਚੱਲੀਏ। ਭਾਈ ਗੁਰਦਾਸ ਜੀ ਸੇਜ਼, ਹੁਣ ਆ ਭੈਣ ਜੀ ਵੀਰ ਜੀ ਬੈਠੇ ਨੇ, ਇਹਨਾਂ ਦੇ ਬੱਚੇ ਕੀਰਤਨ ਕਰਦੇ ਨੇ। ਸੌਰੀ, ਮੈਂ ਤੁਹਾਨੂੰ ਬਾਤਾਂ ਜਾਣਦਾ ਨਹੀਂ, ਇਹਨਾਂ ਨਾਲ ਮੇਰਾ ਪਿਆਰ ਹੈ। ਆ ਬੱਚੇ ਕੀਰਤਨ ਕਰਦੇ ਨੇ, ਇਹਨਾਂ ਦੇ ਅਸੀਂ ਘਰ ਗਏ, ਸਾਨੂੰ ਕੀਰਤਨ ਸੁਣਾਇਆ। ਕਈ ਵਾਰ ਐਸੇ ਬੱਚੇ ਮਿਲਦੇ ਨੇ ਜਿਹੜੇ ਕਹਿੰਦੇ ਨੇ ਵੀਰ ਜੀ ਸਾਨੂੰ ਇੱਕ ਸ਼ਬਦ ਸਿਖਾ ਜਾਓ, ਤੇ ਆਪਾਂ ਕਹਿੰਦੇ ਨੋ ਆਈ ਡੋਂਟ ਹੈਵ ਟਾਈਮ, ਮੈਂ ਅੱਗੇ ਉੱਥੇ ਜਾਣਾ ਇੱਥੇ ਜਾਣਾ। ਲੁੱਕ ਐਟ ਵਾਟ ਭਾਈ ਗੁਰਦਾਸ ਜੀ ਸੇਜ਼। ਜੇ ਇੱਕ ਬੰਦੇ ਨੂੰ ਨਾ ਸ਼ਬਦ ਸਿਖਾ ਦਿੱਤਾ ਤਾਂ ਕਿੰਨਾ ਵੱਡਾ ਪੁੰਨ ਹੈ। ਜਿਵੇਂ 100 ਮੰਦਰ ਸੋਨੇ ਦੇ ਤੁਸੀਂ ਬਣਾ ਦਿੱਤੇ, ਇੱਕ ਸਿੱਖ ਨੂੰ ਸ਼ਬਦ ਸਿਖਾ ਦਿਓ ਤੇ ਤੁਹਾਨੂੰ ਉੱਡਾ ਵੱਡਾ ਪੁੰਨ ਮਿਲੇਗਾ। Imagine taking out money to build 100 golden temples। ਇਹ ਕੋਈ ਛੋਟੀ ਗੱਲ ਨਹੀਂ। ਕਿੰਨਾ ਪੈਸਾ ਲੱਗੇਗਾ, ਕਿੰਨਾ ਸਮਾਂ ਲੱਗੇਗਾ। ਇੱਕ ਸ਼ਬਦ ਭਾਵੇਂ ਵਾਜੇ ਤੇ ਕਿਸੇ ਨੂੰ ਸਿਖਾ ਦਿਓ, ਭਾਵੇਂ ਉਹਦੇ ਅਰਥ ਕਿਸੇ ਸੰਗਤ ਨੂੰ ਦੱਸ ਦਿਓ, ਗੁਰਸਿੱਖ ਨਾਲ ਅਰਥ ਵਿਚਾਰ ਕਰ ਲਓ, ਤੁਹਾਨੂੰ 100 ਮੰਦਰਾਂ ਸੋਨੇ ਦੇ ਬਣਾਉਣ ਦਾ ਤੁਹਾਨੂੰ ਫਲ ਮਿਲੇਗਾ ਜੀ। ਆ ਭਾਈ ਗੁਰਦਾਸ ਜੀ ਕਹਿੰਦੇ ਨੇ, ਜੈਸੇ 7 ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁਨ ਸਿੱਖ ਕੋ ਇੱਕ ਸ਼ਬਦ ਸਿਖਾਏਗਾ। ਤਾਂ ਕਰਕੇ ਗੁਰਸਿੱਖ ਜਿੱਥੇ ਵੀ ਜਾਂਦੇ ਨੇ, ਗੁਰਬਾਣੀ ਦੀ ਗੱਲ ਕਰਦੇ ਨੇ, ਉਹ ਇਸ ਚੀਜ਼ ਨੂੰ ਲੋਚਦੇ ਨੇ। ਇਹ ਸੀਕ੍ਰੇਟ ਹੈ। That's why Gursikhs, when they go anywhere, they speak about Gurbani because they get this. Their afterlife savings are increasing. Nobody sees that.
ਜਿੱਥੇ ਵੀ ਗੁਰਸਿੱਖ ਜਾਂ ਹੁਣ ਕਥਾ ਹੁੰਦੀ ਹੈ ਜਾਂ ਇੱਕ ਦੋ ਬੰਦੇ ਸਿੰਘ ਬੈਠ ਕੇ ਗੱਲ, ਇੰਨਾ ਪੁੰਨ ਮਿਲਦਾ ਹੈ ਜੀ ਇੱਕ ਸ਼ਬਦ। ਹੁਣ ਮੇਰੇ ਵਰਗਾ ਪਾਠ ਵੀ ਨਹੀਂ ਕਰਦਾ, ਮੈਨੂੰ ਸ਼ਬਦ ਪਤਾ ਹੀ ਨਹੀਂ, ਮੈਨੂੰ ਇਹ ਚੀਜ਼ ਮੈਂ ਕੈਸੇ ਪ੍ਰਾਪਤ ਕਰਾਂ। ਅਤੇ ਇਹ ਸਿਖਾ ਵੀ ਉਹ ਬੰਦਾ ਸਕਦਾ ਆ ਜਿਹਨੂੰ ਗੁਰਬਾਣੀ ਦੇ ਨਾਲ ਜਿਹਦਾ ਰਿਸ਼ਤਾ ਹੈ। ਹਾਂਜੀ, ਸਿੱਧੀਆਂ ਗੱਲਾਂ ਹੈ ਨਾ, ਮੈਂ ਘੁਮਾ ਫਿਰਾ ਕੇ ਮੈਨੂੰ ਬੋਲਣਾ ਨਹੀਂ ਆਉਂਦਾ, ਮੇਰੀਆਂ ਗੱਲਾਂ ਇੱਦਾਂ ਹੀ ਹੁੰਦੀਆਂ ਨੇ। ਧਿਆਨ ਦਿਓ, ਆਹ 3 ਗੁਰਸਿੱਖਾਂ ਦੇ ਫੋਟੋ ਦੇਖੋ। ਲੁੱਕ ਐਟ these 3 ਗੁਰਸਿੱਖs. The first one on the far right is ਭਾਈ ਕਾਨ ਸਿੰਘ ਨਾਭਾ. ਭਾਈ ਕਾਨ ਸਿੰਘ ਨਾਭਾ is the author of, ਕੌਣ ਨੇ? ਇਹਨਾਂ ਨੇ ਕੀ ਗ੍ਰੰਥ ਲਿਖਿਆ? ਮਹਾਨ, ਬੋਲੋ ਜੀ, ਮਹਾਨ। ਭਾਈ ਸਾਹਿਬ wrote the supreme dictionary of Khalsa Panth. Bhai Khan Singh Nabha. This is their picture. I couldn't find their father's picture. I want to speak about their father. ਇਹਨਾਂ ਦੇ ਪਿਤਾ ਕੌਣ ਸੀ? ਭਾਈ ਨਰਾਇਣ ਸਿੰਘ. ਭਾਈ ਨਰਾਇਣ ਸਿੰਘ had the whole Guru Granth Sahib Maharaj memorized. Can you let that sink in? Imagine 1430 angs, he had them memorized at his fingertips. ਭਾਈ ਸਾਹਿਬ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੰਠ ਸੀ। ਦੂਸਰੀ ਗੱਲ, ਭਾਈ ਸਾਹਿਬ ਜਦੋਂ ਬੈਠਦੇ ਸੀ ਨਾ, ਗੁਰਬਾਣੀ ਨਾਲ ਇੰਨਾ ਪਿਆਰ, ਇੱਕ ਚੌਂਕੜਾ ਮਾਰ ਕੇ ਇਹਨਾਂ ਨੇ ਰਮਾਲਾ ਚੱਕ ਕੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰਨਾ। ਜ਼ਿੰਦਗੀ 'ਚ ਕਈ ਐਸੇ ਉਹਨਾਂ ਦੇ ਨਾਲ ਐਸੀਆਂ ਘਟਨਾਵਾਂ ਬੀਤੀਆਂ, ਜਪਜੀ ਸਾਹਿਬ ਦਾ ਪਾਠ ਸ਼ੁਰੂ ਕੀਤਾ ਤੇ ਅੰਤ ਤੱਕ ਇੱਕ ਚੌਂਕੜੇ 'ਚ ਸਾਰਾ ਗੁਰੂ ਗ੍ਰੰਥ ਸਾਹਿਬ ਦਾ ਪਾਠ ਪੜ੍ਹਿਆ। He had it memorized. ਇੱਕ ਵਾਰ ਭਾਈ ਕਾਨ ਸਿੰਘ ਨਾਭਾ, ਇਹਨਾਂ ਦੇ ਪਿਤਾ, ਦੇਖੋ ਕਿਰਪਾ ਐਵੇਂ ਨਹੀਂ ਹੁੰਦੀ, ਕਿਰਪਾ ਦੇ ਪਾਤਰ ਬਣਨਾ ਪੈਂਦਾ। Now we say, we look at a Gursikh, we say, ਭੈਣ ਜੀ, you're so blessed. ਵੀਰ ਜੀ, blessings don't just happen like that. You need to earn it. You need to work for it. You need to do ardasa. You need to ask Maharaj. You need to do seva. There's so many things you need to do for blessings. It doesn't just happen like that. ਹਾਂ, ਪੁਰਾਣੇ ਕਰਮ ਕੀਤੇ ਉਹ ਵੱਖਰੀ ਗੱਲ ਹੈ, ਪੁਰਾਣੀ ਭਗਤੀ ਕੀਤੀ ਉਹ ਵੱਖਰੀ ਗੱਲ ਹੈ, ਪਰ ਇਸ ਜਨਮ ਵਿੱਚ ਕੀ ਕਰਦੇ ਹਾਂ, ਕਿਰਪਾ ਉਹਦੇ 'ਤੇ ਵੀ ਡਿਪੈਂਡ ਕਰਦੀ ਹੈ। ਪਿਆਰਿਓ, ਭਾਈ ਕਾਨ ਸਿੰਘ ਨਾਭਾ ਦੇ ਪਿਤਾ ਭਾਈ ਨਰਾਇਣ ਸਿੰਘ, ਇੱਕ ਵਾਰ ਨਾਭੇ ਦਾ ਜਿਹੜਾ ਰਾਜਾ ਸੀ, ਮਹਾਰਾਜਾ, the Maharaja of Nabha comes to ਭਾਈ ਨਰਾਇਣ ਸਿੰਘ, the father of ਭਾਈ ਕਾਨ ਸਿੰਘ ਨਾਭਾ, tells them, ਮੇਰੇ ਲਈ ਇੱਕ ਅਖੰਡ ਪਾਠ ਕਰੋ। ਭਾਈ ਕਾਨ ਸਿੰਘ ਨਾਭੇ ਦੇ ਪਿਤਾ ਨੇ ਇਸ਼ਨਾਨ ਕੀਤਾ, ਉਦੋਂ ਬੈਠ ਕੇ ਇੱਕ ਚੌਂਕੜੇ ਦੇ ਵਿੱਚ 5 ਪਾਠੀ ਨਹੀਂ ਲੱਭੇ, ਸਾਰਾ ਅਖੰਡ ਪਾਠ ਸਾਹਿਬ ਕੱਲਿਆਂ ਕੀਤਾ। The second person in this photo is Sant Gurbachan Singh Khalsa. Baba Ji loved Gurbani so much. Before he came to Damdami Taksal, he did 500 Sahaj parts. 500. I'm putting a number. ਲੋਕਾਂ ਨੇ ਨੰਬਰ ਲਿਖਿਆ ਪਰ ਸਾਨੂੰ ਕੋਈ ਪਤਾ ਨਹੀਂ ਕਿੰਨੇ ਕੁ ਕੀਤੇ ਨੇ। ਇਹ ਗੱਲ ਵੀ ਮੈਂ ਬੇਨਤੀ ਕਰਦੇ ਹਾਂ, ਇਹ ਨਹੀਂ ਕਿ ਨੰਬਰਾਂ ਦੇ ਪਿੱਛੇ ਨਹੀਂ, ਸਾਨੂੰ ਕਿਸੇ ਦੀ ਕਮਾਈ ਬਾਰੇ ਸਾਨੂੰ ਨਹੀਂ ਪਤਾ। ਸੰਤ ਗੁਰਬਚਨ ਸਿੰਘ ਜੀ ਨਾਲ ਇੱਕ ਵਾਰੀ ਰਾਤ, ਲਿਸਨ ਟੂ ਦਿਸ, ਬਾਬਾ ਜੀ ਜਿਹੜੇ ਅਖੰਡ ਪਾਠ ਸਾਹਿਬ ਰੌਲ 2 ਘੰਟੇ ਬਾਬਾ ਜੀ ਨੇ ਪਾਠ ਕੀਤਾ। ਆਫਟਰ ਦ ਪਾਠ ਬਾਬਾ ਜੀ ਗੋਜ਼ ਟੂ ਬੈਡ, ਬਾਬਾ ਜੀ ਲੰਮੇ ਪੈ ਗਏ। ਜਦੋਂ ਲੰਮਾ ਪੈ ਗਏ, ਸਿੰਘਾਂ ਨੇ ਸੁਣਿਆ ਕਿ ਬਾਬਾ ਜੀ ਦੇ ਬੁੱਲ ਜਿਹੜੇ ਨੇ ਉਹ ਫੁਰਕਰਾ ਰਹੇ ਨੇ। ਬਾਬਾ ਜੀ ਲਿਪਸ ਵਰ ਮੂਵਿੰਗ, ਹੀ ਵਾਸ ਸੇਇੰਗ ਸਮਥਿੰਗ। ਗੁਰਸਿੱਖ ਕੋਲ ਗਏ, ਕੰਨ ਲਾਇਆ, ਸੈਂਚੀ ਸਾਹਿਬ ਪ੍ਰਕਾਸ਼ ਕੀਤੀ। ਦੇ ਬ੍ਰੌਟ ਅ ਸੈਂਚੀ, they open up the senchi, they listen, Baba Ji is sleeping, Baba Ji is reciting Gurbani. ਸਿੰਘਾਂ ਨੇ ਸੈਂਚੀ ਸਾਹਿਬ ਲਿਆਂਦੀ, ਸੈਂਚੀ ਕੋਲ ਪ੍ਰਕਾਸ਼ ਕਰਕੇ ਤੇ ਦੇਖਿਆ ਕਿ ਕੀ ਕਰ ਰਹੇ ਨੇ। ਪਿਆਰਿਓ, ਜਿੱਥੋਂ ਪਾਠ ਅਖੰਡ ਪਾਠ ਦੀ ਤਾਬਿਆ ਤੋਂ ਛੱਡ ਕੇ ਆਏ, ਨੀਂਦ ਵਿੱਚ ਉਹ ਪਾਠ ਹਾਲੇ ਚੱਲ ਰਿਹਾ ਅੱਗੇ। That's the level of Gurbani Baba Ji has memorized. Imagine waking up from the tabiya, coming to sleep, and the Gurbani is effortlessly just flowing inside of him, and they sat next to him. 4-5 ਸਿੰਘ ਸੈਂਚੀ ਸਾਹਿਬ ਲੈ ਕੇ ਕੋਲ ਬੈਠੇ ਤੇ ਉਹ ਪੰਕਤੀਆਂ ਚੱਲ ਰਹੀਆਂ। ਇਹ ਅਥਕਥਨੀ ਨਹੀਂ। ਅਸੀਂ ਦਿੱਲੀ ਅਖੰਡ ਕੀਰਤਨ ਜਥੇ ਦਾ ਸਮਾਗਮ ਸੀ। There was an ਅਖੰਡ ਪਾਠ. I was seated there listening to ਪਾਠ at ਅੰਮ੍ਰਿਤ ਵੇਲਾ। 2 ਬਹੁਤ ਬਜ਼ੁਰਗ ਸਿੰਘ ਬੈਠੇ ਪਿੱਛੇ, ਬੁੱਢੇ ਪਾਠੀ, ਮੇਰੀ ਕੁ ਉਮਰ ਦਾ ਕੋਈ ਸਿੰਘ ਸੀ। ਉਹ ਪਾਠ ਕਰ ਰਿਹਾ, ਸਹਿਸਕ੍ਰਿਤੀ ਸ਼ਲੋਕਾਂ ਦੇ ਪਾਠ ਚੱਲ ਰਹੇ ਸੀ। It was about to reach Pog. That Singh was making mistakes. These 2 bajurg sitting there were correcting him effortlessly. Each and every pankti they're just reciting, oh aap ithon das rahe, mengi bani,
ਜਿਨ੍ਹਾਂ ਸਲੋਕਾਂ ਤੋਂ ਪਾਠੀ ਡਰਦਾ ਕਿ ਮੇਰੀ ਰੋਲ ਦੇ ਸਮੇਂ ਸੰਸਕ੍ਰਿਤੀ ਸਲੋਕਾਂ ਦਾ ਪਾਠ ਨਾ ਆ ਜਾਏ, ਮੈਂ ਡਰਦਾ। ਤੇ ਬਜ਼ੁਰਗ ਬੈਠ ਕਿਉਂ ਇੰਨਾ ਗੁਰਬਾਣੀ ਨਾਲ ਪਿਆਰ, ਆਪਾਂ ਕਿੱਥੇ ਖਲੋਤੇ ਹਾਂ? ਸਾਨੂੰ ਜਪਜੀ ਸਾਹਿਬ ਵੀ ਨਹੀਂ ਯਾਦ, ਸਾਨੂੰ ਚੌਪੀ ਸਾਹਿਬ ਨਹੀਂ ਯਾਦ, ਸਾਨੂੰ ਰਹਿਰਾ ਸਾਹਿਬ ਨਹੀਂ ਯਾਦ। Look at these Gursikhs. The third Gursikh here is ਭਾਈ ਆਤਮਾ ਸਿੰਘ ਪੰਜੋਖੜਾ ਸਾਹਿਬ। ਭਾਈ ਰਣਧੀਰ ਸਿੰਘ ਜੀ ਕੀਰਤਨ ਕਰਦੇ ਹੁੰਦੇ ਸੀ, ਇਹਨਾਂ ਦਾ ਨਾਮ ਰੱਖਿਆ ਗਿਆ ਪੋਥੀ ਸਾਹਿਬ। Imagine ਮੈਂ ਤੁਹਾਡਾ ਨਾਮ ਰੱਖਦਿਆਂ ਪੋਥੀ ਸਾਹਿਬ। You know why? ਭਾਈ ਰਣਧੀਰ ਸਿੰਘ has so much ਗੁਰਬਾਣੀ memorized. There were no gutkas, there were no pothis on the vaja. ਉਹ ਕੰਠਾਗਰ ਕੀਰਤਨ ਕਰਦੇ ਸੀ without the aid of ਗੁਰਬਾਣੀ, they would just sing shabads. And you know what happened? ਜਦੋਂ ਕਿਤੇ ਭਾਈ ਸਾਹਿਬ ਨੂੰ ਕੋਈ ਪੰਕਤੀ ਭੁੱਲ ਜਾਵੇ, sometimes ਭਾਈ ਸਾਹਿਬ in their anand they would forget a ਪੰਕਤੀ, ਭਾਈ ਸਾਹਿਬ would just go back, ਭਾਈ ਆਤਮਾ ਸਿੰਘ would be seated here, ਭਾਈ ਆਤਮਾ ਸਿੰਘ will tell the next ਪੰਕਤੀ in ਭਾਈ ਸਾਹਿਬ's ears. ਭਾਵੇਂ ਜਿਹੜਾ ਮਰਜੀ ਸ਼ਬਦ ਭਾਈ ਸਾਹਿਬ ਪੜ੍ਹ ਲੈਣ, ਭਾਈ ਆਤਮਾ ਸਿੰਘ ਪੰਜੋਖੜਾ ਸਾਹਿਬ ਉਹਨਾਂ ਨੇ ਲਾਗੇ ਜਾ ਕੇ ਕੰਨਾਂ 'ਚ ਕਹਿ ਦੇਣਾ ਕਿ ਅਗਲੀ ਪੰਕਤੀ ਆ ਹੈ। ਭਾਈ ਸਾਹਿਬ ਨੇ ਵਾਹ ਵਾਹ ਕਰਕੇ ਤੇ ਕੀਰਤਨ ਕਰੀ ਜਾਣਾ। ਗੁਰਸਿੱਖਸ who live and breathe ਗੁਰਬਾਣੀ। ਅੱਗੇ ਚਲੋ। This is an article published in the Times of India on the 27th of October 2008। ਧਿਆਨ ਨਾਲ ਸੁਣਿਓ। ਇਹੀ ਆਰਟੀਕਲ ਸਿੱਖਨੈਟ ਦੇ ਵੈਬਸਾਈਟ 'ਤੇ ਵੀ ਛਾਪਿਆ ਗਿਆ ਸੀ ਬਹੁਤ ਸਮਾਂ ਪਹਿਲਾਂ, ਕਿਉਂਕਿ ਦਾਸ ਦੀ ਸਿੱਖਨੈਟ ਨਾਲ ਸੇਵਾ ਚੱਲਦੀ ਹੈ, ਅਤੇ ਇਹ ਮੈਂ ਬਹੁਤ ਪਹਿਲਾਂ ਦੇਖਿਆ ਛਾਪਿਆ ਹੋਇਆ। Two Gursikhs, these two octogenarians remember Guru Granth Sahib by heart. The first person on the top right is a Gursikh that has come to Singapore many times. Bhai Sahib Bhai Jeevan Singh ji, ਜਿਹੜੇ ਇਹਨਾਂ ਦੇ ਹੇਠਾਂ ਇਹਨਾਂ ਦੀ ਫੋਟੋ ਲੱਗੀ ਹੈ, ਪੂਰਨਦਾਰ ਜੀ ਭਾਈ ਸੂਰਤ ਸਿੰਘ ਜੀ, they remember Guru Granth Sahib Maharaj of heart. ਇਹ ਪੁਰਾਣੀਆਂ ਗੱਲਾਂ ਨਹੀਂ ਕਿ ਵੀਰ ਜੀ 1950s 1920 ਦੀ ਗੱਲ। This is 2008. These two Gursikhs passed not very long ago. ਇਹਨਾਂ ਦੋਨਾਂ ਗੁਰਸਿੱਖਾਂ ਨੂੰ ਗੁਰੂ ਗ੍ਰੰਥ ਸਾਹਿਬ ਯਾਦ ਸੀ। ਗੁਰੂ ਗ੍ਰੰਥ ਸਾਹਿਬ, I've met Bhai Jeevan Singh. Just by sitting next to them, the vibration you get is something you cannot forget. ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹਨਾਂ ਦੇ ਹਿਰਦੇ ਵਿੱਚ ਹੈ, ਉਹ ਉਹਨਾਂ ਦੀ ਵਾਈਬ੍ਰੇਸ਼ਨ ਕੈਸੀ ਹੋਵੇਗੀ? Imagine that. ਗੁਰਬਾਣੀ ਕੰਠ ਕਰਨੀ। ਅਗਲੀ ਪੰਕਤੀ ਦੇਖਿਓ। ਅਨ ਦਿਨ ਨਾਨਕ ਨਾਮ ਤੇ ਆਏ, ਜੀ ਪ੍ਰਾਨ ਕਾ ਦਾਤਾ, ਆਪਣੇ ਦਾਸ ਕੋ ਕੰਠ ਲਾਏ ਰੱਖੇ, ਜਿਉ ਬਾਰਕ ਪਿਤ ਮਾਤਾ। To memorize ਗੁਰਬਾਣੀ you need to chant it day and night. ਉਹਦਾ ਅਭਿਆਸ ਕਰਨਾ ਪਵੇਗਾ, ਬਾਰ-ਬਾਰ ਬਾਣੀ ਪੜ੍ਹਨੀ ਪਵੇਗੀ, ਫਿਰ ਕੰਠ ਹੁੰਦੀ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਜਿਹੜਾ ਬਾਣੀ ਨੂੰ ਹਿਰਦੇ ਨਾਲ ਲਾਵੇਗਾ, ਗੁਰੂ ਨਾਨਕ ਉਹਨੂੰ ਆਪਣੇ ਗਲ ਨਾਲ ਲਾਵੇਗਾ। Look at what Gurbani says. If Gurbani goes into your heart, Guru Nanak hugs you close to him just like a child and a mother. ਜਿਨ੍ਹਾਂ ਨੇ ਬਾਣੀ ਨੂੰ ਗਲੇ ਲਾਇਆ, ਉਹਨਾਂ ਨੂੰ ਗੁਰੂ ਨਾਨਕ ਨੇ ਗਲ ਨਾਲ ਲਾਇਆ। If you embrace Gurbani, Guru Nanak embraces you. ਪਿਆਰਿਓ, 3 ਹੁਕਮ ਹੋ ਗਏ ਨਾ। ਸਭ ਤੋਂ ਪਹਿਲਾਂ ਕੀ ਸੀ? ਧਰਮ ਦੀ ਕਿਰਤ ਕਰਨੀ। ਹਾਂਜੀ, ਕਿਰਤ ਧਰਮ ਦੀ ਕਰਨੀ। ਦੂਸਰਾ ਦਸਵੰਧ ਦੇਣਾ। ਤੀਸਰਾ ਗੁਰਬਾਣੀ ਨੂੰ ਕੰਠ ਕਰਨਾ। What are the 3 pillars of Guru Nanak? ਕਿਰਤ ਕਰੋ, ਵੰਡ ਛਕੋ ਤੇ ਨਾਮ। ਥੋੜਾ ਜਿਹਾ ਰਨ ਹੋ ਗਿਆ, ਇਟਸ ਨਾਮ ਜਪੋ। ਪਿਆਰਿਓ, isn't it the same? 52 ਹੁਕਮ ਦੇ ਪਹਿਲੇ 3 ਹੁਕਮ ਤੇ ਗੁਰੂ ਨਾਨਕ ਦੇ 3 ਹੁਕਮ ਇੱਕੋ ਹੀ ਨੇ। It's the same thing. ਨਾਮ ਜਪੋ। ਗੁਰਬਾਣੀ ਨੂੰ ਕੰਠ ਉਦੋਂ ਕੰਠ ਹੋਵੇਗੀ ਜਦੋਂ ਇਹ ਜਪੀ ਜਾਵੇਗੀ। ਕਿਰਤ ਕਰੋ, ਧਰਮ ਦੀ ਕਿਰਤ ਕਰਨੀ। ਦਸਵੰਧ ਦੇਣਾ, ਵੰਡ ਕੇ ਛਕਣਾ। ਇੱਕੋ ਹੀ ਹੁਕਮ ਹੈ, ਪਰ ਆਪਾਂ ਫਰਕ ਪਾ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਪਤਾ ਨਹੀਂ ਜੀ ਕਿਰਪਾਨ ਲੈ ਕੇ ਤੇ ਖਲੋਤਾ ਹੈ। ਗੁਰੂ ਨਾਨਕ, ਮੈਂ ਤਾਂ ਗੁਰੂ ਨਾਨਕ ਦਾ ਸਿੱਖ ਹਾਂ। ਅੱਜ ਕਈ ਇੱਦਾਂ ਕਹਿੰਦੇ ਆ ਨਾ, ਮੈਂ ਗੁਰੂ ਨਾਨਕ ਦਾ ਸਿੱਖ ਹਾਂ, ਮੈਨੂੰ ਨਹੀਂ ਪਤਾ ਗੁਰੂ ਗੋਬਿੰਦ ਸਿੰਘ ਬਾਰੇ। That's not how Sikhi works. ਅੱਗੇ ਚੌਥਾ ਹੁਕਮ, ਹਾਏ ਹਾਏ ਹਾਏ, wake up at ਅੰਮ੍ਰਿਤ ਵੇਲੇ। Oh damn, why is Veer ji speaking about this? ਸੁਣਿਓ,
नाओ प्रभात शब्द त्याइया छोड़ो दुनी परिता प्राणवत नानक दासन दासा जग हारिया तिन जीता. When you wake up at Amrit Vela, when the rest of the world is asleep, your mind asks you a question, की लोड़ है अचीने मरासी टैमल सारे सुते होए मैं कानू शदाई उठिया बाकी दुनिया सुती है. अज प्रचार भी चलता है जी. प्रचारक कई कहते हैं कि वो सौन का समा है कुदरत के नियमां तो परे. मैनू माफ करियो ਜਿਹੜਾ ਅੰਮ੍ਰਿਤ ਵੇਲਾ ਸਾਂਭਦਾ ਹੈ ਗੁਰੂ ਨਾਨਕ ਕਹਿੰਦੇ ਨੇ ਜਗ ਹਾਰਿਆ ਤਿਨ ਜੀਤਾ. The world loses. Don't look at those sleeping. Look at yourself. ਤੂੰ ਜਿੱਤ ਜਾਏਗਾ ਦੁਨੀਆ ਹਾਰ ਜਾਏਗੀ ਤੂੰ ਅੰਮ੍ਰਿਤ ਵੇਲਾ ਸੰਭਾਲ ਲੈ. ਹਾਏ ਗੁਰਬਾਣੀ ਕਹਿੰਦੀ ਹੈ ਨਾ ਅੱਗੇ ਫਰੀਦਾ ਪਿਛਲ ਰਾਤ ਨਾ ਜਾਗਿਓ ਜੀਵੰਦੜੋ ਮੋਏ ਓਏ. ਭਗਤ ਫਰੀਦ ਜੀ ਸਿੱਧਾ ਹੀ ਆ ਪੰਜਾਬੀ ਹੈ ਜੀ. ਜਿਹੜਾ ਆਖਰੀ ਪੈਰ ਨਹੀਂ ਜਾਗਦਾ ਉਹ ਜਿਉਂਦਾ ਜੀ. ਬੋਲੋ ਆਪ ਜੀ ਬੋਲ ਮੈਂ ਨਹੀਂ ਬੋਲਣਾ. ਉਹ ਜਿਉਂਦਾ ਜੀ ਸੁਣਿਆ ਨਹੀਂ. ਜਿਹੜੇ ਜਾਗਦੇ ਨੇ ਨਾ ਅੰਮ੍ਰਿਤ ਵੇਲੇ ਉਹ ਕਹਿੰਦੇ ਮਰਿਆ. ਜਿਹੜੇ ਨਹੀਂ ਜਾਗਦੇ ਉਹ ਕਹਿੰਦੇ ਮਰਿਆ. ਕਿਉਂਕਿ ਉਹ ਫੀਲ ਹੁੰਦਾ ਹੈ ਨਾ ਬੰਦੇ ਨੂੰ. ਇੱਦਾਂ ਨਹੀਂ. ਮੈਂ ਤੁਹਾਨੂੰ ਕਹਿ ਨਹੀਂ ਰਿਹਾ ਮੈਨੂੰ ਡਿਊਟੀ ਲੱਗੀ ਹੈ. ਇਫ ਆਈ ਡੋਂਟ ਟੈਲ ਯੂ ਵਟ ਗੁਰੂ ਸਾਹਿਬ's ਮੈਸੇਜ ਇਜ਼ ਮੈਂ ਦੇਣਹਾਰ ਹਾਂ ਗੁਰੂ ਦਾ. ਜਿੱਦਾਂ ਦੀ ਉਹਦੀ ਮੈਸੇਜ ਹੈ ਮੇਰਾ ਕੰਮ ਹੈ ਤੁਹਾਡੇ ਅੱਗੇ ਰੱਖਣੀ. ਤੁਸੀਂ ਜੋ ਕਰਨਾ ਹੈ ਉਹ ਤੁਹਾਡੀ ਮਰਜ਼ੀ ਹੈ ਪਰ ਮੇਰਾ ਆ ਫਰਜ਼ ਹੈ. I have a duty. If you do not awaken in the early hours before sunrise, Bhagat Farid ji say, you might be breathing, you might be walking, talking, eating. To me, you're dead. You have zero spiritual life. Don't argue and tell, Veer ji, main dil mera bahut saaf hai. ਮੈਂ ਇੰਨੇ ਪੁੰਨ ਕਰਦੀ ਹਾਂ ਮੈਂ ਤਾਂ ਬਸ ਦੁੱਧ ਨਾਲ ਨਹਾਉਂਦੀ ਹਾਂ ਜੀ. ਮੇਰੇ ਵਰਗਾ ਕੋਈ ਹੋਰ ਹੈ ਜੇ ਤੇਰੇ ਵਰਗਾ ਕੋਈ ਹੋਰ ਹੈ ਨਹੀਂ ਤੇ ਗੁਰੂ ਦੇ ਆਖੇ ਲੱਗ ਲਾ. ਹਾਂਜੀ ਆਗਿਆਕਾਰੀ ਬਣ ਜਾ ਹੈ ਨਾ. ਸਹੀ ਗੱਲ ਹੈ ਨਾ. ਜੇ ਮੈਂ ਇੰਨਾ ਚੰਗਾ ਹਾਂ ਤਾਂ ਇੱਕ ਹੋਰ ਚੰਗਾ ਕੰਮ ਕਰ ਲੈ ਗੁਰੂ ਦੇ ਆਖੇ ਲੱਗ ਜਾ ਬਸ. ਅੱਗੇ ਚਾਲਾਂਗੇ ਉਠ ਨਾਮ ਜਪ ਨਿਸਭਾ ਸੁਰ ਆਰਾਧ. ਗੁਰੂ ਅਰਜਨ ਦੇਵ ਜੀ. I'm giving you different ਪਾਤਸ਼ਾਹੀ ਭਗਤ everyone speaks about ਅੰਮ੍ਰਿਤ ਵੇਲਾ. ਸਾਰੇ ਅੰਮ੍ਰਿਤ ਵੇਲੇ ਬਾਰੇ ਬੋਲਦੇ ਨੇ. ਅਗਲਾ ਇਹ ਧਿਆਨ ਨਾਲ ਸੁਣਿਓ. ਬਹੁਤ ਲੋਕ ਕਹਿੰਦੇ ਨੇ ਵੀਰ ਜੀ ਮੇਰੀ ਜ਼ਿੰਦਗੀ 'ਚ ਬਹੁਤ ਪ੍ਰੋਬਲਮਸ ਨੇ. I have a lot of problems. ਮੇਰੇ ਘਰ ਦੇ ਅੰਦਰ ਦੁੱਖ ਬਹੁਤ ਹੈ. ਮੈਂ ਬਹੁਤ ਦੁਖੀ ਹਾਂ. ਗੁਰੂ ਅਰਜਨ ਦੇਵ ਜੀ ਮਹਾਰਾਜ ਉਹਦਾ ਸੋਲੂਸ਼ਨ ਦਿੰਦੇ ਨੇ. ਉੱਠ ਇਸ਼ਨਾਨ ਕਰੋ ਪ੍ਰਭਾਤੇ ਸੋਏ ਹਰ ਆਰਾਧੇ ਬਿਖੜੇ ਦਾਓ ਲੰਘਾਵੇ ਮੇਰਾ ਸਤਿਗੁਰ. ਜਦੋਂ ਦੁੱਖ ਦਾ ਸਮਾਂ ਆਵੇਗਾ ਗੁਰੂ ਤੇਰੀ ਬਾਂਹ ਫੜ ਕੇ ਤੇ ਤੈਨੂੰ ਦੁੱਖਾਂ ਦੇ ਵਿੱਚੋਂ ਲੰਘਾ ਦੇਗਾ. ਤੂੰ ਬਸ ਇੱਕ ਕੰਮ ਕਰੀ ਨਾਮ ਜਪੀ. ਅੰਮ੍ਰਿਤ ਵੇਲੇ ਉੱਠੀ ਰਾਤ ਸੌਣ ਤੋਂ ਪਹਿਲਾਂ ਉਦੋਂ ਵੀ ਗੁਰੂ ਨੂੰ ਯਾਦ ਕਰੀ. ਗੁਰੂ ਅਰਜਨ ਦੇਵ ਜੀ ਮੇਕਸ ਅ ਪ੍ਰੋਮਿਸ ਬਿਖੜੇ ਦਾਓ ਲੰਘਾਵੇ ਮੇਰਾ ਸਤਿਗੁਰੂ. ਦੂਸਰੀ ਪ੍ਰੋਮਿਸ ਸੁਖ ਸਹਿਜ ਛੇਤੀ ਘਰ you will return back to me. ਖੁਸ਼ੀ ਖੁਸ਼ੀ ਮੈਂ ਤੈਨੂੰ ਆਪਣੇ ਕੋਲ ਲੈ ਕੇ ਆਵਾਂਗਾ. ਗੁਰੂ ਸਾਹਿਬ ਇੱਕ ਵਾਅਦਾ ਕਰਦੇ ਨੇ. ਸਾਖੀ the miracle of ਅੰਮ੍ਰਿਤ ਵੇਲਾ ਸੁਣਨੀ ਹੈ. ਸੁਣਿਓ ਬਾਣੀ ਸੁਣ ਲਈ ਬਚਨ ਸੁਣ ਲਿਆ. ਹੁਣ ਸਾਖੀ ਸੁਣੀਏ. ਇੱਕ ਕਲੇਰਾਂ ਪਿੰਡ ਹੈ ਇੰਡੀਆ ਪੰਜਾਬ 'ਚ. ਬਾਬਾ ਨੰਦ ਸਿੰਘ ਜੀ ਉੱਥੇ ਦੇ ਨੇ. ਬਾਬਾ ਨੰਦ ਸਿੰਘ is a great saint. ਮੇਰਾ ਸੁਭਾਅ ਹੈ ਮੈਂ ਇੱਕ ਮਹਾਂਪੁਰਖ ਜਾਂ ਕਿਸੇ ਗੁਰਮੁਖ ਬਾਰੇ ਨਹੀਂ ਮੈਨੂੰ ਸਾਰੇ ਪਿਆਰੇ ਲੱਗਦੇ ਨੇ. ਜਿਹੜਾ ਨਾਮ ਜਪਦਾ ਹੈ ਮੈਨੂੰ ਬਹੁਤ ਪਿਆਰਾ ਲੱਗਦਾ ਹੈ. ਜਿੱਥੇ ਵੀ ਅਸੀਂ ਕਥਾ ਕਰਦੇ ਹਾਂ ਜਿੱਥੇ ਵੀ ਵਰਕਸ਼ਾਪ ਹੁੰਦੇ ਨੇ ਮੈਂ ਸਾਰੇ ਗੁਰਮੁਖਾਂ ਦਾ ਨਾਮ ਲੈਂਦਾ ਕਿਉਂਕਿ ਗੁਰੂ ਨੂੰ ਸਾਰੇ ਪਿਆਰੇ ਨੇ ਤੇ ਮੈਨੂੰ ਪਿਆਰੇ ਕਿਉਂ ਨਾ ਲੱਗਣ. ਠੀਕ ਹੈ. ਬਾਬਾ ਨੰਦ ਸਿੰਘ ਦੇ ਸਮੇਂ there was a guy, his name was ਭਾਈ ਫਤਿਹ ਸਿੰਘ. he was so filthy rich. ਇਹ ਕਹਾਣੀ ਬਾਬਾ ਜੀ ਦੇ ਜੀਵਨੀ 'ਚ ਆਉਂਦੀ ਹੈ. ਇੰਨਾ ਧਨੀ ਸੀ ਨਾ ਉਹਦੀਆਂ ਗਾਈਆਂ ਮੱਝਾਂ ਹਜ਼ਾਰਾਂ ਦੀ ਗਿਣਤੀ 'ਚ. he thousands of cows, cattle. he did such a huge business of dairy. ਉਹਦੇ ਫਾਰਮ ਵਗੈਰਾ ਸੀ. ਬਹੁਤ ਜ਼ਿਆਦਾ ਪੈਸਾ. ਇੱਕ ਦਿਨ ਕੀ ਹੋਇਆ ਇੱਕ ਇੱਕ ਕਰਕੇ ਇਹਦੀਆਂ ਸਾਰੀਆਂ ਗਾਈਆਂ ਮਰ ਗਈਆਂ. ਮਰਦੀਆਂ ਸਾਰੀਆਂ ਗਾਈਆਂ ਮਰ ਗਈਆਂ. all his cows died. ਪੈਸਾ ਘਟ ਗਿਆ. ਬਿਜ਼ਨਸ ਘਟ ਗਈ. ਘਰ ਵੇਚਣਾ ਪੈ ਗਿਆ. he had to sell his house. ਜ਼ਮੀਨ ਵੇਚਤੀ ਬਿਜ਼ਨਸਾਂ ਵੇਚਤੀਆਂ.
ਵੇਚਦਾ ਵੇਚਦਾ ਪਿਆਰਿਓ ਇੰਨੀ ਗਰੀਬੀ ਆ ਗਈ, ਇਹਦੀ ਘਰ ਵਾਲੀ ਸੀ ਤੇ 2 ਬੱਚੇ ਸੀ, ਘਰ ਵਾਲੀ ਬੱਚੇ ਲੈ ਕੇ ਇਹਨੂੰ ਛੱਡ ਕੇ ਚਲ ਗਈ। He got into depression. Depression is real. Depression ਇੱਦਾਂ ਨਹੀਂ ਕਹਿਣਾ ਕਿ ਮੈਨੂੰ ਨਹੀਂ ਹੋ ਸਕਦਾ, ਕਿਸੇ ਨੂੰ ਵੀ ਹੋ ਸਕਦਾ ਹੈ, ਮੇਰਾ ਵਿਸ਼ਾ ਨਹੀਂ ਹੈ। ਚਲੋ, he went into depression. He decided ਕਿ ਮੈਂ ਆਤਮ ਹੱਤਿਆ ਕਰਨੀ, I want to commit suicide. ਮਰ ਜਾਵਾਂ, ਪਰਿਵਾਰ ਨਹੀਂ, ਪੈਸਾ ਨਹੀਂ, ਕੀ ਫਾਇਦਾ। ਇੱਕ ਦਿਨ ਨਾ ਇਹਨੇ ਫੈਸਲਾ ਕਰ ਲਿਆ, ਅੱਜ ਮੈਂ ਮਰਨਾ, I'm going to kill myself today. ਗੁਰੂ ਨਾਨਕ ਨੇ ਕਿਰਪਾ ਪਤਾ ਨਹੀਂ ਕੈਸੀ ਕੀਤੀ, ਇੱਕ ਸਿੱਖ ਆਇਆ, ਇਹਦਾ ਚਿਹਰਾ ਦੇਖਿਆ, ਡਿਪਰੈਸ਼ਨ ਵਾਲਿਆਂ ਦਾ ਚਿਹਰਾ ਔਖਾ ਹੁੰਦਾ ਜੀ ਪਛਾਣਨਾ, but when they are feeling very low you can tell. ਦੇਖ ਕੇ ਤੇ ਉਹਨੇ ਆਖਿਆ, ਤੂੰ ਬਾਬਾ ਨਾਨਕ ਸਿੰਘ ਕੋਲ ਚਲਿਆ ਜਾਏ ਤੇ ਲਾਗੇ ਤੇਰੇ ਪਿੰਡ ਲਾਗੇ ਹੈ, ਉਹ ਤੈਨੂੰ ਬਿਮਾਰੀ ਵੀ ਦੱਸੇਗਾ, ਤੇਰਾ ਇਲਾਜ ਵੀ ਦੱਸੇਗਾ। Go to a saint, ਗੁਰਮੁਖ ਨਾਮ ਜਪਣ ਵਾਲੇ ਕੋਲ ਜਾ। ਬਾਬਾ ਜੀ ਕੋਲ ਗਏ, ਕੀਰਤਨ ਚੱਲ ਰਿਹਾ ਸੀ, ਮੱਥਾ ਟੇਕ ਕੇ ਬੈਠਾ। ਕੀਰਤਨ ਤੋਂ ਬਾਅਦ ਨਾ ਬਾਬਾ ਨਾਨਕ ਸਿੰਘ ਜੀ ਅੰਦਰ ਗਏ, ਇਹ ਬਾਬਾ ਜੀ ਕੋਲ ਆਇਆ। He folds his hand, he falls on the feet of ਬਾਬਾ ਜੀ, ਭੁੰਜੇ ਪੈ ਗਿਆ, ਬਾਹਲਾ ਦੁਖੀ ਸੀ, ਕੱਖ ਨਹੀਂ ਰਿਹਾ। ਜਾਂ ਕੋ ਮੁਸ਼ਕਲ ਅੱਤ ਬਣਾ ਢੋਈ ਕੋਈ ਨਾ ਦੇ। ਸਾਰਾ ਇਹਦੇ ਨਾਲ ਉਹ ਵਾਪਰਿਆ, ਸਾਰਿਆਂ ਨੇ ਮੂੰਹ ਫੇਰ ਲਿਆ। He goes to ਬਾਬਾ ਨਾਨਕ ਸਿੰਘ, he cries, ਬਾਬਾ ਜੀ help me, ਜੇ ਤੁਸੀਂ ਬਾਹ ਨਾ ਫੜੀ ਮੈਂ ਮਰ ਜਾਣਾ ਬਸ, I'm going to kill myself. ਬਾਬਾ ਜੀ ਨੇ ਕਿਹਾ, ਚਲੋ ਭਾਈ ਨਾਮ ਜਪ, ਸੇਵਾ ਕਰ, ਕੁਝ ਸਮੇਂ ਬਾਅਦ ਤੇਰਾ ਆ ਦੁੱਖ ਵਾਲਾ ਸਮਾਂ ਚਲਿਆ ਜਾਵੇਗਾ। ਬਾਬਾ ਜੀ ਬਹੁਤ ਨਹੀਂ ਬੋਲਦੇ ਹੁੰਦੇ ਸੀ। ਬਾਬਾ ਨਾਨਕ ਸਿੰਘ ਜੀ was very quiet person, ਬਹੁਤ ਘੱਟ ਬੋਲਦੇ ਸੀ। ਤੇ ਬਾਬਾ ਜੀ ਦੀ ਪੇਂਡੂ ਬੋਲੀ ਮਾਫ ਕਰਿਓ, ਸਿੱਧਾ ਹੀ ਬਾਬਾ ਜੀ ਨੇ ਮੂੰਹ ਤੇ ਧਾੜ ਕਹਿ ਦੇਣਾ ਆਪਣੇ ਵਰਗ, ਹਾਂਜੀ ਜੀ, ਤੁਸੀਂ ਜੀ, ਆਓ ਜੀ। ਸਾਨੂੰ ਲਿਹਾਜ਼ ਹੁੰਦਾ ਅਗਲੇ ਦਾ, ਬਾਬਾ ਜੀ ਨਾਮ ਨਾਲ ਜੁੜੇ, ਵਾਹਿਗੁਰੂ ਨਾਲ ਇੱਕ ਰਸ, ਸਿੱਧਾ ਹੀ। Baba ji said, remember God, do seva at Gurdwara, your painful period in life will pass. He tells Baba ji, no, I cannot wait. I cannot wait for months or years. You're a saint. What is the use of me coming to you if you cannot alleviate my pain? ਤੁਸੀਂ ਰੱਬ ਦੇ ਪਿਆਰੇ ਹੋ, ਕੀ ਫਾਇਦਾ ਮੈਂ ਤੁਹਾਡੇ ਕੋਲ ਆਇਆ ਜੇ ਤੁਸੀਂ ਮੇਰਾ ਦੁੱਖ ਨਹੀਂ ਕੱਟ ਸਕਦੇ। ਜਿਹੜੀ ਚੀਜ਼ ਸਾਲਾਂ 'ਚ ਹੋਣੀ ਹੈ ਉਹਨੂੰ ਮਹੀਨਿਆਂ 'ਚ ਕਰੋ, ਜਿਹੜੀ ਚੀਜ਼ ਮਹੀਨਿਆਂ 'ਚ ਇਲਾਜ ਕਰਨੀ ਉਹਨੂੰ ਹਫ਼ਤਿਆਂ 'ਚ ਕਰੋ, ਤੇ ਜਿਹੜੀ ਚੀਜ਼ ਦਾ ਇਲਾਜ ਹਫ਼ਤਿਆਂ 'ਚ ਹੋਣਾ ਉਹਨੂੰ ਦਿਨਾਂ 'ਚ ਕਰ ਦਿਓ, ਫਿਰ ਮੈਂ ਮੰਨਾਂਗਾ ਤੁਸੀਂ ਸੰਤ ਹੋ। Then I will believe you're a saint. ਬਾਬਾ ਜੀ ਚੁੱਪ ਕਰਕੇ ਬਾਬਾ ਜੀ ਕਹਿਣ ਲੱਗੇ, ਇੱਕ ਕੰਮ ਹੈਗਾ, ਕਰ ਸਕਦਾ? There's one way. If you want instant relief, there's one way. Can you do it? He looks at Baba ji excited. ਡੁੱਬਦੇ ਨੂੰ ਕੋਈ ਬਾਂਹ ਦੇ ਦੇ ਤੇ ਅਗਲਾ ਖੁਸ਼ ਹੋ ਜਾਂਦਾ ਹੈ। He says, ਹਾਂਜੀ। ਬਾਬਾ ਜੀ says, ਭਲਕ ਤੋਂ 2 ਵਜੇ ਸਵੇਰੇ ਤੇਰੇ ਪਿੰਡ ਜਾਈ, 1 ਘੰਟਾ ਲੈ ਲਈ, ਘੰਟਾ ਟੱਲੀ, ਹਿਊਜ ਬੈਲ ਜਾਂ ਢੋਲਕੀ, ਜਿਹੜਾ ਵੀ ਤੈਨੂੰ ਲੱਭ ਜੇ, ਇੱਕ ਪਿੰਡਾਂ ਵਾਲਿਆਂ ਦੇ ਘਰ 'ਚ ਜਾਈ ਤੇ ਇਹ ਧਾਰਨਾ ਪੜੀ, ਉੱਠ ਜਾਗ ਸਵੇਰੇ ਜੀ, ਮਨਾ ਤੇਰੇ ਨਾਮ ਜਪਣ ਦਾ ਵੇਲਾ, ਉੱਠ ਜਾਗ ਸਵੇਰੇ ਜੀ, ਮਨਾ ਤੇਰੇ ਨਾਮ ਜਪਣ ਦਾ ਵੇਲਾ। ਬਾਬਾ ਜੀ ਕਹਿਣ ਲੱਗੇ, ਇੱਕ ਘਰ ਦਰਵਾਜ਼ਾ ਨਹੀਂ ਖੜਖਟਾਣਾ, ਘਰ ਦੇ ਅੱਗੇ ਟੱਲ ਖੜਕਾ ਕੇ ਬਸ ਇਹ ਪੰਕਤੀਆਂ ਪੜ੍ਹਨੀਆਂ ਨੇ ਕਿ ਉੱਠ ਜਾਗ ਸਵੇਰੇ ਜੀ, ਮਨਾ ਤੇਰੇ ਨਾਮ ਜਪਣ ਦਾ ਵੇਲਾ। Wake up my mind, this is the time for you to meditate upon God's name. ਬਾਬਾ ਜੀ ਕਹਿਣ ਲੱਗੇ, ਪਰ ਦੇਖੀ ਤੈਨੂੰ ਛਿੱਤਰ ਬਹੁਤ ਮਿਲਣਗੇ, ਕਰ ਲੇਗਾ? ਕਹਿਣ ਲੱਗਾ, ਹਾਂ। ਪਿਆਰਿਓ, ਦੁਖੀ ਸੀ। He goes the next day, he carries a bell. Imagine you're sleeping at 2 a.m. Someone is in front of your door, tang, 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 ਉੱਠ ਜਾਗ ਸਵੇਰੇ। He starts this. ਹੁਣ ਕਈਆਂ ਨੇ 50-60% ਨੇ ਗਾਲਾਂ ਕੱਢੀਆਂ, ਛਿੱਤਰ ਮਾਰੇ। ਕਈਆਂ ਨੇ ਇੱਕ ਕੰਨ ਬੰਦ ਕਰਕੇ ਤੇ ਸੌਂ ਗਏ, ਮੇਰੇ ਵਰਗੇ ਜਦੋਂ ਅਲਾਰਮ ਵੱਜਦੀ ਨਾ ਤੇ ਬੰਦ ਕਰਕੇ ਤੇ ਸੌਂ ਗਏ। 20-30% ਉਹ ਉੱਠ ਕੇ ਇਸ਼ਨਾਨ ਕਰਕੇ ਨਾਮ ਜਪਣ ਬਹਿ ਗਏ। 2 ਹਫ਼ਤੇ ਲੰਘੇ, ਬਾਬਾ ਜੀ ਕੋਲ ਆਇਆ, ਬਾਬਾ ਜੀ ਨੂੰ ਕਹਿਣ ਲੱਗਾ, ਬਾਬਾ ਜੀ 2 ਹਫ਼ਤੇ ਹੋ ਗਏ, ਪਹਿਲਾਂ ਤਾਂ 20% ਬੰਦੇ ਜਾਗਦੇ ਸੀ, ਹੁਣ 80-90% ਪਿੰਡ ਜਾਗ ਕੇ ਸਵੇਰੇ ਨਾਮ ਜਪਦਾ ਹੈ। Why? Because of his effort. ਬਾਬਾ ਜੀ ਕਹਿਣ ਲੱਗੇ, ਲੱਗਿਆ ਰਹਿ, keep doing it.
ਹੀ ਕੰਟੀਨਿਊਸ। 1 ਮਹੀਨਾ ਲੱਗਾ, ਇਹ ਬਹੁਤ ਵੱਡੀ ਗੱਲ ਹੈ। 1 ਮਹੀਨਾ ਲੱਗਾ, ਸਾਰਾ ਪਿੰਡ ਸਵੇਰੇ ਉੱਠ ਕੇ ਨਾਮ ਜਪਦਾ ਹੈ। ਜਦੋਂ ਇਹ ਜਾਂਦਾ ਹੀ ਨਹੀਂ ਨਾ ਭਾਈ ਫਤਿਹ ਸਿੰਘ, ਤੇ ਇੱਕ ਦੂਜੇ ਨੂੰ ਪਿੰਡ ਵਾਲੇ ਠਾਲਦੇ ਨੇ, ਉੱਠ ਉੱਠ ਨਾਮ ਜਪਣ ਦਾ ਵੇਲਾ ਹੈ। ਪਿਆਰਿਓ, ਹੌਲੀ ਹੌਲੀ 2 ਮਹੀਨਿਆਂ ਦੇ ਵਿੱਚ ਇਹਦੀ ਫਿਰ ਬਿਜ਼ਨਸ ਤਾਂ ਹੋ ਗਈ। 2 ਮਹੀਨਿਆਂ ਦੇ ਵਿੱਚ ਇਹਦੀ ਘਰ ਵਾਲੀ ਵਾਪਸ ਬੱਚੇ ਲੈ ਕੇ ਆਈ ਤੇ ਪੈਰੀ ਪੈ ਕੇ ਮਾਫੀ ਮੰਗਦੀ ਹੈ, ਮੈਥੋਂ ਗਲਤੀ ਹੋ ਗਈ। The wife comes back with the kids, business starts picking up। ਬਾਬਾ ਨੰਦ ਸਿੰਘ ਕੋਲੇ ਰੋਂਦਾ ਗਿਆ, ਕਹਿੰਦੇ ਬਾਬਾ ਜੀ I was about to die। ਇਹ ਕੀ ਕੀਤਾ ਤੁਸੀਂ? ਬਾਬਾ ਜੀ ਕਹਿਣ ਲੱਗੇ, ਜਿਹੜੀਆਂ ਬਰਕਤਾਂ ਅੰਮ੍ਰਿਤ ਵੇਲੇ ਵਰਸਦੀਆਂ ਨੇ ਉਹਦਾ ਜ਼ਿਕਰ ਮੈਂ ਨਹੀਂ ਕਰ ਸਕਦਾ। What happens at Amrit Vela is purely magical. It transforms you. ਬਾਬਾ ਜੀ ਨੇ ਉਹੀ ਬਚਨ ਕੀਤੇ ਜਿਹੜੇ ਗੁਰੂ ਅਰਜਨ ਦੇਵ ਸਾਹਿਬ ਕਰਦੇ ਨੇ, ਬਿਖੜੇ ਦਾਓ ਲੰਘਾਵੇ ਮੇਰਾ ਸਤਿਗੁਰੂ। ਬਾਬਾ ਜੀ ਕਹਿਣ ਲੱਗੇ, if you wake someone up for Amrit Vela, if you inspire someone else for Amrit Vela, ਅੱਜ ਮੈਂ ਜਾਗ ਗਿਆ, ਮੈਂ ਵੀਰ ਜੀ ਨੂੰ ਜਗਾਤਾ, ਭੈਣ ਜੀ ਨੂੰ ਜਗਾ ਦਿੱਤਾ, ਜੇ ਮੇਰੇ ਯਤਨ ਕਰਕੇ ਅਗਲਾ ਉੱਠ ਕੇ ਨਾਮ ਜਪਦਾ ਹੈ, ਉਸ ਨਾਮ ਦੀ ਕਮਾਈ ਦੇ ਵਿੱਚੋਂ ਥੋੜਾ ਹਿੱਸਾ ਮਹਾਰਾਜ ਸਾਡੇ ਖਾਤੇ 'ਚ ਪਾਉਂਦੇ ਨੇ। Do you know this? If you help someone wake up, ਆਪ ਤਾਂ ਆਪਾਂ ਉੱਠਣਾ ਹੈ, ਆਪ ਜਪੇ। ਇਹ ਨਹੀਂ ਕਿ ਅਗਲੇ ਨੂੰ ਮੈਸੇਜ ਪਾ ਕੇ ਤੇ ਚਾਦਰ ਲੈ ਕੇ ਤੇ ਮੇਰੇ ਅਕਾਊਂਟ 'ਚ ਪੈ ਰਿਹਾ ਹੈ ਜੀ, ਨਹੀਂ, ਆਪ ਜਪੇ। ਸੰਗਤ ਜੀ ਕਦੀ ਕਦੀ ਨਾ ਬਹੁਤ ਤਰ੍ਹਾਂ ਦੇ ਸੁਣਨ ਵਾਲੇ ਕਦੀ ਫਿਰ ਇੱਦਾਂ ਉਂਗਲ ਪਾ ਕੇ ਲੋਕ ਕਰਦੇ ਨੇ ਕਿ ਵੀਰ ਜੀ can I do that? No, you can't। ਆਪ ਜਪੇ, ਅਵਰ ਨਾਮ ਜਪਾਵੇ। If you help someone wake up for Amrit Vela, ਉਹਦੀਆਂ ਬਰਕਤਾਂ ਥੋੜਾ ਜਿਹਾ ਹਿੱਸਾ ਸਾਡੀ ਝੋਲੀ 'ਚ ਪੈਂਦਾ। ਜੇ ਇੱਕ ਬੰਦਾ ਉੱਠਿਆ, ਜੇ 100 ਬੰਦਾ ਉੱਠਿਆ, ਜੇ 1000 ਬੰਦਾ ਉੱਠਿਆ, ਕਿੰਨਾ ਫਾਇਦਾ ਹੈ। ਅੱਜ ਵੀ ਇੰਡੀਆ, ਕੈਨੇਡਾ ਦੇ ਵਿੱਚ ਇਹੋ ਜਿਹੀਆਂ ਗਰੁੱਪਾਂ ਬਣੀਆਂ ਨੇ, ਗੁਰਸਿੱਖ ਨਾ ਅੰਮ੍ਰਿਤ ਵੇਲੇ ਇੱਕ ਦੂਜੇ ਨੂੰ ਫੋਨ ਲਾ ਕੇ ਜਾਂ WhatsApp ਮੈਸੇਜ ਤੇ ਇੱਕ ਚੈੱਕਲਿਸਟ ਬਣਾਉਂਦੇ, are you up? Everyone wakes up at Amrit Vela and sends a tick। I don't know if you do this in Singapore, probably not। ਇੰਡੀਆ, ਕੈਨੇਡਾ, ਕਈ ਥਾਵਾਂ ਤੇ ਸਿਸਟਮ ਬਣੇ ਨੇ, ਮਲੇਸ਼ੀਆ ਵੀ ਥੋੜੇ ਗੁਰਸਿੱਖ ਕਰਦੇ ਨੇ। when they wake up for Amrit Vela, they send message, ਧੰਨ ਗੁਰੂ ਨਾਨਕ, ਵਾਹਿਗੁਰੂ ਤੇਰਾ ਸ਼ੁਕਰ ਹੈ, and everyone in the group has to reply। if not, the next day the person that doesn't reply is asked, did you wake up for Amrit Vela? This is not to make that person feel embarrassed, it is to inspire, to help that person to establish a routine। ਵੀ ਅਗਲਾ ਵੀ ਉੱਠੇ, ਮੈਂ ਵੀ ਨਾਮ ਜਪਾਂ, ਇਹ ਵੀ ਨਾਮ ਜਪ, ਸਾਰਿਆਂ ਨੇ ਨਾਮ ਜਪਣਾ, ਪਰਿਵਾਰ ਹੈ, ਫਿਰ ਸਾਰਿਆਂ ਦਾ ਫਾਇਦਾ ਹੁੰਦਾ ਹੈ। ਠੀਕ ਗੱਲ ਹੈ ਨਾ। ਅਸੀਂ WhatsApp ਕੀ ਭੇਜਦੇ ਹਾਂ, are you coming for the party tonight? ਅੱਜ ਉਹਦੇ ਸੰਗੀਤ ਦਾ ਗਿੱਧਾ ਹੈ, ਪਾਈਏ ਭੰਗੜਾ। ਪਰ ਅੰਮ੍ਰਿਤ ਵੇਲੇ ਕੋਈ ਨਹੀਂ ਕਿਸੇ ਨੂੰ ਮੈਸੇਜ ਕਰਦਾ। ਆ ਭਾਈ ਜੀਵਨ ਸਿੰਘ ਜੀ ਸੀ ਨਾ, ਅੱਗੇ ਫੋਟੋ ਦੇਖੀ ਨਾ, ਜਿਨ੍ਹਾਂ ਨੂੰ ਗੁਰੂ, ਭਾਈ ਜੀਵਨ ਸਿੰਘ ਜੀ ਇੱਕ ਗੁਰਸਿੱਖ ਇੰਗਲੈਂਡ ਦਾ, ਅੰਮ੍ਰਿਤ ਵੇਲਾ ਉਹਦਾ ਖੁੰਝ ਗਿਆ। he stopped doing ਅੰਮ੍ਰਿਤ ਵੇਲਾ। one day ਭਾਈ ਜੀਵਨ ਸਿੰਘ ਜੀ out of the blue calls that ਗੁਰਸਿੱਖ up। you know what he says? ਭਾਈ ਸਾਹਿਬ ਨੇ ਉਹ ਮੁੰਡੇ ਨੂੰ ਫੋਨ ਮਾਰਿਆ, 18 ਕੁ ਸਾਲ ਦਾ ਉਹ ਬੱਚਾ ਸੀ। ਭਾਈ ਜੀਵਨ ਸਿੰਘ ਨੇ ਉਹਨੂੰ ਫੋਨ ਲਾਇਆ। ਭਾਈ ਸਾਹਿਬ ਕਹਿਣ ਲੱਗੇ, ਪੁੱਤ ਇੱਕ ਕਿਰਪਾ ਕਰੀ, ਮੈਥੋਂ ਹੁਣ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਭਲਕੇ ਮੈਨੂੰ ਅੰਮ੍ਰਿਤ ਵੇਲੇ ਫੋਨ ਲਾ ਦੀ। ਇਮੈਜਿਨ, ਭਾਈ ਜੀਵਨ ਸਿੰਘ ਜੀ ਇੰਨੇ ਨਾਮ ਜਪਣ ਵਾਲੇ ਗੁਰਸਿੱਖ, ਉਹਨੂੰ ਨਹੀਂ ਕੁਛ ਆਖਿਆ, ਪਰ ਉਹ ਅਗਲੇ ਨੂੰ ਇੰਨੀ ਸ਼ਰਮ ਆਈ, ਉਹ ਰੋਣ ਲੱਗ ਪਿਆ, ਕਹਿਣ ਲੱਗਾ, ਭਾਈ ਸਾਹਿਬ ਤੁਹਾਨੂੰ ਕਿਵੇਂ ਪਤਾ ਲੱਗਾ ਮੈਂ ਅੰਮ੍ਰਿਤ ਵੇਲੇ ਨਹੀਂ ਉੱਠਦਾ? ਹਾਊ ਡੂ ਯੂ ਨੋ? ਇਹ ਗੁਰਸਿੱਖਾਂ ਦੀ ਨਿਸ਼ਾਨੀ ਹੈ। ਆਪ ਜਪਦੇ ਨੇ, ਹੋਰਨਾਂ ਨੂੰ ਵੀ ਜਪਾਉਂਦੇ ਨੇ। ਠੀਕ ਹੈ। ਜੇ ਜ਼ਿੰਦਗੀ 'ਚ ਔਖਾ ਸਮਾਂ ਆਵੇ, ਇਹਨੂੰ ਸਾਖੀ ਨੂੰ ਭੁੱਲਿਓ ਨਾ। wake up ਅੰਮ੍ਰਿਤ ਵੇਲਾ, inspire others to do so, look what happens। ਦੇਖਿਓ ਕੀ ਹੁੰਦਾ। try this। don't believe Dr. Rasvinder Singh, believe in the power of ਗੁਰਬਾਣੀ। ਮੈਂ ਤਾਂ ਜੋ ਆ ਕੇ ਚਲਿਆ ਜਾਵਾਂ, ਬਿਖੜੇ ਦਾਉ ਲੰਘਾਵੇ। ਅੱਜ ਜਿੱਥੇ go to any country, the one thing you hear, ਮੈਂ ਬਹੁਤ ਦੁਖੀ ਹਾਂ, ਮੈਨੂੰ ਆਹ ਪ੍ਰੋਬਲਮ ਹੈ, ਮੈਨੂੰ ਪੁੱਛ ਲਓ। ਨਹੀਂ ਮੰਨਦੇ ਤੇ ਆ ਜਾਓ ਅਗਲੇ ਟ੍ਰਿਪ ਤੇ ਮੇਰੇ ਨਾਲ, ਤੁਹਾਨੂੰ ਲਾਈਵ ਦਿਖਾਵਾਂਗੇ। ਇੱਥੇ ਵੀ ਅੱਗ। ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ, ਪਰ ਨਹੀਂ, ਭਗਤ ਫਰੀਦ ਜੀ ਕਹਿੰਦੇ, ਉੱਚੇ ਚੜ ਕੇ ਦੇਖਿਆ ਤਾਂ ਘਰ ਘਰ ਇਹ ਅੱਗ। ਜਦੋਂ ਮੇਰੀ ਅਵਸਥਾ ਉੱਪਰ ਹੋਈ ਤੇ ਮੈਂ ਇਹਨਾਂ ਅੰਦਰਲੀਆਂ ਅੱਖਾਂ ਨਾਲ ਸਾਰੀ ਪ੍ਰਿਥਵੀ ਤੇ ਝਾਤੀ ਮਾਰੀ ਤਾਂ ਸਾਰੀ ਪ੍ਰਿਥਵੀ ਜਲਦੀ ਦਿਖੀ। The whole world is burning। ਸਾਰੇ ਦੁਖੀ ਨੇ।
ਪਰ ਦੁਖੀ ਫਿਰ ਵੀ ਮੈਂ ਨਹੀਂ ਨਾਮ ਜਪਣਾ। ਵਾਏ? ਦੇਖ ਲਓ ਫਾਇਦੇ। ਅੱਗੇ 5th ਹੁਕਮ, ਪਿਆਰ ਨਾਲ ਗੁਰਸਿੱਖਾਂ ਦੀ, ਬੋਲੋ ਜੀ, ਪਿਆਰ ਨਾਲ। ਕੀ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਹਿਮਤ ਨੇ ਇਸ ਚੀਜ਼ ਨਾਲ? ਡਸ ਗੁਰੂ ਗ੍ਰੰਥ ਸਾਹਿਬ ਅਗਰੀ ਵਿਦ ਦਿਸ? ਦੇਖੋ ਗੁਰੂ ਰਾਮਦਾਸ ਜੀ ਕਹਿੰਦੇ ਨੇ, ਗੁਰ ਸਿੱਖਾਂ ਅੰਦਰ ਸਤਿਗੁਰੂ ਵਰਤੈ, ਜੋ ਸਿੱਖਾਂ ਨੂੰ ਲੋਚੈ ਸੋ ਗੁਰ ਖੁਸ਼ੀ ਆਵੈ। ਮਹਾਰਾਜ ਗੁਰੂ ਰਾਮਦਾਸ ਕਹਿੰਦੇ ਨੇ ਗੁਰਸਿੱਖਾਂ ਦੇ ਅੰਦਰ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਨੇ, ਮੈਂ ਆਪ ਹਾਂ। ਗੁਰਸਿੱਖਾਂ ਦੇ ਅੰਦਰ ਮੈਂ ਹਾਂ। ਡੀਪ ਵਿਦਨ ਦ ਗੁਰਮੁਖਸ who are true Gurmukhs, who keep rehat, who recite naam, who do seva, I am within them। ਮਹਾਰਾਜ ਗੁਰੂ ਰਾਮਦਾਸ ਜੀ ਤੋਂ ਬਾਅਦ ਇਹ ਦੇਖੋ, ਭਾਈ ਗੁਰਦਾਸ ਜੀ ਕਹਿੰਦੇ, ਸੰਕਾ ਮਨੋ ਮਿਟਾਏ ਕੈ ਗੁਰਸਿੱਖਾਂ ਦੀ ਸੇਵ ਕਰਨ ਦਾ। ਗੁਰਸਿੱਖ ਕੌਣ ਹੈ? ਜਿਹੜਾ ਆਪਣੇ ਮਨ ਚੋਂ ਸ਼ੰਕਾ ਨਹੀਂ, ਸ਼ੰਕਾ means doubt, maybe this guy is not a ਗੁਰਸਿੱਖ, he uses his thermometer, he sticks his thermometer everywhere, ਇਹ ਗੁਰਸਿੱਖ ਆ, ਇਹ ਗੁਰਸਿੱਖ ਆ, ਇਹ ਨਹੀਂ ਗੁਰਸਿੱਖ, ਉਹ ਗੁਰਸਿੱਖ ਆ ਨਹੀਂ ਗੁਰਸਿੱਖ। ਯੂ ਆਰ ਨਾਟ ਧਰਮਰਾਜ। ਤੂੰ ਸਾਰਿਆਂ ਦੀ ਸੇਵਾ ਕਰ, ਤੇਰੀ ਭਾਵਨਾ ਵੱਲ ਗੁਰੂ ਲੁਕਸ ਐਟ ਯੋਰ ਡਿਵੋਸ਼ਨ। ਤੂੰ ਨਾ ਡਿਸਾਈਡ ਕਰ ਕੌਣ ਗੁਰਸਿੱਖ ਹੈ ਕੌਣ ਨਹੀਂ, ਕੌਣ ਕਿਹੜੀ ਕਮਾਈ ਕਿੱਥੇ ਖਲੋਤਾ, ਉਹ ਮਹਾਰਾਜ ਦਾ ਕੰਮ ਹੈ। ਸਾਡਾ ਕੰਮ ਹੈ ਸੇਵਾ ਕਰਨੀ। ਸ਼ੰਕਾ ਮਨੋਂ ਮਿਟਾਏ ਕੈ ਮੀਨਸ ਡੋਂਟ ਜੱਜ, ਡੋਂਟ ਸਟਾਰਟ ਲੁਕਿੰਗ, ਇਹ ਆ ਸਭ ਤੋਂ, ਇਹ ਇੱਦਾਂ, ਇਹ ਨਹੀਂ। ਜੇ ਉਹ ਨਾਮ ਜਪਦਾ ਹੈ, ਗੁਰੂ ਘਰ ਦੀ ਉਹ ਸੇਵਾ ਕਰਦਾ ਹੈ, ਤੇ ਆਪਾਂ ਉਹਨਾਂ ਦੀ ਸੇਵਾ ਕਰਕੇ ਗੁਰੂ ਦੀ ਖੁਸ਼ੀ ਲੈਣੀ ਹੈ। ਅਗਲੀ ਗੱਲ ਸੁਣਿਓ, ਦਿਸ ਇਜ਼ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਦੇਖੋ ਇੱਕ ਇੱਕ ਚੀਜ਼ ਗੁਰਬਾਣੀ ਤੋਂ ਮੈਂ ਤੁਹਾਡੇ ਅੱਗੇ ਰੱਖ ਰਿਹਾ, ਠੀਕ ਹੈ ਨਾ? ਸ਼ੰਕਾ ਮਨੋ ਮਿਟਾਏ ਕੈ, everything is from ਗੁਰਬਾਣੀ। ਆ ਭਾਈ, one day there's this guy called ਭਾਈ ਕੱਟੂ ਜੀ। ਭਾਈ ਕੱਟੂ ਜੀ ਨੇ ਨਾ ਮਧੂਮੱਖੀਆਂ ਦਾ ਸ਼ਹਿਦ ਇਕੱਠਾ ਕੀਤਾ। ਸੁਣਿਓ, he gathers honey, authentic original honey, ਸ਼ਹਿਦ ਇਕੱਠਿਆ ਕੀਤਾ, ਬਹੁਤ ਸੋਹਣਾ ਸੁੰਦਰ ਸ਼ਹਿਦ ਸੀ, honey fresh। he harvests this honey, and to harvest honey is not an easy process. Have you seen videos? I have, for the sake of Gurbani। sometimes you know Maharaj speaks about, ਮਹਾਰਾਜ ਮਧੂਮੱਖੀਆਂ ਬਾਰੇ ਬਹੁਤ ਬੋਲਦੇ ਨੇ, ਭਵਰੇ, ਮਧੂਮੱਖੀਆਂ, ਸ਼ਾਇਦ ਇਹਨਾਂ ਚੀਜ਼ਾਂ ਬਾਰੇ ਸਤਿਗੁਰੂ, ਇਹਨਾਂ ਚੀਜ਼ਾਂ ਦੀ ਮੈਨੂੰ ਸ਼ੌਂਕ ਹੈ ਤੇ ਅਸੀਂ ਖੋਜ ਕੀਤੀ। ਤੇ ਕਦੀ ਦੇਖਿਓ ਵੀ ਸ਼ਹਿਦ ਇਕੱਠਾ ਕਿਵੇਂ ਕੀਤਾ ਜਾਂਦਾ, ਬਹੁਤ ਮਿਹਨਤ ਲੱਗਦੀ ਹੈ ਜੀ। ਇੱਕ ਮਧੂਮੱਖੀ ਦੀ ਬਹੁਤ ਮਿਹਨਤ ਲੱਗਦੀ ਹੈ। A bee has to work so hard just to get a little bit of honey। ਪਿਆਰਿਓ, ਭਾਈ ਕੱਟੂ ਜੀ, he collects a bowl, a gaggar of honey, he brings it to ਅੰਮ੍ਰਿਤਸਰ ਸਾਹਿਬ। ਮਹਾਰਾਜ ਕੋਲ ਆ ਰਿਹਾ, he wants to give it to ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਸੁਣਿਓ, ਰਸਤੇ ਦੇ ਵਿੱਚ ਇੱਕ ਬਹੁਤ ਨਾਮ ਜਪਣ ਵਾਲਾ ਸਿੱਖ ਮਿਲਿਆ, ਉਹਨਾਂ ਦੇ ਘਰ ਗਏ, ਸਿੱਖ ਸੰਗਤਾਂ ਆ ਰਹੀਆਂ, ਉਹਨਾਂ ਦਾ ਨਾਮ ਸੀ ਭਾਈ ਕੱਟੂ ਜੀ। ਦਿਸ ਗਾਇ ਹੂ ਇਜ਼ ਅਭਿਆਸੀ ਗੁਰਸਿੱਖ। ਸੋ ਸੰਗਤ ਇਜ਼ ਬ੍ਰਿੰਗਿੰਗ ਸ਼ਹਿਦ, ਦੇ ਮੀਟ ਭਾਈ ਕੱਟੂ ਜੀ। ਭਾਈ ਕੱਟੂ ਜੀ is a very blessed ਗੁਰਸਿੱਖ of Guru Hargobind Sahib Maharaj, who follows Rahat, who reads, breathes, implements Gurbani in his real life। ਭਾਈ ਕੱਟੂ ਜੀ ਨਾ ਉਹ ਸਿੱਖਾਂ ਨੂੰ ਆਪਣੇ ਘਰ ਲੈ ਆਏ, ਕਹਿੰਦੇ ਤੁਸੀਂ ਮਹਾਰਾਜ ਕੋਲ ਚੱਲੇ, ਆਓ ਮੈਂ ਤੁਹਾਡੀ ਸੇਵਾ ਕਰਾਂ। ਲੰਗਰ ਛਕਾਇਆ। ਭਾਈ ਕੱਟੂ ਜੀ ਨੂੰ ਬਹੁਤ ਉਸ ਵੇਲੇ ਭੁੱਖ ਲੱਗੀ ਆਪ, ਤੇ ਉਹਨਾਂ ਨੇ ਆਖਿਆ, ਕੀ ਤੁਸੀਂ ਬੱਕਲ 'ਚ ਬਣਿਆ? What's in your hands? ਸਿੱਖਾਂ ਨੇ ਆਖਿਆ, ਇਹ ਸ਼ਹਿਦ ਹੈ। ਭਾਈ ਸਾਹਿਬ ਕਹਿਣ ਲੱਗੇ, ਮੈਨੂੰ ਥੋੜਾ ਜਿਹਾ ਦੋਗੇ? Can I have a little bit? Can I have a bit of honey? ਮੇਰੇ ਵਰਗੇ ਸਿੱਖ ਸੀ, ਪਤਾ ਕੀ ਕਹਿਣ ਲੱਗੇ, ਨਹੀਂ ਨਹੀਂ ਨਹੀਂ, ਇਹ ਗੁਰੂ ਜੀ ਲਈ ਹੈ, ਤੂੰ ਨਹੀਂ ਚੱਖ ਸਕਦਾ। You can't taste it। ਮੈਂ ਲੰਗਰ 'ਚ ਦੇਣਾ, ਗੁਰੂ ਸਾਹਿਬ ਨੇ ਛਕਣਾ ਹੈ, ਤੂੰ ਨਹੀਂ, ਤੈਨੂੰ ਮੈਂ ਦੇ ਸਕਦਾ। ਭਾਈ ਕੱਟੂ ਜੀ ਕਹਿੰਦੇ 7 ਵਜੇ ਸਿੱਖ ਸੰਗਤਾਂ ਸ਼ਹਿਦ ਲੈ ਕੇ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕੋਲ ਪਹੁੰਚੀਆਂ। You know what happens? ਮਹਾਰਾਜ ਨੇ ਆਖਿਆ, ਆ ਕੀ ਲੈ ਕੇ ਆਏ? ਸੰਗਤ ਕਹਿਣ ਲੱਗੀ, ਮਹਾਰਾਜ ਜੀ ਤੁਹਾਡੇ ਲਈ ਸ਼ਹਿਦ ਹੈ। They open up, ਬੱਕਲ ਖੋਲ੍ਹਿਆ, ਗਾਗਰ ਖੋਲ੍ਹੀ, ਤੇ ਜਦੋਂ ਗਾਗਰ ਦਾ ਜਿਹੜਾ ਢੱਕਣ ਸੀ ਸਾਧ ਸੰਗਤ ਜੀ, ਉਹ ਚੱਕਿਆ ਤੇ ਸ਼ਹਿਦ ਜਿਹੜਾ ਸਾਰਾ ਖਰਾਬ ਹੋ ਗਿਆ। ਉਹਦੇ ਅੰਦਰ ਮੱਖੀਆਂ, the honey was rotten। ਉਹ ਹੈਰਾਨ ਹੋਏ, ਕਹਿਣ ਲੱਗੇ ਇਹ ਤਾਂ ਫਰੈਸ਼ ਸੀ, what happened? ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇਖਦੇ ਰਹੇ, ਕਹਿੰਦੇ ਰਸਤੇ 'ਚ ਕੀ ਹੋਇਆ? ਕਹਿੰਦੇ ਮਹਾਰਾਜ
ਅਸੀਂ ਬਹੁਤ ਮਿਹਨਤ ਨਾਲ ਲੈ ਕੇ ਆਏ, ਅਸੀਂ ਕਿਤੇ ਨਹੀਂ ਕਿਸੇ ਨੂੰ ਨਹੀਂ ਹੱਥ ਲਾਉਣ ਦਿੱਤਾ, ਮੈਂ ਸੁੱਚਮ ਰੱਖੀ ਪੂਰੀ। I didn't let anyone touch this honey. You know what Guru Har Gobind Singh Maharaj says? When I asked you for honey from the tongue of Bhai Kattu ji, why did you not give it to me then? ਜਦੋਂ ਮੈਂ ਆਪਣੇ ਗੁਰਸਿੱਖ ਦੀ ਰਸਨਾ ਤੋਂ ਆ ਸ਼ਹਿਦ ਮੰਗਿਆ ਸੀ, ਉਦੋਂ ਕਿਉਂ ਨਹੀਂ ਦਿੱਤਾ? ਉਦੋਂ ਨਾ ਕਰਤੀ ਤੇ ਸ਼ਾਇਦ ਖਰਾਬ ਹੋ ਗਿਆ। ਕਈ ਵਾਰ ਜ਼ਿੰਦਗੀ 'ਚ ਐਸੇ ਗੁਰਸਿੱਖ ਮਿਲਦੇ ਨੇ ਜੋ ਗੁਰੂ ਨਾਲ ਇੱਕ ਹੋ ਚੁੱਕੇ ਨੇ, ਸਾਨੂੰ ਨਹੀਂ ਪਤਾ ਕੌਣ ਕਿਹੜੇ ਲੈਵਲ 'ਤੇ ਹੈ। ਸਾਡਾ ਕੰਮ ਹੈ ਸਾਰਿਆਂ ਦੀ ਸੇਵਾ ਕਰਨੀ। ਸੋ ਗੁਰ ਸੋਈ ਸਿੱਖ ਹੈ, ਜੋਤੀ ਜੋਤ ਸਮਾਨ ਹੈ। ਭਾਈ ਗੁਰਦਾਸ ਜੀ, they say that externally the Sikh and the Guru, they appear to be different, but ਅੰਦਰੋਂ ਉਹਨਾਂ ਦੀ ਜੋਤ ਰਲੀ ਹੁੰਦੀ, ਇੱਕੋ ਹੀ ਸਰੂਪ ਨੇ। ਅੱਗੇ ਚੱਲੀਏ। 6ਵਾਂ ਹੁਕਮ, ਗੁਰੂ ਘਰ ਦੇ ਵਿਦਵਾਨ ਗੁਰਸਿੱਖਾਂ ਪਾਸੋਂ ਗੁਰਬਾਣੀ ਦੇ ਅਰਥ ਸਮਝਣੇ। ਸਟੱਡੀ ਦ ਮੀਨਿੰਗਸ, ਲਰਨ ਦ ਮੀਨਿੰਗਸ ਆਫ ਗੁਰਬਾਣੀ ਫਰਮ ਗੁਰਸਿੱਖਸ ਦੈਟ ਆਰ ਲਰਨਡ, ਜਿਨ੍ਹਾਂ ਨੂੰ ਪਤਾ ਆ ਵੀ ਅਰਥ ਕੀ ਨੇ, ਉਹਨਾਂ ਕੋਲ ਬੈਠੋ। ਜਦੋਂ ਬਾਣੀ ਦੀ ਪਾਠ ਕਰਦੇ ਆ, ਕੋਈ ਪੰਕਤੀ ਆ ਜਾਏ ਤੇ ਸਮਝ ਨਹੀਂ ਆਉਂਦੀ, ਪੁੱਛੋ। ਸੱਚ ਜਾਣਿਓ, ਤਕਰੀਬਨ ਇਹਨਾਂ 4 ਸਾਲਾਂ ਵਿੱਚ ਜਦੋਂ ਦੀ ਕਥਾ ਦੀ ਡਿਊਟੀ ਸ਼ੁਰੂ ਹੋਈ, in this 4 years that I've started doing this seva, wherever I went, I can count with these 2 hands how many Gursikhs have ever approached me to discuss meanings of Gurbani. No one is interested. ਸਾਨੂੰ ਇਹ ਹੁੰਦਾ ਕਿ ਕੀਰਤਨ ਹੋਵੇ ਵਧੀਆ, ਸਾਖੀ ਹੋਵੇ ਵਧੀਆ, ਪਰ ਗੁਰਬਾਣੀ ਦੇ ਅਰਥ ਇਹਨੂੰ ਬਹੁਤ ਥੋੜੇ। ਤੇ ਮਹਾਰਾਜ ਵੀ ਉਹੀ ਗੱਲ ਕਹਿੰਦੇ। ਦੇਖੋ ਭਾਈ ਗੁਰਦਾਸ ਜੀ ਕਹਿੰਦੇ ਨੇ, ਗੁਰਮੁਖ ਜਨਮ ਸਖਾਰਥਾ, ਗੁਰਬਾਣੀ ਪੜ ਸਮਝ ਸਣੇਹੀ। ਗੁਰਸਿੱਖ ਜਿਹੜਾ ਹੈ ਉਹ ਆਪ ਆਪਣਾ ਜੀਵਨ ਸਵਾਰ ਕੇ ਗੁਰਬਾਣੀ ਪੜ੍ਹਦਾ ਹੈ, ਸਮਝਦਾ ਹੈ ਤੇ ਹੋਰਨਾਂ ਨੂੰ ਵੀ ਸਮਝਾਉਂਦਾ ਹੈ। ਗੁਰਸਿੱਖ learns the meanings of Gurbani, then teaches others as well. Because how do you know if you've understood something? How do you know? You explain it to someone else. ਜੇ ਪਤਾ ਲੈਣਾ ਹੈ ਨਾ ਮੈਨੂੰ ਕਿੰਨੀ ਕੁ ਚੀਜ਼ ਸਮਝ ਆਈ, ਅਗਲੇ ਨੂੰ ਸਮਝਾ ਕੇ ਦੇਖੋ। If you can explain something to someone else, educators, they do this, ਹਾਂਜੀ। When you understand something, explain it to someone, and if the other person understands, then know that you've grasped the concept. ਪਿਆਰਿਓ ਦੇਖੋ, ਗੁਰੂ ਨਾਨਕ ਕਹਿੰਦੇ ਨੇ, ਅਨਹਦ ਬਾਣੀ ਗੁਰਮੁਖ ਜਾਣੀ, ਬਿਰਲੋ ਕੋ ਅਰਥਾਵੈ। ਕੋਈ ਵਿਰਲਾ ਹੀ ਇਹਦੇ ਅਰਥਾਂ ਨੂੰ ਸਮਝਣ ਦਾ ਯਤਨ ਕਰ। Only someone rare wants to understand what is my guru saying. ਗੁਰੂ ਕਹਿੰਦਾ ਕੀ ਹੈ। ਕਿੰਨੀ ਉਮਰ ਲੰਘ ਗਈ ਜੀ, ਮੱਥੇ ਟੇਕਦੇ ਹਾਂ, ਪਰ ਕਿੰਨੀ ਕੁ ਗੁਰਬਾਣੀ ਆਪਾਂ ਨੂੰ ਸਮਝ ਆਈ ਹੈ? ਇਹ ਅਗਲਾ ਸਵਾਲ ਹੈ। ਗੁਰਬਾਣੀ ਸਮਝਾਂਗੇ ਤੇ ਗੁਰੂ ਨਾਲ ਰਿਸ਼ਤਾ ਜੁੜੇਗਾ, ਫਿਰ ਅਮਲ ਕਰਾਂਗੇ। ਦੇਖੋ, what is this? In order to truly learn something, you must have a correct. ਜੇ ਮੈਂ ਹੁਣ ਡਾਕਟਰੀ ਕਰਨੀ ਹੈ ਤੇ ਮੈਂ ਇੰਜੀਨੀਅਰ ਦੇ ਸਕੂਲ 'ਚ ਚਲਿਆ ਜਾਵਾਂ ਤੇ ਮੈਂ 4 ਸਾਲ ਬਾਅਦ ਪਿੱਟਾਂ ਉੱਤੇ, ਹਾਏ ਮੈਂ ਡਾਕਟਰ ਬਣਨਾ ਹੈ, ਤੇ ਮੈਂ ਇੰਜੀਨੀਅਰ ਨੇ ਸਾੜੇ ਤੇ ਇਹਨਾਂ ਨੇ ਮੈਨੂੰ ਸਿਖਾਇਆ ਨਹੀਂ, ਕਿਹਦਾ ਕਸੂਰ ਆ? If you want to be a lawyer but you enter medical school, will that work? ਜੇ ਗੁਰਬਾਣੀ ਦੇ ਅਰਥ ਸਿੱਖਣੇ ਨੇ ਨਾ, ਗੁਰਸਿੱਖਾਂ ਕੋਲ ਜਾਣਾ ਪਵੇਗਾ, ਜਿਹੜੇ ਆਪ ਗੁਰਬਾਣੀ ਨੂੰ ਸਮਝਦੇ ਨੇ ਤੇ ਜਿਹੜੇ ਗੁਰਬਾਣੀ ਦੇ ਆਧਾਰ ਜੀਵਨ ਬਤੀਤ ਕਰਦੇ ਨੇ। You know, ਡਾਕਟਰੀ ਕਰਨੀ ਹੈ, when you finish medical school, you need to do apprentice. In Malaysia, it's called the housemanship system. A junior doctor, you tag with the senior ones, you see what they do, you ask them questions. ਤੁਸੀਂ ਕਿੱਦਾਂ ਕੀਤਾ, ਇਹ ਕਿਉਂ ਇੱਦਾਂ ਕੀਤਾ, ਸਵਾਲ ਕਰਦਾ ਹੈ ਡਾਕਟਰ ਜੂਨੀਅਰ। ਫਿਰ ਜਾ ਕੇ ਉਹਨੂੰ ਪ੍ਰੋਪਰ ਕੌਨਫੀਡੈਂਸ ਆਉਂਦੀ ਹੈ ਕਿ ਮੇਰੀ ਪ੍ਰੈਕਟਿਸ ਠੀਕ ਹੈ। ਗੁਰਬਾਣੀ ਦੇ ਬਾਰੇ ਜਾਣਨਾ ਹੋਵੇ ਤਾਂ ਜਿਉਂਦੇ ਗੁਰਬਾਣੀ ਵਰਗੇ ਗੁਰਸਿੱਖਾਂ ਕੋਲ ਜਾ ਕੇ ਬੈਠਣਾ ਪਵੇਗਾ। ਯੂ ਹੈਵ ਟੂ ਗੋ ਟੂ ਗੁਰਸਿੱਖਸ। ਜਿਹੜਾ ਮਨਮਤੀ ਆ, ਹੁਣ ਤੁਸੀਂ ਮੈਨੂੰ ਅੰਮ੍ਰਿਤ ਵੇਲੇ ਦੀ ਗੱਲ ਪੁੱਛੋ, ਵੀਰ ਜੀ ਅੰਮ੍ਰਿਤ ਵੇਲੇ ਉੱਠਣਾ ਚਾਹੀਦਾ, ਤੇ ਮੈਂ ਆਪ ਨਹੀਂ ਉੱਠਦਾ, ਮੈਂ ਤੁਹਾਨੂੰ ਕੀ ਆਖਾਂਗਾ? ਨਹੀਂ ਭੈਣ ਜੀ, ਚਲੋ ਵੈਸੇ ਤਾਂ ਹੈਗਾ ਗੁਰਬਾਣੀ 'ਚ, ਪਰ ਚਲੋ ਕੋਈ ਨਹੀਂ, ਜੀਓ ਐਸ਼ ਕਰੋ। ਵੋਂਟ ਆਈ ਸੇ ਦੈਟ? ਹਾਂਜੀ। ਪਰ ਜੇ ਮੇਰਾ ਆਪਣਾ ਜੀਵਨ ਹੈ, ਮੈਂ ਤੁਹਾਨੂੰ ਵੀ ਸੱਚੇ ਮਾਰਗ 'ਤੇ ਪ੍ਰੇਰਨਾ ਦੇਵਾਂਗਾ। ਪਰ ਜੇ ਮੈਂ ਆਪ ਮਨਮਤੀਆਂ ਹਾਂ, ਇਫ ਆਈ ਫੋਲੋ ਵਾਟ ਮਾਈ ਮਾਈਂਡ ਸੇਜ਼ ਵੀ ਇਹ ਸਭ ਹੈ ਨਹੀਂ ਜੀ, ਇਹ ਗਲਤ ਹੈ, ਇੱਦਾਂ ਨਹੀਂ ਠੀਕ, ਫਿਰ ਪਿਆਰਿਓ ਦੱਸੋ ਤੁਹਾਨੂੰ ਕੀ ਫਾਇਦਾ ਹੋਵੇਗਾ? ਆਈ ਵਿਲ misguide you. It's like the blind leading the blind. Find the right teacher. ਪਿਆਰਿਓ 7ਵਾਂ ਹੁਕਮ, 5 ਕਕਾਰਾਂ ਦੀ ਰਹਿਤ ਦ੍ਰਿੜ ਕਰ ਰੱਖਣੀ। 5 ਕਕਾਰ ਜਿਹੜੇ ਨੇ
ਇਹਦੇ ਬਾਰੇ ਬਹੁਤ ਆਪ ਜੀਆਂ ਨੇ ਕਥਾ ਸੁਣੀ ਹੋਵੇਗੀ. I'm not going to go into details. You've probably heard about Panch Kakar, why are the reasons we wear the kada, the kirpan and all these type of things. Let's look at what Guru Gobind Singh ji says. Bani bana pankh pashano Singh Guru ka panchi jano. Bani and bana, they are like two wings. In order to fly, you need both wings. ਚਿੜੀ ਦਾ ਇੱਕ ਪੰਖ ਵੱਢ ਦਿੱਤਾ ਜਾਵੇ ਤੇ ਉਹ ਚਿੜੀ ਕਦੇ ਉਡਾਰੀ ਨਹੀਂ ਜੇ ਮਾਰ ਸਕਦੀ. ਸੱਚ ਹੈ? ਕੈਨ ਅ ਬਰਡ ਫਲਾਈ ਵਿਦ ਵਨ ਵਿੰਗ? ਪਿਆਰਿਓ, ਬਾਣੀ ਹੋਵੇ, ਬਾਣਾ ਨਾਲ ਨਾਲ ਚੱਲੇ. ਬਾਣਾ ਹੈਗਾ ਆ ਤਾਂ ਬਾਣੀ ਨਾਲ ਜਾਵੇ. ਹੁਣ ਤੁਹਾਡੇ ਇੱਥੇ ਸਿੰਗਾਪੁਰ ਬੱਚੇ ਸਕੂਲ 'ਚ ਪੜ੍ਹਦੇ ਹਨ. ਬੱਚੇ ਬੈਠੇ ਨੇ, ਚਲੋ ਇੱਕ ਦੋ ਉਦਾਹਰਨਾਂ ਹੈਗੀਆਂ ਨੇ ਬੱਚਿਆਂ ਦੀ. ਭਲਕੇ ਅਰਜਨ ਸਿੰਘ ਸਕੂਲ ਨੂੰ ਜਾਵੇ, ਹੂਡੀ ਪਾ ਕੇ, ਸਵੈਟਰ ਪਾ ਕੇ, ਪਜਾਮੀ 'ਚ ਚਲਿਆ ਜਾਵੇ, ਟੀਚਰਾਂ ਨੇ ਧੱਕੇ ਮਾਰ ਕੇ ਕੱਢਣਾ, ਮਾਂ ਪਿਓ ਨੂੰ ਫੋਨ ਮਾਰ ਕੇ ਕਹਿਣਗੇ ਕਿ ਆ ਕੌਣ ਆ, ਘਲਾਤਾ ਸੁੱਤਾ ਪਿਆ, ਇਹਨੂੰ ਯੂਨੀਫਾਰਮ ਪਾ ਕੇ ਲਿਆਓ. ਠੀਕ ਹੈ, ਕੱਢ ਦੇਣਗੇ. ਠੀਕ ਹੈ, ਬਟ ਜੇ ਇਹ ਗਾਂ ਵੱਡਾ ਹੋਇਆ, ਸੌਰੀ ਫॉर ਯੂਜ਼ਿੰਗ ਹਿਮ ਐਸ ਐਨ ਐਗਜ਼ਾਮਪਲ, ਆਈ ਲਵ ਯੂ ਅਰਜਨ, ਜੇ ਇਹ ਵੱਡਾ ਹੋਇਆ, if he grows up older, he goes to high school in his uniform, ਸਕੂਲ ਜਾ ਕੇ ਤੇ ਕਲਾਸ ਅਟੈਂਡ ਹੀ ਨਾ ਕਰੇ, ਇਹ ਕੋਈ ਪੜ੍ਹਾਈ ਕਰੇ ਨਾ, ਤੇ ਫੇਲ ਹੋਵੇਗਾ ਨਾ. ਇਹ ਦੋਵੇਂ ਇਕੱਠੇ ਚੱਲਦੇ ਨੇ. ਸਕੂਲ ਵਿੱਚ ਦਾਖਲਾ ਲੈਣ ਲਈ you need the uniform, it is a must, but if you don't study the curriculum, you will never graduate from that school. ਬਾਣੀ ਬਾਣਾ ਪੰਖ ਪਛਾਣੋ, ਇਹ ਨਾਲ ਚੱਲਦੇ ਨੇ. ਪਰ ਆਪਣੇ ਇੱਥੇ ਮਲੇਸ਼ੀਆ, ਸਿੰਗਾਪੁਰ, ਇੰਡੋਨੇਸ਼ੀਆ 'ਚ ਮੈਂ ਇੱਕ ਚੀਜ਼ ਦੇ, ਆਪਾਂ ਸ਼ਾਏ ਬਹੁਤ ਹਾਂ. ਮੈਂ ਇੱਕ ਸਿੰਘ ਨੂੰ ਪੁੱਛਿਆ, ਮੈਂ ਕਿਹਾ ਵੀਰ ਜੀ ਤੁਸੀਂ ਬਾਣਾ ਪਾ ਕੇ ਆਇਆ ਕਰੋ ਗੁਰੂ ਘਰ, ਖਮ ਇਨ ਵੈ ਕੁੜਤਾ ਪਜਾਮਾ ਬਾਣਾ. ਬੀਬੀਆਂ ਚਲੋ ਸੂਟ 'ਚ ਆਉਂਦੀਆਂ ਨੇ, ਬੀਬੀਆਂ ਦੀ ਬਹੁਤੀ ਪ੍ਰੋਬਲਮ ਨਹੀਂ, ਬਾਣੇ 'ਚ ਆਉਂਦੀਆਂ ਨੇ, ਸੂਟਾਂ 'ਚ. ਚਲੋ ਜਿਹੜੇ ਬੰਦੇ ਨੇ, ਇਹ ਸਾਡੇ ਇੱਥੇ ਬਹੁਤ ਏਸ਼ੀਆ 'ਚ ਪ੍ਰਚਲਿਤ ਹੈ ਨਾ, ਆਪਾਂ ਪੈਂਟ ਸ਼ਰਟ ਪਾ ਕੇ, ਥਾਈਲੈਂਡ ਵੀ ਕਦੇ ਹੈ ਨਾ, ਆਪਾਂ 4-3 ਮੁਲਕ ਜਿਹੜੇ ਨੇ. ਅਤੇ ਮੈਂ ਇੱਕ ਸਵਾਲ ਕੀਤਾ, ਮੈਨੂੰ ਕਹਿੰਦੇ ਵੀਰ ਜੀ ਜੇ ਮੈਂ ਬਾਣਾ ਪਾ ਕੇ ਆਵਾਂ ਨਾ, ਤਾਂ ਮੇਰੇ ਫਰੈਂਡ ਜਿਹੜੇ ਨੇ ਉਹ ਕਹਿੰਦੇ, ਮੇਥੋਂ ਵੱਡਾ ਸੀ ਵੈਸੇ ਉਮਰ ਕਰਕੇ, ਮੈਨੂੰ ਕਹਿਣ ਲੱਗਾ, ਉਹ ਕਹਿੰਦੇ ਗਿਆਨੀ ਆ ਗਿਆ ਅੱਜ. ਹੁੰਦਾ ਨਾ ਇੱਦਾਂ. ਦੇਖੋ, ਜੇ ਅਗਲਾ ਕੋਸ਼ਿਸ਼ ਕਰਦਾ, ਉਹਦੇ ਪੈਰ ਪਿੱਛੇ ਨਾ ਖਿੱਚੋ ਪਲੀਜ਼. ਇਫ ਸਮਵਨ ਇਜ਼ ਟਰਾਈਂਗ, ਡੋਂਟ ਮੇਕ ਫਨ ਆਫ ਦੈਮ. ਜੇ ਉਹ ਅੱਜ ਪਹਿਲੀ ਵਾਰੀ ਪੱਗ ਉਹਨੇ ਬੰਨੀ ਹੈ ਅਤੇ ਟੇਢੀ ਹੈ, ਅਤੇ ਉਹਨੂੰ ਪਿਆਰ ਨਾਲ ਇਕੱਲਿਆਂ ਉਹਦਾ ਮਖੌਲ ਨਾ ਕਰੋ. ਜੇ ਉਹ ਭਲ ਕੇ ਉਹ ਕਰਮ ਛੱਡ ਦੇਵੇ, ਤੁਸੀਂ ਉਹਨੂੰ ਤੋੜਿਆ ਜੇ, ਉਹ ਪਾਪ ਤੁਹਾਨੂੰ ਲੱਗੇਗਾ. ਡੂ ਯੂ ਨੋ ਦਿਸ? ਅੱਜ ਉਹ ਪਹਿਲੀ ਵਾਰ ਬਾਣਾ ਪਾ ਕੇ ਆਇਆ, ਤੁਸੀਂ ਮਖੌਲ ਕੀਤੀ, ਉਹ ਸ਼ਾਏ ਹੋ ਗਿਆ, ਭਲ ਕੇ ਉਹਨੇ ਛੱਡ ਹੀ ਦਿੱਤਾ. ਕਿਆ ਪਾਣਾ, ਮੇਰਾ ਬੈਸਟ ਫਰੈਂਡ ਮੇਰੀਆਂ ਟੀਚਰਾਂ ਕਰ ਰਿਹਾ, ਉਹ ਜ਼ੁਲਮ ਤੁਹਾਡੇ 'ਤੇ ਜਾਵੇਗਾ. ਕਿਸੇ ਨੂੰ ਜੋੜਨ ਨਾਲੋਂ ਵੱਡਾ ਪੁੰਨ ਨਹੀਂ, ਕਿਸੇ ਨੂੰ ਤੋੜਨ ਨਾਲੋਂ ਵੱਡਾ ਪਾਪ ਨਹੀਂ. ਧਿਆਨ ਦਿਓ. ਵਾਟ ਇਜ਼ ਦ ਲਿੰਕ ਬਿਟਵੀਨ ਇਨਰ ਐਂਡ ਆਊਟਰ ਰਹਿਤ? ਪਿਆਰਿਓ, ਬਾਹਰਲੀ ਤੇ ਅੰਦਰਲੀ ਰਹਿਤ. ਹੁਣ ਬਾਹਰਲੀ ਰਹਿਤ ਕਿਹੜੀ ਹੈ? ਦੀ ਐਕਸਟਰਨਲ ਰਹਿਤ ਇਜ਼ ਬਾਣਾ, ਪੰਜ ਕਕਾਰ, ਦਾੜਾ, keeping everything intact. These are external rahats. Internal rahats, Guru Granth Sahib Maharaj is filled with them. ਨਿੰਦਾ ਨਹੀਂ ਕਰਨੀ, ਪਰਤਰਿਆ ਰੂਪ ਨਹੀਂ ਦੇਖਣਾ, ਆ ਸਾਰੀਆਂ ਚੀਜ਼ਾਂ ਅੰਦਰਲੀਆਂ ਰਹਿਤਾਂ ਇਹ ਗੁਰਬਾਣੀ ਬੋਲਦੀ ਹੈ. ਰਹਿਤਨਾਮੇ ਜ਼ਿਆਦਾਤਰ ਬਾਹਰਲੀਆਂ ਰਹਿਤਾਂ ਬਾਰੇ ਦੱਸਦੇ ਨੇ. These are two different things. You have the external ਰਹਿਤ and then you have the internal ਰਹਿਤ. Internal ਰਹਿਤ ਜ਼ਿਆਦੀ ਔਖੀ ਹੈ. ਬਾਹਰਲੀ ਰਹਿਤ ਪ੍ਰੈਕਟਿਸ ਕਰ ਕਰਕੇ ਬੰਦਾ ਗਿੱਜ ਜਾਂਦਾ. ਕਿਰਪਾਨ ਪਾ ਲਈ ਜੀ, ਕੰਗਾ ਪਾ ਲਿਆ, 1 ਸਾਲ ਬਾਅਦ 6 ਮਹੀਨੇ ਬਾਅਦ you get used to it. ਅੰਦਰਲੀ ਰਹਿਤ, ਦਾੜੇ ਚਿੱਟੇ ਹੋ ਜਾਂਦੇ ਨੇ ਤੇ ਜਨਾਨੀ ਅੱਗੇ ਆਉਂਦੀ ਹੈ ਤੇ ਬੰਦੇ ਦੇ ਅੰਦਰੋਂ ਉਸੇ ਵੇਲੇ ਵਿਕਾਰ ਜਾਗਦੇ ਨੇ. ਕੋਈ ਬੁਰਾ ਲੱਗਦਾ ਹੈ ਤੇ ਉਸੇ ਵੇਲੇ ਗੰਦੇ ਨਿੰਦਿਆ ਚੁਗਲੀ ਦੇ ਖਿਆਲ ਆਉਂਦੇ ਨੇ, ਉਮਰਾਂ ਲੰਘ ਜਾਂਦੀਆਂ ਨੇ. ਮੈਂ ਸੱਚੀ ਗੱਲ ਕਹਿ ਰਿਹਾ ਜੀ. ਕਾਮ ਕਰੋ ਲੋ ਮੋਹੰਕਾਰ ਛੱਡਦੇ ਨਹੀਂ. ਅੰਦਰਲੀਆਂ ਰਹਿਤਾਂ ਦ੍ਰਿੜ ਕਰਨੀਆਂ ਬਹੁਤ ਔਖੀਆਂ ਨੇ. The internal ਰਹਿts are so difficult, but you start. ਹੁਣ ਦੇਖੋ, ਇੱਕ ਬਾਹਰਲਾ ਸਰੂਪ ਹੈ, ਇੱਕ ਸੂਖਸ਼ਮ ਸਰੂਪ ਹੈ. You have the external and inner. ਤਨ ਅਤੇ ਮਨ. ਤਨ ਦੀ ਪਹਿਰੇਦਾਰੀ ਲਈ ਗੁਰੂ ਸਾਹਿਬ ਨੇ ਬਾਹਰਲੀਆਂ ਰਹਿਤਾਂ ਦਿੱਤੀਆਂ, ਮਨ ਦੀ ਪਹਿਰੇਦਾਰੀ ਲਈ ਅੰਦਰਲੀਆਂ ਰਹਿਤਾਂ ਦਿੱਤੀਆਂ. Understand, Amrit is not to burden you. It is a fence. ਪਿਆਰਿਓ, ਗੁਰਬਾਣੀ ਦੀ ਇੱਕ ਪੰਕਤੀ ਹੈ, ਅੰਤਰ ਖੂਟਾ ਅੰਮ੍ਰਿਤ ਭਰਿਆ ਸ਼ਬਦੇ ਕਾਢ ਪੀਏ ਪਨਹਾਰੀ. ਗੁਰੂ ਗ੍ਰੰਥ ਸਾਹਿਬ ਪਤਾ ਕੀ ਕਹਿੰਦੇ? ਸੁਣਿਓ ਜੀ, ਸਿੰਗਾਪੁਰ ਦੀ ਸੰਗਤ, ਮਲੇਸ਼ੀਆ ਦੀ ਸੰਗਤ ਸੁਣਿਓ. ਮਹਾਰਾਜ ਸੇਜ਼ ਅੰਤਰ ਖੂਟਾ, that's a well inside of you filled with amrit.
ਅੰਦਰ ਤੇਰੇ ਇੱਕ ਅੰਮ੍ਰਿਤ ਭਰਿਆ ਖੂਹ ਹੈ, ਪਰ ਇਹਨੂੰ ਤੂੰ ਕਿਵੇਂ ਇਹਦੇ ਅੰਦਰੋਂ ਅੰਮ੍ਰਿਤ ਕੱਢ ਕੇ ਪੀਏਗਾ? ਹਾਊ ਵਿਲ ਯੂ ਡਰਿੰਕ ਦ ਅੰਮ੍ਰਿਤ ਫਰਮ ਇਨਸਾਈਡ ਦਿਸ? ਸ਼ਬਦੇ ਕਾਢ ਪੀਏ ਪਨਹਾਰੀ। When you adorn yourself with shabad, that is the only way you can access this amrit. ਸੱਚ ਜਾਣਿਓ, ਬਾਹਰਲਾ ਅੰਮ੍ਰਿਤ ਜਿਹੜਾ ਆਪਾਂ ਪੰਜਾਂ ਪਿਆਰਿਆਂ ਕੋਲੋਂ ਛਕਦੇ ਹਾਂ, ਇਹ ਤਾਂ ਕਰਕੇ ਛਕਦੇ ਹਾਂ ਤਾਂ ਕਰਕੇ ਮੈਂ ਅੰਦਰਲੇ ਅੰਮ੍ਰਿਤ ਤੱਕ ਪਹੁੰਚ ਸਕਾਂ। We don't know this, ਕਿਉਂਕਿ ਅਸੀਂ ਇਸ ਚੀਜ਼ ਨੂੰ ਖੋਜਿਆ ਨਹੀਂ। ਕੀ ਲੋੜ ਹੈ ਅੰਮ੍ਰਿਤ ਛਕਣ ਦੀ? It's not to burden you. It is to create a link between your tan and your man so you can access Khalsa. ਆਤਮ ਰਸ ਜਿਹ ਜਾਣਈ ਸੋ ਹੈ ਖਾਲਸ ਦੇਵ। ਇਹ ਕਥਾ ਜਿਹੜੀ ਦਰਬਾਰ 'ਚ ਚੱਲ ਰਹੀ ਹੈ ਨਾ, ਉਹਦਾ ਵਿਸ਼ਾ, I'll speak about that tonight। ਪਰ ਚਲੋ ਹੁਣ ਇਹ ਲਿੰਕ ਜ਼ਰੂਰੀ ਹੈ। These external रहस्य they guard you so that you don't indulge in things that will make it difficult for you to reach that inner ਅੰਮ੍ਰਿਤ। ਅੰਦਰਲੇ ਅੰਮ੍ਰਿਤ ਤੱਕ ਪਹੁੰਚਣਾ ਹੈ, ਅੰਦਰਲੇ ਰਸ ਨੂੰ ਚਖਣਾ ਹੈ, ਪਰ ਇੱਥੇ ਤੱਕ ਸਾਨੂੰ ਪਹੁੰਚਿਆ ਨਹੀਂ ਜਾਂਦਾ। ਅਗਲਾ, ਰਹਿਤ ਪਿਆਰੀ ਮੁਝ ਕੋ ਪੜੋ ਜੀ। ਰਹਿਤ ਪਿਆਰੀ ਸਿੱਖ ਪਿਆਰਾ। ਚੋਟ ਲੱਗਦੀ ਹੈ ਨਾ, ਪਰ ਢੀਠ ਮਨ ਕਹਿੰਦਾ ਕੋਈ ਨਹੀਂ ਅਗਲੇ ਸਾਲ ਚਲੋ ਗਾਂ ਕਰਾਂਗੇ। ਰਹਿਤ ਅਵਰ ਕਸ਼ ਅਵਰ ਕਮਾਵਤ ਮਨ ਨਹੀਂ ਪ੍ਰੀਤ। ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਸਾਰੇ ਕਹਿੰਦੇ ਆ ਆਈ ਲਵ ਯੂ ਗੁਰੂ ਜੀ, ਆਈ ਲਵ ਯੂ ਮਹਾਰਾਜ। ਫਿਰ ਮਹਾਰਾਜ ਨਾ ਦੇਖਦੇ ਅੰਮ੍ਰਿਤ ਵੇਲੇ ਲਵ ਯੂ ਕਿੱਥੇ ਗਿਆ। ਸੇਵਾ ਕਰਨ ਵੇਲੇ ਮਹਾਰਾਜ ਦੇਖਦੇ ਲਵ ਯੂ ਕਿੱਥੇ ਗਿਆ। ਜਦੋਂ ਚੁਗਲੀ ਹੁੰਦੀ ਨਾ 2-2 ਘੰਟੇ ਦੀ, ਉਦੋਂ ਗੁਰੂ ਅਰਜਨ ਦੇਵ ਜੀ ਦੇਖਦੇ ਹਾਏ ਹਾਏ ਲਵ ਯੂ ਕਿੱਥੇ ਗਿਆ। ਉਹ ਵੀ ਮੇਰੇ ਪੁੱਤ ਨੇ, ਉਹ ਵੀ ਮੇਰੀਆਂ ਧੀਆਂ ਨੇ। ਰਹਿਤ ਅਵਰ ਕਸ਼ਾਵਰ ਕਮਾਵਤ। ਮਹਾਰਾਜ ਸੇਜ਼ ਮਨ ਯੂ ਡੋਂਟ ਹੈਵ ਲਵ ਇਨ ਯੋਰ ਹਾਰਟ ਬਟ ਵਿਥ ਯੋਰ ਮਾਊਥ ਯੂ ਟੈਲ ਮੀ ਆਈ ਲਵ ਯੂ। ਇਹ ਮੇਰਾ ਹਾਲ ਹੈ। ਮਨ ਨਹੀਂ ਪ੍ਰੀਤ, there's no love for me inside your mind, ਪਰ ਤੂੰ ਬਾਹਰੋਂ ਲਿਪ ਸਰਵਿਸ ਕਰਦਾ ਗੁਰੂ ਜੀ ਆਈ ਲਵ ਯੂ, I love you so much. But Guru Arjan Dev Ji looks inside. Maharaj has no specs, so don't look at that. That's just me adjusting my specs. Maharaj looks inside. अंदरों तक खाली है, प्रीत नहीं है। 8वां हुक्म, शब्द दा अभ्यास करना। शब्द refers to Gurbani, refers to Naam. Everything falls under शब्द धुनी। प्यारेओ, गुरु अमरदास जी रोज सवेरे कहते ने कि गुर का शब्द रतन है, हीरे जित जड़ाओ। शब्द रतन जित मन लागा एहो हवा समाओ। सतगुरु पहला कहते कि गुरु का शब्द हीरा है, मानक लगे ने हीरे जवरात दे नाल भरपूर है। सतगुरु कहते ने जेड़ा शब्द दे नाल इस हीरे दे नाल जुड़ेगा, वो फिर शब्द दे नाल अभेदता प्राप्त करेगा। इफ यू अटैच योर माइंड विद द शब्द एवरी डे। बाणी रोज क्यों पढ़ते हैं भैन जी, वीर जी? रोज नितनेम जपजी जाप साहिब सवैये चौपे नानक साहिब। मैनू पता आ जपजी साहिब की कहते हैं गुरु नानक। हुण अज इस चीज़ ते तड़क है भैन जी, वीर जी, सारी ये ध्यान नाल सुनियो। आई नो व्हाट्स इन आनंद साहिब। 40 पौड़ियां मैनू याद आ, मैनू पता गुरु अमरदास जी की कह रहे। मैं भाई पिंदरपाल की कथा सुन ली, मैनू सारा कुछ पता आ, ते हुण मैं इनू रोज क्यों पढ़ा? सवाल है ना। Why do I need to read Gurbani every day? I know what's inside. I know what the Guru is saying. ਬਾਣੀ ਤਾਂ ਕਰਕੇ ਰੋਜ਼ ਪੜ੍ਹਦੇ ਹਾਂ, ਇਹਦੇ ਜਵਾਬ ਬਹੁਤ ਨੇ, ਪਰ ਮੈਂ ਇੱਕ ਦੇਣਾ ਹੈ ਜੀ। ਬਾਣੀ ਤਾਂ ਕਰਕੇ ਰੋਜ਼ ਪੜ੍ਹਦੇ ਹਾਂ ਕਿ ਇਹ ਪਾਪੀ ਜਿਹੜਾ ਮਨ ਹੈ, ਕੂੜ ਦੀ ਪਾਲ ਦੇ ਪਿੱਛੇ ਜਿਹੜਾ ਬੈਠਾ ਹੈ ਨਾ, ਇੱਕ ਦਿਨ ਇਸ ਕੂੜ ਦੀ ਪਾਲ ਲੈ ਜਾਵੇ ਤੇ ਮਨ ਸ਼ਬਦ ਦੇ ਵਿੱਚ ਅਭੇਦਤਾ ਪ੍ਰਾਪਤ ਕਰੇ। So that the ਸ਼ਬਦ and the mind, ਸੁਰਤ and ਸ਼ਬਦ, it becomes one. ਇਹ ਗੁਰਸਿੱਖ ਦਾ ਲਕਸ਼ ਹੈ, ਇਹ ਖਾਲਸੇ ਦਾ ਆਦਰਸ਼ ਹੈ। ਕੱਲ ਰਾਤੀ ਵੀ ਮੈਂ ਬੇਨਤੀ ਕੀਤੀ, ਦਿਸ ਇਜ਼ ਡੈਸਟੀਨੇਸ਼ਨ ਆਫ ਖਾਲਸਾ। ਕੱਲ ਰਾਤ ਭਾਈ ਜੱਗਾ ਸਿੰਘ ਸੁਣਿਆ ਨਾ, ਜਿਹੜਾ ਇੱਥੇ ਨਹੀਂ ਪਹੁੰਚਿਆ ਉਹ ਭਾਈ ਜੱਗਾ ਸਿੰਘ ਵਰਗਾ ਨਹੀਂ ਬਣ ਸਕਦਾ। ਮੈਨੂੰ ਕਿਸੇ ਨੇ ਚਪੇੜ ਮਾਰੀ, ਮੈਂ ਤਾਂ ਦੂਸਰਾ ਹੱਥ ਚੱਕਾਂਗਾ। ਹਾਂਜੀ, ਚਲੋ 2 ਚਪੇੜਾਂ ਮਾਰਤੀਆਂ, ਮੈਂ ਹੱਥ ਨਹੀਂ ਚੱਕੇ, ਤੀਸਰੀ ਚਪੇੜ ਤਾਂ ਇਹ ਉੱਠੇਗਾ। ਹਾਂਜੀ, ਹੁਣ ਭਾਈ ਜੱਗਾ ਸਿੰਘ ਵਾਹਿਗੁਰੂ ਕਹਿੰਦੇ ਰਹੇ, ਇੰਨੀ ਮਾਰ ਪਈ, got beaten up so bad and he kept saying ਵਾਹਿਗੁਰੂ। ਇਹ ਸੀਕਰਟ ਹੈ। ਬਾਰੰਬਾਰ ਬਾਰ ਪ੍ਰਭ ਜਪੀਏ ਪੀ ਅੰਮ੍ਰਿਤ ਇਹੋ। what does Guru Arjan Dev Ji say? ਸ਼ਬਦ ਦਾ ਅਭਿਆਸ ਕਰਨਾ ਹੈ। ਅਭਿਆਸ means practice. read Gurbani again and again and again and again. keep reading. ਇਹਦੇ ਤੇ ਲਿਮਿਟ ਨਹੀਂ ਰੱਖਣੀ, ਇਹਨੂੰ ਬਸ ਬਾਰ-ਬਾਰ ਪੜ੍ਹੀ ਜਾਣਾ। keep doing, don't give up.
Don't say, ਵੀਰ ਜੀ ਮੈਨੂੰ ਫਰਕ ਨਹੀਂ ਲੱਗਾ, ਵੀਰ ਜੀ I don't feel a difference, I feel like there's nothing has changed in my life. Don't stop, keep going, ਲੱਗੇ ਰਹੋ। ਕਦੀ ਇਸ ਚੀਜ਼ ਦਾ ਕੋਈ ਪਤਾ ਨਹੀਂ ਕਦੋਂ ਗੁਰੂ ਕਿਰਪਾ ਕਰੇ ਤੇ ਜੀਵਨ ਸਾਰਾ ਬਦਲ ਜਾਵੇ। ਲੱਗੇ ਰਹੋ। This is a great saint. ਇਹਨਾਂ ਦੀ ਇੱਕ ਪੁਸਤਕ ਹੈ ਸੇ ਕਿਨਹੀਆ। ਜੇ ਸਮਾਂ ਮਿਲੇ ਜ਼ਿੰਦਗੀ ਵਿੱਚ ਇੱਕ ਬਾਬਾ ਜੀ ਦੀ ਜੀਵਨੀ ਜ਼ਰੂਰ ਪੜ੍ਹਿਓ। ਰਾਮਪੁਰ ਖੇੜੇ ਇਹਨਾਂ ਦਾ ਪਿੰਡ ਹੈ। ਇੱਕ ਦਿਨ ਇਹਨਾਂ ਕੋਲ ਇੱਕ ਸਿੱਖ ਆਏ ਜਿਨ੍ਹਾਂ ਦਾ ਨਾਮ ਸੀ ਭਾਈ ਵਾਧਵਾ ਸਿੰਘ। ਸੁਣਿਓ, ਭਾਈ ਵਾਧਵਾ ਸਿੰਘ comes to this ਮਹਾਂਪੁਰਖ। ਭਾਈ ਸਾਹਿਬ ਆਣ ਕੇ ਕਹਿਣ ਲੱਗੇ, ਬਾਬਾ ਜੀ ਮੈਂ ਬਹੁਤ ਜਪਜੀ ਸਾਹਿਬ ਦੇ ਪਾਠ ਕਰਦਾ ਆਪਣੇ ਨਿਤਨੇਮ ਤੋਂ ਅਲੱਗਾ। After my ਪੰਜ ਬਾਣੀਆਂ I read a lot of parts of ਜਪਜੀ ਸਾਹਿਬ। You know what he asks ਬਾਬਾ ਜੀ? ਇਹ ਸਵਾਲ ਸਾਡੇ ਸਾਰਿਆਂ ਦਾ ਹੈ। ਜਿਹੜੀ ਸੰਗਤ ਲਾਈਵ ਦੇਖ ਰਹੀ ਹੈ, ਜਿਹੜੀ ਇੱਥੇ ਬੈਠੀ ਹੈ, ਸਾਰੇ ਸੁਣਿਓ। ਸਾਰੇ ਇਹ ਸਵਾਲ ਕਰਦੇ ਆ ਕਿ ਭਾਈ ਸਾਹਿਬ ਜੀ ਕੋਈ ਵੀ ਕਥਾਵਾਚਕ ਆ ਜਾਏ, ਕੋਈ ਸੰਤ ਮਹਾਂਪੁਰਖ ਆ ਜਾਏ, ਸਾਡਾ ਇਹੀ ਸਵਾਲ ਹੈ, ਮੈਨੂੰ ਕਿਵੇਂ ਪਤਾ ਲੱਗੇ ਕਿ ਗੁਰੂ ਗੋਬਿੰਦ ਸਿੰਘ ਤੱਕ ਮੇਰਾ ਜਾਪ ਸਾਹਿਬ ਪਹੁੰਚਿਆ, ਗੁਰੂ ਨਾਨਕ ਸਾਹਿਬ ਤੱਕ ਮੇਰੀ ਜਪਜੀ ਸਾਹਿਬ ਦਾ ਕੀਤਾ ਹੋਇਆ ਪਾਠ ਕਿਵੇਂ ਪਹੁੰਚਿਆ, ਮੈਨੂੰ ਕਿਵੇਂ ਪਤਾ? ਹਾਊ ਡੂ ਆਈ ਨੋ if the part that I read or the simran that I do, how do I know it reaches Guru Sahib? ਇਹ ਬਹੁਤ ਵੈਲਿਡ ਕੁਐਸਚਨ ਹੈ। ਅਭਿਆਸੀ ਇਸ ਚੀਜ਼ ਦਾ ਸਵਾਲ ਕਰਦੇ ਨੇ ਕਿਉਂਕਿ ਉਹਨਾਂ ਨੇ ਗੁਰੂ ਨਾਲ ਮਿਲਾਪ ਕਰਨੇ ਨੇ। ਆਮ ਬੰਦਾ ਨਹੀਂ ਕਰਦਾ। A normal person may not think about this, but a person who wants to meet God, he starts questioning every spiritual thing that he does. Is this really reaching the Guru? ਸ਼ੁਰੂਆਤ ਵਿੱਚ ਅਭਿਆਸੀ ਇਹ ਸਵਾਲ ਕਰਦਾ। ਪਿਆਰਿਓ, ਬਾਬਾ ਜੀ ਕੋਲ ਆਏ ਭਾਈ ਵਾਧਵਾ ਸਿੰਘ, ਸਵਾਲ ਕੀਤਾ। ਇਹੀ ਸਵਾਲ ਬਾਬਾ ਸੋਹਣ ਸਿੰਘ ਜੀ ਨੂੰ ਵੀ ਕੀਤਾ ਗਿਆ। ਮੈਂ ਬੇਨਤੀ ਕਰਾਂ ਆਪਣੇ ਮਲਾਕੇ ਵਾਲੇ ਮਹਾਂਪੁਰਖ ਬਾਬਾ ਹਰਨਾਮ ਸਿੰਘ ਨੂੰ ਸਵਾਲ ਕੀਤਾ, ਬਾਬਾ ਜੀ ਹਾਊ ਡੂ ਆਈ ਨੋ? ਬਾਬਾ ਜੀ ਕਹਿਣ ਲੱਗੇ, ਦੇਖੋ ਆਪਣੇ ਆਪ ਨੂੰ ਜਨਾਇਆ ਨਹੀਂ। ਦੇ ਗੋ ਟੂ ਦ ਹਜ਼ੂਰੀ ਆਫ ਗੁਰੂ ਗ੍ਰੰਥ ਸਾਹਿਬ ਮਹਾਰਾਜ। ਬਾਬਾ ਜੀ ਸੇ ਆਓ ਤੁਸੀਂ ਚੌਰ ਸਾਹਿਬ ਕਰੋ, ਮੈਂ ਅਰਦਾਸ ਕਰਾਂ। ਦੇਖੋ ਗੁਰਸਿੱਖਾਂ ਦਾ ਜੀਵਨ, they don't take credit, they push everything back to ਮਹਾਰਾਜ। ਅਰਦਾਸ ਕੀਤੀ। ਬਾਬਾ ਜੀ ਨੇ ਅਰਦਾਸ ਤੋਂ ਬਾਅਦ ਬਾਬਾ ਜੀ ਬੈਠ ਗਏ, ਅੱਖਾਂ ਬੰਦ ਕਰ ਲਈਆਂ ਤੇ ਗੁਰੂ ਗੋਬਿੰਦ ਸਿੰਘ ਵੱਲ ਧਿਆਨ ਧਰਿਆ। ਅੰਦਰੇ ਅੰਦਰ ਬਾਬਾ ਜੀ was one with God. Guru Gobind Singh ji used to speak with Baba ji. This comes in their life story, Sekinahiya. It's available in English. You can Google it, get a PDF. You don't need to buy it. Just there's a PDF. Read it. It's an excellent book for Gursikhi. Very simple English. ਜ਼ਰੂਰ ਪੜ੍ਹਿਓ ਜੇ ਸਮਾਂ ਮਿਲੇ। ਬਹੁਤ ਹੀ ਵਧੀਆ। ਇਹ ਪੰਜਾਬੀ ਵਿੱਚ ਵੀ ਹੈ, ਅੰਗਰੇਜ਼ੀ ਵਿੱਚ ਵੀ ਹੈ। ਇਹਦੀ ਸਪੈਲਿੰਗ ਬਿਲਕੁਲ ਇੱਦਾਂ ਆ ਜਿੱਦਾਂ ਇੱਥੇ ਲਿਖੀ ਹੈ, Sekinahiya। ਪਿਆਰਿਓ, ਬਾਬਾ ਜੀ ਬੈਠ ਕੇ ਅਰਦਾਸ ਤੋਂ ਬਾਅਦ ਸੁਰਤ ਟਿਕਾਈ, ਗੁਰੂ ਗੋਬਿੰਦ ਸਿੰਘ ਨੂੰ ਯਾਦ ਕੀਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਗਿਵਸ ਦਰਸ਼ਨ। ਅੰਦਰੇ ਅੰਦਰ ਗੱਲਾਂ ਚਲੀਆਂ। ਗੁਰੂ ਗੋਬਿੰਦ ਸਿੰਘ ਕਹਿਣ ਲੱਗੇ, ਹਰਨਾਮ ਸਿਆ ਵਾਧਵਾ ਸਿੰਘ ਨੂੰ ਕਹਿ ਦੇ ਜਦੋਂ ਇਹ ਪਾਠ ਧਿਆਨ ਲਾ ਕੇ ਕਰਦਾ ਆ ਤੇ ਉਹ ਪਾਠ ਮੇਰੇ ਕੋਲ ਪਹੁੰਚਦੇ ਨੇ, ਪਰ ਜਦੋਂ ਇਹ ਧਿਆਨ ਨਾਲ ਪਾਠ ਨਹੀਂ ਕਰਦਾ ਉਹ ਪਾਠ ਮੇਰੇ ਕੋਲ ਨਹੀਂ ਪਹੁੰਚਦੇ। ਗੁਰੂ ਗੋਬਿੰਦ ਸਿੰਘ ਜੀ ਦਾ ਜਵਾਬ, when he reads Gurbani with concentration, that reaches me. ਪਰ ਜਿਹੜੀ ਚੀਜ਼ ਇਹਦੇ ਆਪਣੇ ਮਨ ਨੇ ਨਹੀਂ ਸੁਣੀ ਉਹ ਮੇਰੇ ਕੋਲ ਨਹੀਂ ਪਹੁੰਚਦੀ। ਹੁਣ ਇੱਥੇ ਆਪਣਾ ਮਨ ਨਾਲ ਝਗੜਾ ਹੈ। ਮੈਂ ਕਿੱਦਾਂ ਗੁਰਬਾਣੀ ਪੜ੍ਹਦਾ? ਹਾਊ ਡੂ ਆਈ ਰੀਡ ਗੁਰਬਾਣੀ? ਦਿਸ ਇਜ਼ ਦ ਕੁਐਸਚਨ ਵੀ ਨੀਡ ਟੂ ਆਸਕ। ਸ਼ਬਦ ਦਾ ਅਭਿਆਸ ਕਰਨਾ। ਧਿਆਨ ਇੱਕ ਦਿਨ 'ਚ ਨਹੀਂ ਲੱਗ ਸਕਦਾ। ਧਿਆਨ ਪ੍ਰੈਕਟਿਸ ਕਰ ਕਰਕੇ ਕਿਤੇ ਗੁਰੂ ਕਿਰਪਾ ਕਰੇ ਮਨ ਬਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਵੇ। ਮਨ ਉਦੋਂ ਆਖੇ ਲੱਗਦਾ ਆ when God gives you his perfect glance of grace। ਜਦੋਂ ਪੂਰਨ means perfect grace। ਜਦੋਂ ਪੂਰਨ ਕਿਰਪਾ ਹੁੰਦੀ ਹੈ ਮਨ ਉਦੋਂ ਆਖੇ ਲੱਗਦਾ, ਧਿਆਨ ਫਿਰ ਅੰਦਰ ਜਾਂਦਾ ਹੈ ਪੂਰਨ ਤੌਰ ਤੇ। ਨਹੀਂ ਤੇ ਨਾਰਮਲੀ ਕੀ ਹੁੰਦਾ ਹੈ, ਜਪਜੀ ਸਾਹਿਬ ਸ਼ੁਰੂ ਕੀਤਾ, ਪਤਾ ਉਦੋਂ ਲੱਗਦਾ ਹੈ ਜਦੋਂ ਆਨੰਦ ਸੁਣੋ ਵੱਡ ਜਾਪ ਸਾਹਿਬ ਕਿੱਥੇ ਗਿਆ ਪਤਾ ਨਹੀਂ, ਚੌਪੀ ਸਾਹਿਬ ਕਿੱਥੇ ਗਈ ਪਤਾ ਨਹੀਂ। ਮੈਂ ਆਪਣੀ ਗੱਲ ਕਰ ਰਿਹਾ, ਆਪ ਸਭ ਗੁਰਮੁਖ ਹੋ। ਇਹ ਰਾਜ਼ ਨੇ ਗੁਰਸਿੱਖਾਂ ਦੇ। ਅਗਲੀ ਗੱਲ, 9ਵਾਂ ਹੁਕਮ, ਧਿਆਨ ਸਤ ਸਰੂਪ ਸਤਿਗੁਰੂ ਦਾ ਕਰਨਾ। ਹੁਣ ਇੱਕ ਸਵਾਲ ਹੁੰਦਾ ਹੈ, ਵੀਰ ਜੀ ਜਦੋਂ ਮੈਂ ਸਿਮਰਨ ਕਰਾਂ ਮੈਂ ਧਿਆਨ ਕਿੱਥੇ ਕਰਾਂ? ਕੋਈ ਫੋਟੋ ਵੱਲ ਕਰਾਂ, ਕੋਈ ਗੁਰਦੁਆਰੇ ਦੀ ਕਰਾਂ? where do I place my concentration? ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜਵਾਬ ਦਿੰਦੇ ਨੇ, ਧਿਆਨ ਸਤ ਸਰੂਪ ਸਤਿਗੁਰੂ ਦਾ ਕਰਨਾ। ਮਹਾਰਾਜ ਸੇਸ ਗੁਰਬਾਣੀ ਵਿੱਚ ਇਹਦਾ ਜਵਾਬ ਆਉਂਦਾ ਹੈ, ਧੁਨ ਮੈਂ ਧਿਆਨ ਮੈਂ ਜਾਣਿਆ ਗੁਰਮੁਖ
ਅਕਥ ਕਹਾਣੀ। When you read ਵਾਹਿਗੁਰੂ, you listen to it. That's all. Question closed. ਜਦੋਂ ਮੈਂ ਵਾਹਿਗੁਰੂ ਕਹਿੰਦਾ ਆ, ਮੈਨੂੰ ਆਪਣੇ ਕੰਨਾਂ ਨਾਲ ਮੇਰੀ ਆਪਣੀ ਆਵਾਜ਼ ਸੁਣਨੀ ਚਾਹੀਦੀ, ਮੇਰਾ ਧਿਆਨ ਉੱਧਰ ਜਾਵੇ। ਧੁਨ ਮੈਂ ਧਿਆਨ ਮੈਂ ਜਾਣਿਆ। ਜਿਵੇਂ ਜਿਵੇਂ ਮੇਰਾ ਅਭਿਆਸ ਵਧੇਗਾ, ਮੇਰੀ ਸੁਰਤੀ ਟਿਕਦੀ ਜਾਵੇਗੀ। ਬਾਣੀ ਕੀ ਕਹਿੰਦੀ ਹੈ? ਧਿਆਨ ਤਰੋ ਤੇ ਕੋ ਮਨ ਮੈਂ, ਜਿਹ ਕੋ ਅਮਿਤੋਜ ਸਵੈ ਜਗ ਛਾਇਓ। ਗੁਰੂ ਗੋਬਿੰਦ ਸਿੰਘ ਮਹਾਰਾਜ ਦਸਮ ਬਾਣੀ ਚ ਕਹਿੰਦੇ ਨੇ, ਉਹਦਾ ਧਿਆਨ ਤਰ ਉਸ ਵਾਹਿਗੁਰੂ ਦਾ ਜੋ ਸਾਰੇ ਬ੍ਰਹਮੰਡਾਂ ਪ੍ਰਿਥਵੀ ਇਤਿਆਦਿਕ ਵਿੱਚ ਪ੍ਰਕਾਸ਼ਮਾਨ ਹੈ। ਅੱਗੇ, ਗੁਰ ਕੀ ਮੂਰਤ ਮਨ ਮੈਂ ਧਿਆਨ। ਗੁਰ ਦੀ ਮੂਰਤ, meditate on the image of the Guru. What is the image of the Guru? Shabad. Shabad has no form. Shabad is tuni. ठीक है? Shabad, when you read it, it is in written form. But what Shabad is, essentially it is tuni. Tuni means voice. ਆਵਾਜ਼ ਜਿਹੜੀ ਆਪਾਂ ਨੂੰ, ਮੈਂ ਬਹੁਤ ਸਿੰਪਲ ਭਾਸ਼ਾ 'ਚ ਇਹਦੀ ਕਥਾ ਬਹੁਤ ਲੰਬੀ ਹੋ ਸਕਦੀ ਹੈ। I'm just explaining to you in simple forms ਕਿਉਂਕਿ I have so much to cover. ਧੁਨ ਮੈਂ ਧਿਆਨ, ਸਤਿਗੁਰੂ ਕਹਿੰਦੇ ਨੇ, ਗੁਰ ਕੈ ਸ਼ਬਦ ਮੰਤਰ ਮਨ ਮਾਨ। Accept and focus on the Guru's ਮੰਤਰ। ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਈ। ਵਾਹਿਗੁਰੂ is ਗੁਰ ਮੰਤਰ, and when you chant that, focus on the sound, ਵਾਹਿਗੁਰੂ ਵਾਹਿਗੁਰੂ। Listen to your own voice. That's the secret. ਗੁਰ ਮੂਰਤ ਗੁਰ ਸ਼ਬਦ ਹੈ। ਹਾਏ, ਭਾਈ ਗੁਰਦਾਸ ਜੀ ਨੇ ਸਿੱਧੀ ਗੱਲ ਕਹਿਤੀ, ਕੋਈ ਸਵਾਲ ਹੀ ਨਾ ਕਰੇ। ਗੁਰੂ ਦੀ ਮੂਰਤ ਕਿਹੜੀ ਹੈ? ਕੋਈ ਫੋਟੋ? ਗੁਰ ਮੂਰਤ ਗੁਰ ਸ਼ਬਦ ਹੈ, ਸਾਧ ਸੰਗਤ ਸਮਸਰ ਪਰਵਾਣਾ। ਭਾਈ ਗੁਰਦਾਸ ਜੀ says, what is the form of the Guru? It is the ਸ਼ਬਦ। ਕੋਈ ਸ਼ੰਕਾ ਨਹੀਂ ਰਿਹਾ। ਅਗਲੀ, ਦਸਵਾਂ ਹੁਕਮ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣਾ। There's no other Guru for you apart from Guru Granth Sahib Maharaj. ਇਹ ਆਖਰੀ ਬਚਨ ਨੇ ਸਤਿਗੁਰੂ ਜੀ ਦੇ ਨੰਦੇੜ। ਭਾਈ ਨੰਦ ਲਾਲ ਜੀ ਬੈਠੇ। ਭਾਈ ਨੰਦ ਲਾਲ ਜੀ asks, Maharaj, I love you. And ਭਾਈ ਨੰਦ ਲਾਲ deserves to say that because he truly loved Guru Gobind Singh ji. ਭਾਈ ਨੰਦ ਲਾਲ ਜੀ ਨੇ ਦਿਲੋਂ ਪਿਆਰ ਕੀਤਾ। ਅੱਜ ਰਾਤ ਸ਼ਾਇਦ ਭਾਈ ਨੰਦ ਲਾਲ ਜੀ ਦੀ ਆਪਾਂ ਗਜ਼ਲ ਪੜਾਂਗੇ ਜੀ ਕੀਰਤਨ ਵਿੱਚ। ਮੇਰਾ ਬਹੁਤ ਪਿਆਰ ਹੈ ਭਾਈ ਸਾਹਿਬ ਜੀ ਦੀਆਂ ਗਜ਼ਲਾਂ ਨਾਲ। ਭਾਈ ਸਾਹਿਬ ਜੀ ਨਾ ਗਜ਼ਲਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਬਾਰੇ ਇੱਦਾਂ ਲਿਖਦੇ ਜਿਵੇਂ ਇੱਕ ਪ੍ਰੇਮਿਕਾ ਆਪਣੇ ਮਾਸ਼ੂਕ ਬਾਰੇ ਲਿਖਦਾ ਹੈ। You know the romantic type of love? Bhai Nandalal writes about Guru Gobind Singh Ji's eyebrows. Bhai Nandalal ji describes Maharaj's eyelashes. Bhai Nandalal describes Maharaj's rosy red cheeks, the way Shakespeare describes the love of his life. Bhai Nandalal talks about the lips of Guru Gobind Singh Ji. Bhai Nandalal ji speaks about the arms, the roop of Guru Gobind Singh Ji Maharaj. Just like how two people in love, they get so madly in love, they praise each other's beauty. Bhai Nandalal ji speak. ਕਦੇ ਇਹ ਵੀ ਇੱਕ ਵਿਸ਼ਾ ਹੈ, ਪਰ ਅੱਜ ਤੇ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਤੱਕ ਪਹੁੰਚਿਆ ਨਹੀਂ ਜਾਂਦਾ। ਗਜ਼ਲਾਂ ਤੱਕ ਤਾਂ ਆਪਾਂ ਕਿਵੇਂ ਪਹੁੰਚਾਂਗੇ ਜੀ? ਚਾਹੀਦਾ ਤੇ ਇਹ ਸੀ ਕਿ ਸਾਰਾ ਕੁਝ ਆਪਾਂ ਪੜ੍ਹੀਏ, ਗਜ਼ਲਾਂ ਵੀ, ਵਾਰਾਂ ਵੀ, ਦਸਮ ਗੁਰੂ ਗ੍ਰੰਥ ਸਾਹਿਬ ਬਾਣੀ, ਕਿੰਨੀ ਬਾਣੀ ਹੈ ਜੀ, ਪਰ ਸਾਡੇ ਕੋਲ ਅੱਜ ਸਮਾਂ ਨਹੀਂ ਹੈਗਾ। ਇਫ ਯੂ ਐਵਰ ਹੈਵ ਟਾਈਮ, ਗੁਰੂ ਕਿਰਪਾ ਕਰੇ ਅੱਜ ਰਾਤ ਜ਼ਰੂਰ, ਮੇਰੀ ਭਾਵਨਾ ਹੈ ਇੱਕ ਗਜ਼ਲ ਆਪ ਜੀਆਂ ਦੇ ਨਾਲ ਆਪਾਂ ਸਾਰਿਆਂ ਨੇ ਪੜ੍ਹਨਾ ਹੈ। ਟੂ ਲੁੱਕ ਐਟ ਭਾਈ ਨੰਦ ਲਾਲ। ਪਿਆਰਿਓ, ਭਾਈ ਨੰਦ ਲਾਲ ਆਸਕਸ, ਰੋਂਦਿਆਂ ਹੋਇਆਂ ਨਾ ਭਾਈ ਨੰਦ ਲਾਲ ਨੇ ਸਵਾਲ ਕੀਤਾ, ਕਹਿਣ ਲੱਗੇ, ਮਹਾਰਾਜ ਤੁਸੀਂ ਚਲੇ ਜਾਣਾ, ਮੈਨੂੰ ਇਸ ਸਰੂਪ ਦੇ ਦਰਸ਼ਨ ਨਹੀਂ ਹੋਣੇ, ਮੈਨੂੰ ਦੱਸੋ, ਹਾਊ ਕੈਨ ਆਈ ਸਟਿਲ ਕੰਟੀਨਿਊ ਸੀਇੰਗ ਯੂ? ਭਾਈ ਨੰਦ ਲਾਲ ਜੀ ਦਾ ਸਵਾਲ ਦੇਖਿਆ, ਮਹਾਰਾਜ ਨੇ ਦੇਖਿਆ ਅੰਦਰੋਂ ਹਿਰਦਾ ਪ੍ਰੇਮ ਨਾਲ ਭਰਿਆ, ਪੂਰਨ ਪ੍ਰੇਮ ਪ੍ਰਤੀਤ ਸਜੈ। ਮਹਾਰਾਜ ਕਹਿਣ ਲੱਗੇ ਕਿ ਮੇਰੇ 3 ਰੂਪ ਨੇ। ਇੱਕ ਦੋਹਰਾ ਹੈ, ਭਾਈ ਨੰਦ ਲਾਲ ਜੀ ਨੇ ਲਿਖਿਆ ਹੈ ਇਸ ਨੂੰ। ਭਾਈ ਨੰਦ ਲਾਲ ਜੀ ਇਸ ਰਿਟਨ ਅਬਾਊਟ ਦਿਸ, ਇਹ ਪੜ੍ਹਿਓ। ਭਾਈ ਨੰਦ ਲਾਲ ਜੀ ਕਹਿੰਦੇ ਨੇ, 3 रूप है मोहे को सुनो नंद चित लाए। Listen very carefully Nandlal, I have 3 forms. ਮੇਰੇ 3 ਰੂਪ ਨੇ, ਤੂੰ ਇਸ ਰੂਪ ਨੂੰ ਲੋਚਦਾ ਹੈ, ਸੱਚ ਜਾਨੀ ਮੇਰੇ 3 ਰੂਪ ਨੇ। You're craving for my physical appearance, but I have 3 forms. ਮਹਾਰਾਜ ਕਹਿੰਦੇ ਨੇ, ਨਿਰਗੁਣ ਸਰਗੁਣ ਗੁਰ ਸ਼ਬਦ
कहो तो हे समझाए। I have the formless form, I have the physical form, and then I have the Shabad as my form. These are my three forms. Nirgun, ਜਿਹੜਾ ਅੱਖਾਂ ਤੋਂ ਉਲੇਖ ਹੈ, ਸਰਗੁਣ ਜਿਸ ਦੇ ਅੰਦਰ ਸਾਰੇ ਗੁਣ ਨੇ, ਅੱਖਾਂ ਦੇ ਅੱਗੇ ਦੀਦਾਰ ਹੁੰਦੇ ਨੇ, ਤੇ ਗੁਰ ਸ਼ਬਦ, ਸ਼ਬਦ ਵੀ ਮੇਰਾ ਤੀਸਰਾ ਰੂਪ ਹੈ। ਨੰਦ ਲਾਲ ਤੂੰ ਬਸ ਜ਼ਿਕਰ ਕਰ, ਤੂੰ ਕਿਹੜੇ ਰੂਪ ਦੇ ਦਰਸ਼ਨ ਕਰਨੇ ਨੇ। ਲੁੱਕ ਐਟ ਦ ਬਿਊਟੀ। ਅੱਜ ਵੀ ਜੇ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਕਰਨੇ ਤਾਂ ਆਪਾਂ ਕਰ ਸਕਦੇ ਹਾਂ, ਅੱਜ ਵੀ ਕਰ ਸਕਦੇ ਹਾਂ। ਅੱਗੇ ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਰੋਜ਼ ਆਪਾਂ ਪੜ੍ਹਦੇ ਹਾਂ। ਮੈਂ ਅੱਗੇ ਜਾਵਾਂ। ਆ ਕੌਣ ਨੇ? ਮਹਾਂਪੁਰਖ। ਬਾਬਾ ਬੋਲੋ ਜੀ, ਮੈਨੂੰ ਨਿਰਾਸ਼ ਨਾ ਕਰਿਓ। ਜੇ ਸਾਨੂੰ ਪਤਾ ਨਹੀਂ ਇਹ ਕੌਣ ਹੈ ਤਾਂ ਮੈਨੂੰ ਨਹੀਂ ਪਤਾ, ਮੈਂ ਜਾਂ ਤੇ ਫਲਾਈਟ ਲੈ ਕੇ ਚਲਿਆ ਜਾਵਾਂ, ਮੈਨੂੰ ਨਹੀਂ ਪਤਾ ਮੇਰਾ ਸਿੰਗਾਪੁਰ ਆਉਣ ਦਾ ਫਾਇਦਾ ਹੈ ਕਿ ਨਹੀਂ। ਆ ਕੌਣ ਨੇ ਮਹਾਂਪੁਰਖ? ਸੰਤ ਬਾਬਾ, ਇੱਧਰੋਂ ਜੇ ਆਵਾਜ਼ ਆਈ ਹੈ ਜੀ, ਇੱਧਰੋਂ ਨਹੀਂ ਆਈ। ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ। ਸੁਣਿਓ, ਇਹ ਮੈਂ ਕਈ ਵਾਰ ਮਲੇਸ਼ੀਆ ਸਾਖੀ ਸਾਂਝੀ ਕੀਤੀ ਹੈ, ਮੈਂ ਅੱਜ ਸਿੰਗਾਪੁਰ ਪਹਿਲੀ ਵਾਰੀ ਕਰਨੀ ਹੈ। ਬਾਬਾ ਅਤਰ ਸਿੰਘ ਜੀ ਕੋਲ ਇੱਕ ਵਾਰੀ ਇੱਕ ਬੰਦਾ ਆਇਆ, ਉਹ ਪਤਾ ਕੀ ਕਹਿਣ ਲੱਗਾ? ਗੁੱਸਾ ਕੀਤਾ। ਹੀ ਕਮਸ ਐਂਡ ਸਕੋਲਸ ਬਾਬਾ ਅਤਰ ਸਿੰਘ। ਪਤਾ ਕੀ ਕਹਿਣ ਲੱਗਾ? ਬਾਬਾ ਜੀ ਤੁਸੀਂ ਸਿੱਖ ਪਖੰਡ ਕਰਦੇ ਹੋ। ਬਾਬਾ ਜੀ ਯੂ ਗਾਇਜ਼ ਯੂ ਡੂ ਪਖੰਡ। ਬਾਬਾ ਜੀ ਸੇਜ਼ ਕਿਉਂ ਭਾਈ? ਤੁਸੀਂ ਪੜ੍ਹਦੇ ਆ ਗੁਰੂ ਗ੍ਰੰਥ ਜੀ ਮੰਨਿਓ ਪ੍ਰਗਟ। what does that mean? ਆ ਦੇਖੋ, ਪ੍ਰਗਟ ਗੁਰਾਂ ਕੀ ਦੇ। ਪ੍ਰਗਟ means it is rightfully all the light of the 10 gurus, it is right in front of you in the physical form. De means body. ਹਾਂਜੀ, ਪ੍ਰਗਟ ਜਿਹੜੀ ਅੱਖਾਂ ਦੇ ਸਾਹਮਣੇ ਪ੍ਰਗਟ ਹੈ, ਗੁਰਾਂ ਕੀ ਦੇ। ਦੇ means body. ਮਹਾਰਾਜ ਜੀ ਦਾ ਇਹ ਜਿਹੜਾ ਬਚਨ ਸੀ, ਉਹ ਆਣ ਕੇ ਤੇ ਉਦਾਸੀ ਸੰਪਰਦਾ ਤੋਂ ਇਹਨੇ ਆਣ ਕੇ ਤੜਕ ਕੀਤੀ। ਕਹਿਣ ਲੱਗਾ ਬਾਬਾ ਅਤਰ ਸਿੰਘ ਨੂੰ, ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਖਲੋ ਕੇ ਸੰਗਤਾਂ ਪੜ੍ਹਦੀਆਂ ਨਾ, ਗੁਰੂ ਗ੍ਰੰਥ ਜੀ ਮਾਨਿਓ, ਕਹਿੰਦੇ ਪਖੰਡ ਹੈ। ਬਾਬਾ ਜੀ ਕਹਿੰਦੇ ਕਿਉਂ? ਕਹਿੰਦੇ you are saying that Guru Granth Sahib Maharaj has a physical body. Pragat Gura ki de, he has no body. ਬਾਬਾ ਜੀ ਕਹਿਣ ਲੱਗੇ ਕਿਉਂ ਨਹੀਂ ਹੈ ਬੋਡੀ, ਕਿਉਂ ਨਹੀਂ ਦੇ ਹੈ? ਪਤਾ ਕੀ ਕਹਿਣ ਲੱਗੇ? ਕਹਿੰਦੇ ਦੇ ਜਿਹੜੀ ਹੈ ਇਹ ਸਵਾਸ ਲੈਂਦੀ ਹੈ, ਇੱਕ ਸਵਾਸ ਅੰਦਰ ਜਾਂਦਾ ਹੈ, ਦੂਸਰਾ ਬਾਹਰ ਜਾਂਦਾ ਹੈ, ਤਾਂ ਦੇ ਚੱਲਦੀ ਹੈ। This body, it is operational as long as the breaths are going in and out. When the breathing ceases, the body dies. ਬਾਬਾ ਜੀ ਤੁਹਾਡਾ ਗੁਰੂ ਗ੍ਰੰਥ ਸਾਹਿਬ ਕਿਹੜਾ ਸਾਹ ਲੈਂਦਾ ਆ? How can you call him a body? He doesn't breathe. ਬਾਬਾ ਅਤਰ ਸਿੰਘ ਜੀ ਚੁੱਪ ਹੋ ਗਏ। This is a huge question. ਚੁੱਪ ਹੋ ਗਏ। Just like ਬਾਬਾ ਹਰਨਾਮ ਸਿੰਘ, ਬਾਬਾ ਅਤਰ ਸਿੰਘ ਜੀ takes the path of humility. ਕਹਿਣ ਲੱਗੇ ਤੁਸੀਂ ਚੌਰ ਸਾਹਿਬ ਕਰੋਗੇ 2 ਮਿੰਟ? ਉਹ ਚੌਰ ਸਾਹਿਬ ਤੇ ਗਿਆ। ਬਾਬਾ ਅਤਰ ਸਿੰਘ ਨੇ ਖੜ ਕੇ ਤੇ ਬਾਜਾਂ ਵਾਲੇ ਵੱਲ ਅਰਦਾਸ ਕੀਤੀ। ਕਹਿੰਦੇ ਬਾਬਾ ਜੀ ਤੁਹਾਡੇ ਨਿਮਾਣੇ ਸੇਵਕ ਨੂੰ ਅੱਜ ਤਗੜਾ ਸਵਾਲ ਆਇਆ ਹੈ, ਮੇਰੀ ਲਾਜ ਰੱਖਿਓ। ਬਾਬਾ ਜੀ I am without honor. I have been asked a difficult question. Can you please preserve my honor and prove that you're a living, breathing body? ਬਾਬਾ ਅਤਰ ਸਿੰਘ ਦੀ ਹੁਣ ਗੱਲ ਗੁਰੂ ਗੋਬਿੰਦ ਸਿੰਘ ਕਿਵੇਂ ਨਾ ਸੁਣੇ, ਜਿਨ੍ਹਾਂ ਨੇ 1.25 ਲੱਖ ਪਾਠ ਜਪਜੀ ਸਾਹਿਬ ਦਾ ਗੋਦਾਵਰੀ ਦੇ ਕੰਢੇ ਕੀਤਾ। ਪਿਆਰਿਓ, ਬਾਬਾ ਅਤਰ ਸਿੰਘ ਜੀ ਸੈਟ ਡਾਊਨ। ਅਰਦਾਸ ਤੋਂ ਬਾਅਦ ਨਾ ਮਹਾਰਾਜ ਗੁਰੂ ਗ੍ਰੰਥ ਸਾਹਿਬ ਦੇ ਥੱਲੇ ਅੱਗੇ ਬਹਿ ਗਏ। ਬਾਬਾ ਜੀ ਨੇ ਉਹਨੂੰ ਸੱਦਿਆ, ਚੌਰ ਸਾਹਿਬ ਰੱਖ ਕੇ ਇੱਧਰ ਆ, ਇੱਥੇ ਬਹਿ। ਦੋਵੇਂ ਬਹਿ ਗਏ। ਬਾਬਾ ਜੀ ਨੇ ਅੱਖਾਂ ਬੰਦ ਕੀਤੀਆਂ। ਥੋੜ੍ਹੇ ਸਮੇਂ ਬਾਅਦ ਬਾਬਾ ਜੀ ਨੇ ਅੱਖਾਂ ਖੋਲ੍ਹੀਆਂ। ਕਹਿੰਦੇ ਗੁਰੂ ਗ੍ਰੰਥ ਸਾਹਿਬ ਵੱਲ ਦੇਖ। ਲੁੱਕ ਐਟ ਗੁਰੂ ਗ੍ਰੰਥ ਸਾਹਿਬ ਮਹਾਰਾਜ। ਦਿਸ ਸਟੋਰੀ comes in the life of ਬਾਬਾ ਅਤਰ ਸਿੰਘ ਜੀ। ਜੇ ਕਿਤੇ ਆਪ ਜੀ ਮਸਤੂਆਣਾ ਸਾਹਿਬ ਜਾਓਗੇ ਨਾ, ਉੱਥੇ ਬਾਬਾ ਜੀ ਦੀ ਜੀਵਨੀ ਮਿਲਦੀ ਹੈ ਪ੍ਰੋਪਰ। ਉਹ ਛੋਟੀ ਵਾਲੀ ਕਿਤਾਬ ਨਹੀਂ, ਉਹਦੇ 2 ਭਾਗ ਨੇ। there are 2 volumes. read the 2 volume. ਆਪਾਂ ਕੀ ਕਰਦੇ ਹਾਂ, ਛੋਟੀ ਜਿਹੀ ਜਿਹੜੀ ਸਭ ਤੋਂ ਪਤਲੀ ਪੁਸਤਕ ਹੈ ਨਾ, ਉਹ ਲੱਭਦੇ ਹਾਂ ਸੰਖੇਪ ਤੌਰ 'ਤੇ, ਮੈਨੂੰ ਸਭ ਕੁਝ ਛੇਤੀ ਛੇਤੀ ਪਤਾ ਲੱਗ ਜਾਵੇ, ਪਰ ਮਿਹਨਤ ਨਹੀਂ ਜੀ ਮੈਂ ਕਰਨੀ। ਪਰ ਇਹਦੇ 2 ਭਾਗ ਨੇ, ਉੱਥੇ ਇਹ ਸਾਖੀ ਦਰਜ ਹੈ। ਬਾਬਾ ਅਤਰ ਸਿੰਘ ਜੀ sits him close. ਬਾਬਾ ਜੀ says look at ਗੁਰੂ ਗ੍ਰੰਥ ਸਾਹਿਬ ਮਹਾਰਾਜ। ਜਦੋਂ ਉਹਨੇ ਅੱਖਾਂ ਚੁੱਕੀਆਂ ਨਾ, ਬਾਬਾ ਅਤਰ ਸਿੰਘ ਜੀ ਰੋ ਰਹੇ, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਰਮਾਲਾ ਥੋੜ੍ਹਾ ਜਿਹਾ ਉੱਪਰ ਜਾਂਦਾ ਹੈ, ਥੱਲੇ ਜਾਂਦਾ ਹੈ, ਉੱਪਰ ਜਾਂਦਾ ਹੈ, ਜਿਵੇਂ ਆਪਣਾ ਕੋਈ ਸਰੀਰ ਸਵਾਸ ਲੈਂਦਾ ਹੈ। ਪਿਆਰਿਓ,
ਸਤਿਗੁਰ ਜਾਗਤਾ ਹੈ ਦਿਓ। If you treat him as a living guru, he shows you that he's living. But if you treat him as a book, holy book ਕਹਿ ਕੇ ਤੇ ਆਪਾਂ ਸਿਆਪਾ ਜਿਹਾ ਪਰੇ ਕੀਤਾ ਹੋਇਆ ਨਾ ਵੀ ਹੋਲੀ ਬੁੱਕ ਹੈ ਜੀ, ਗਿਆਨ ਦਾ ਕੇਂਦਰ ਹੈ। ਕਿੰਨਾ ਕੁਝ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਕਹਿੰਦੇ, ਪਰ ਗੁਰੂ ਗ੍ਰੰਥ ਸਾਹਿਬ ਕਦੀ ਨਹੀਂ ਕਿਸੇ ਨੂੰ ਕੁਝ ਕਹਿੰਦੇ, ਕਦੀ ਵੀ ਕਿਸੇ ਨੂੰ ਨਹੀਂ ਕੁਝ ਕਹਿੰਦੇ। ਮਹਾਰਾਜ ਅਡੋਲ ਤਖਤ ਦੇ ਬੈਠੇ ਸਾਰਿਆਂ ਨੂੰ ਗੱਲ ਨਾਲ ਲਾਉਂਦੇ ਪਏ। ਗੁਰੂ ਗ੍ਰੰਥ ਸਾਹਿਬ ਵਰਗਾ ਗੁਰੂ ਨਹੀਂ ਮਿਲਣਾ। If I were to ask you, what is the characteristic of Guru Granth Sahib? He doesn't judge anyone. He's just sitting there giving darshan to everyone. That's how Guru Granth Sahib Maharaj is. ਇੰਨਾ ਪਿਆਰ। ਕਦੀ ਹੈਗਾ ਤਾਂ ਕੋਈ ਆਇਆ ਪਾਪੀ ਮਹਾਰਾਜ ਤਖਤ ਤੋਂ ਅਲੋਪ ਹੋ ਗਏ, ਮੈਂ ਨਹੀਂ ਦਰਸ਼ਨ ਦੇਣੇ। ਉਹ ਬੈਠੇ ਨੇ, ਕੋਈ ਬੱਚਾ ਆ ਗਿਆ, ਬੱਚੀ ਆ ਗਈ, ਚੌਰ ਪੁੱਠੀ ਸਿੱਧੀ ਕੀਤੀ, ਕਿਸੇ ਨੂੰ ਨਹੀਂ ਕੁਝ ਕਹਿੰਦੇ। ਇਹ ਗੁਰੂ ਗ੍ਰੰਥ ਸਾਹਿਬ ਦੀ ਵਡਿਆਈ ਹੈ। ਇਹਨੂੰ ਇੱਦਾਂ ਦੇਖੀਏ ਤੇ ਪਿਆਰ ਬਣਦਾ ਹੈ। ਗ੍ਰੰਥ ਪੁਸਤਕ ਵਾਂਗੂ ਦੇਖਾਂਗੇ ਤੇ ਅੰਦਰੋਂ ਸੁੱਕੇ ਰਹਿ ਜਾਵਾਂਗੇ। ਇਟਸ ਯੋਰ ਚੋਇਸ, ਇਟਸ ਹਾਊ ਯੂ ਪਰਸੀਵ ਦ ਗੁਰੂ। ਅੱਗੇ 11ਵਾਂ ਹੁਕਮ, ਸਭ ਕਾਰਜਾਂ ਦੇ ਆਰੰਭ ਵੇਲੇ ਅਰਦਾਸ ਕਰਨੀ। ਗੁਰੂ ਗ੍ਰੰਥ ਸਾਹਿਬ ਵੀ ਇਹੀ ਅਗਵਾਹੀ ਦਿੰਦੇ ਨੇ। ਮਹਾਰਾਜ ਟੈਲਸ ਦ ਸੇਮ ਥਿੰਗ। ਅਰਦਾਸ ਜਿਹੜੀ ਹੈ ਇਹ ਕਿਹੜੇ ਸ਼ਬਦਾਂ ਤੋਂ ਬਣੀ ਹੈ, ਮੈਂ ਥੋੜਾ ਜਿਹਾ ਜ਼ਿਕਰ ਕਰਾਂ। ਇਟ ਇਜ਼ ਬਿਲੀਵਡ ਦੈਟ ਦ ਵਰਡ ਅਰਦਾਸ ਇਟ ਕਮਸ ਫਰਮ ਆਈਦਰ ਪਰਸ਼ੀਅਨ ਔਰ ਸੰਸਕ੍ਰਿਤ। ਜੇ ਫਾਰਸੀ ਦੇ ਇਹਦੇ ਅਰਥ ਕਰਾਂਗੇ ਤਾਂ ਬਣਦਾ ਆ ਅਰਜ਼ ਦਾਸ਼ਟ। ਅਰਜ਼ ਦੇ ਅਰਥ ਨੇ ਬੇਨਤੀ, ਦਾਸ਼ਟ ਦੇ ਅਰਥ ਨੇ ਅੱਗੇ ਰੱਖਣੀ। ਆਪਣੇ ਹਿਰਦੇ ਦੀ ਜਿਹੜੀ ਬੇਨਤੀ ਹੈ, ਹਿਰਦੇ ਦਾ ਤਰਲਾ ਹੈ, ਉਹ ਵਾਹਿਗੁਰੂ ਦੇ ਅੱਗੇ ਰੱਖਣਾ, ਇਹਨੂੰ ਅਰਦਾਸ ਕਹਿੰਦੇ ਨੇ। ਧਿਆਨ ਦਿਓ, this is what the word ਅਰਦਾਸ means। ਸਾਰੀ ਉਮਰ ਅਸੀਂ ਕਹਿੰਦੇ ਅਰਦਾਸ ਕਰਨੀ, ਸਾਨੂੰ ਪਤਾ ਹੀ ਨਹੀਂ ਅਰਦਾਸ ਦੀ ਮੀਨਿੰਗ। ਅਰਦਾਸ ਅਰਜ਼ ਦਾਸ਼ਟ ਪਰਸ਼ੀਅਨ ਫਾਰਸੀ, ਆਪਣੇ ਹਿਰਦੇ ਦੀ ਫਰਿਆਦ ਖੋਲ ਕੇ ਤੇ ਗੁਰੂ ਅੱਗੇ ਰੱਖਣੀ। ਤੇ ਸੰਸਕ੍ਰਿਤ ਦਾ ਜਿਹੜਾ ਅਰਥ ਹੈ ਇਹ ਬਣਦਾ ਆ ਅਰਦੰ ਆਸ। ਅਰਦੰ ਆਸ ਇਹਦੇ ਅਰਥ ਬਣਦੇ ਨੇ ਮੁਰਾਦ ਮੰਗਣ ਦੀ ਕਿਰਿਆ, ਅੰਦਰਲਿਆਂ ਫੁਰਨਿਆਂ ਨੂੰ ਮੰਗਣਾ। The art of asking for what your mind desires. That's the meaning in Sanskrit. ਧਿਆਨ ਦਿਓ, no one's going to tell you these things because we have turned coming to Gurdwara into a ritual. ਮੈਨੂੰ 2 ਦਿਨ ਪਹਿਲਾਂ ਇੱਕ ਮੈਸੇਜ ਆਈ, ਮਲੇਸ਼ੀਆ ਦੀ ਕੋਈ ਸੰਗਤ ਸੀ, ਕਹਿਣ ਲੱਗੇ ਵੀਰ ਜੀ ਤੁਸੀਂ ਕਾਫੀ ਸਮੇਂ ਚ ਉੱਥੇ ਕਥਾ ਨਹੀਂ ਕੀਤੀ। ਮੈਂ ਕਿਹਾ ਅਸੀਂ ਥੋੜਾ ਬਿਜ਼ੀ ਹਾਂ ਤੇ ਮੇਰੇ ਫੋਨ 'ਚ ਪਈ ਹੈ, ਜੇ ਕਿਸੇ ਨੇ ਦਰਸ਼ਨ ਕਰਨੇ, ਮੈਂ ਕੋਈ ਐਵੇਂ ਗੱਲਾਂ ਨਹੀਂ ਸੁਣਾ ਰਿਹਾ। ਭੈਣ ਜੀ ਕਹਿਣ ਲੱਗੇ ਵੀਰ ਜੀ ਅਸੀਂ ਗੁਰਦੁਆਰੇ ਜਾਂਦੇ ਆ ਨਾ, ਜਦੋਂ ਐਸੀ ਕੋਈ ਗੱਲ ਸਾਨੂੰ ਗੁਰੂ ਦੀ ਨਹੀਂ ਦੱਸਦਾ, ਮੈਨੂੰ ਇੱਦਾਂ ਲੱਗਦਾ ਮੈਂ ਕੋਈ ਰਿਚੁਅਲ ਕਰਕੇ ਤੇ ਮੈਂ ਘਰੇ ਆ ਗਈ ਹਾਂ। ਮੈਂ ਕੀਰਤਨ 'ਚ ਬੈਠਦੀ ਹਾਂ, ਮੈਨੂੰ ਸਮਝ ਨਹੀਂ, ਕਥਾ ਪੰਜਾਬੀ 'ਚ ਹੁੰਦੀ ਹੈ, ਮੈਨੂੰ ਉਹਦੀ ਵੀ ਨਹੀਂ ਸਮਝ, ਮੈਂ ਬਸ ਖੜ ਕੇ ਤੇ ਗਿਆਨੀ ਅਰਦਾਸ ਕਰਦਾ, ਮੈਂ ਵੇਟ 'ਚ ਮੈਨੂੰ ਕਦੋਂ ਗੱਫਾ ਮਿਲੇ ਤੇ ਮੈਂ ਘਰ ਨੂੰ ਜਾਵਾਂ। ਮੈਨੀ ਪੀਪਲ ਆਰ ਲਾਈਕ ਦੈਟ। ਸਾਰੇ ਨਹੀਂ ਉੱਥੇ ਜੁੜੇ। ਕੀ ਆਖੀਏ, ਤਰ੍ਹਾਂ ਤਰ੍ਹਾਂ ਦੇ ਜਗਿਆਸੂ ਵੀ ਹੁੰਦੇ ਨੇ, ਭਾਂਬਰ ਵੀ ਹੁੰਦੇ ਨੇ, ਤਰ੍ਹਾਂ ਤਰ੍ਹਾਂ ਦੇ ਹੁੰਦੇ ਨੇ। Some are just waiting for the day. So ਪਿਆਰਿਓ, ਅਰਦਾਸ is direct communication with God. ਕੀਤਾ ਲੋੜੀਏ ਕੰਮ, ਪੜੋ ਜੀ, ਕੀਤਾ ਲੋੜੀਏ ਕੰਮ। ਮਹਾਰਾਜ ਕਹਿੰਦੇ ਨੇ ਜਿਹੜਾ ਵੀ ਕੰਮ ਕਰਨਾ ਗੁਰੂ ਨੂੰ ਦੱਸ ਕੇ ਕਰੀ। ਮੈਂ ਨਾ when I was 15 ਸਾਡੇ ਘਰ ਉੱਥੇ 2 ਗੁਰਸਿੱਖ ਆਏ। ਮੈਨੂੰ ਇੱਕ ਉਹਨਾਂ ਦੀ ਗੱਲ ਬਹੁਤ ਪਿਆਰੀ ਲੱਗੀ। ਉਹ ਪਹਿਲੇ ਦਿਨ ਆਏ, at night we wanted to take them sightseeing. I was 15 years old. ਅਸੀਂ ਗੱਡੀ ਸਟਾਰਟ ਕਰ ਦਿੱਤੀ। ਮੈਂ ਕਿਹਾ ਭਾਈ ਸਾਹਿਬ ਚਲੀਏ, ਘੁੰਮ ਕੇ ਆਈਏ, let us show you Penang. ਤੇ ਪਿਆਰਿਓ, ਉਹ ਗੁਰਸਿੱਖ ਕਹਿਣ ਲੱਗੇ 2 ਮਿੰਟ, ਤੇ ਉਹ ਨਿਕਲੇ ਨਹੀਂ। 5 ਮਿੰਟ ਹੋ ਗਏ। I went to the room and I peeped. The curious 15-year-old me. Don't hold it against me. That's not me now. That's me back then. So I peeped. ਉਹ ਗੁਰਸਿੱਖ ਖਲੋ ਕੇ ਪਤਾ ਕੀ ਅਰਦਾਸ ਕਰ ਰਹੇ, ਗੁਰੂ ਸਾਹਿਬ ਜੀ ਅਸੀਂ ਬਾਹਰ ਚੱਲੇ ਹਾਂ, ਮਹਾਰਾਜ ਰਸਤੇ 'ਚ ਅੰਗ ਸੰਗ ਹੋਇਓ, ਮਹਾਰਾਜ ਸਾਡੇ ਨਾਲ ਚੱਲਿਓ, ਸਹੀ ਸਲਾਮਤ ਸਾਨੂੰ ਲੈ ਜਾਇਓ, ਦਿਖਾ ਲਿਓ ਜੋ ਦਿਖਾਣਾ, ਤੇ ਸਹੀ ਸਲਾਮਤ ਸਾਨੂੰ ਵਾਪਸ ਲੈ ਜਾਇਓ, ਸਾਨੂੰ ਤੁਰਦਿਆਂ ਫਿਰਦਿਆਂ ਤੁਹਾਡਾ ਨਾਮ ਵਿਸਰ ਨਾ ਜਾਵੇ। ਮੈਨੂੰ ਉਹ ਗੱਲ ਇੰਨੀ ਪਿਆਰੀ ਲੱਗੀ। ਗੁਰਸਿੱਖ ਨਿੱਕੀ ਨਿੱਕੀ ਇੱਕ ਇੱਕ ਗੱਲ ਵਿੱਚ ਆਪਣੇ ਗੁਰੂ ਨੂੰ ਲਿਆਂਦਾ ਹੈ। The beauty of Gursikhi is you don't just keep the Guru for your Sunday Gurdwara, for ਭੋਗ, for ਜੋੜ ਮੇਲਾ।
A Gursikh brings Guru into every moment of his life. Maharaj ਅੱਜ ਰੋਟੀ ਦਿੱਤੀ, ਬਹੁਤ ਸਵਾਦ ਲੱਗੀ, ਥੈਂਕ ਯੂ। ਮਹਾਰਾਜ ਅੱਜ ਕਥਾ ਇੱਦਾਂ ਹੋਈ, ਕੀਰਤਨ ਇੱਦਾਂ ਹੋਇਆ, ਆ ਫਲਾਣੇ ਸਿੰਘ ਮਿਲੇ, ਬੀਬੀਆਂ ਮਿਲੀਆਂ, ਤੁਹਾਡੇ ਨਾਮ ਦੀ ਯਾਦ ਆਈ, ਮਹਾਰਾਜ ਸ਼ੁਕਰ ਹੈ। ਕਦੀ ਇੱਦਾਂ ਬੋਲੇ ਗੁਰੂ ਨਾਲ? ਜਦੋਂ ਗੁਰਦੁਆਰਾ ਛੱਡ ਕੇ ਜਾਂਦੇ ਨਾ, ਮੈਂ ਸੀਲਾਟ ਰੋਡ ਕਈ ਵਾਰ ਬੇਨਤੀ ਕੀਤੀ, ਜਿਹੜੇ ਆਏ ਸੀ ਉਹਨਾਂ ਨੂੰ ਪਤਾ ਹੈ, ਜਦੋਂ ਗੁਰਦੁਆਰੇ ਆਪਾਂ ਆਉਂਦੇ ਨਾ, ਸੰਡੇ ਪ੍ਰੋਗਰਾਮ ਹੈਗਾ ਆ, ਭੋਗ ਪੈ ਜਾਂਦਾ ਆ, ਆਨੰਦ ਸਾਹਿਬ ਪੜ੍ਹ ਲਿਆ, ਅਰਦਾਸ ਹੋ ਗਈ, ਅਸੀਂ ਲੰਗਰ ਛਕ ਰਿਹਾ, ਲੰਗਰ ਤੋਂ ਬਾਅਦ 99% ਸੰਗਤ ਕਾਰ ਪਾਕ ਜਾ ਕੇ ਤੇ ਘਰ ਨੂੰ ਭੱਜ ਜਾਂਦੀ ਹੈ। ਸਹੀ ਹੈ ਨਾ? ਕੋਈ 1% ਹੋਊਗਾ ਜਿਹੜਾ ਦਰਬਾਰ ਆਣ ਕੇ ਗੁਰੂ ਦੇ ਅੱਗੇ ਹੱਥ ਜੋੜ ਕੇ ਕਹੇ, ਮਹਾਰਾਜ ਮੈਂ ਘਰ ਚੱਲਿਆ, ਬਾਹਰ ਕਲਯੁਗ ਹੈ, ਮਹਾਰਾਜ ਮੇਰੀ ਰਾਖੀ ਕਰਿਓ, ਮੈਂ ਘਰ ਚੱਲਿਆ, ਮੈਨੂੰ ਆਗਿਆ ਦਿਓ। ਇਫ ਯੋਰ ਗੁਰੂ ਵਾਸ ਅਲਾਈਵ, ਵੋਂਟ ਯੂ ਡੂ ਦੈਟ? ਪਰ ਅੱਜ ਸਾਡਾ ਨਜ਼ਰੀਆ ਗੁਰੂ ਪ੍ਰਥਾਏ ਬਦਲ ਚੁੱਕਾ ਹੈ, ਗ੍ਰੰਥ ਨੂੰ ਸਮਝਿਆ ਸੀ। ਜੇ ਅੱਜ ਗੁਰੂ ਗੋਬਿੰਦ ਸਿੰਘ ਜੀ ਇੱਥੇ ਤੁਹਾਡੇ ਸੈਂਟਰਲ ਗੁਰਦੁਆਰੇ ਬੈਠੇ ਹੁੰਦੇ ਤਾਂ ਆਪਾਂ ਬਾਰ-ਬਾਰ ਜਾਣਾ ਸੀ ਜੀ। ਮਹਾਰਾਜ ਮੈਂ ਛਕਿਆ ਮੈਂ ਰੋਟੀ, ਮਹਾਰਾਜ ਮੈਂ 2 ਮਿੰਟ ਆਇਆ, ਮਹਾਰਾਜ ਮੈਂ ਘਰ ਨੂੰ ਚੱਲਿਆ, ਮਹਾਰਾਜ ਮੈਂ ਹਾਊ ਵਿਲ ਵੀ ਕਮਿਊਨੀਕੇਟ ਵਿਦ ਦ ਗੁਰੂ? ਇਹ ਭਾਵਨਾ ਵਾਲੀਆਂ ਗੱਲਾਂ ਨੇ। ਬਟ ਟੁਡੇ ਵੀਵ ਮੇਡ ਕਮਿੰਗ ਟੂ ਗੁਰਦੁਆਰਾ ਜਸਟ ਅ ਰਿਚੁਅਲ। ਸਾਨੂੰ ਸਵਾਦ ਅੰਦਰ ਦਾ ਉਹ ਸਵਾਦ ਨਹੀਂ ਆਉਂਦਾ। ਧਿਆਨ ਦਿਓ ਅੱਗੇ 12ਵਾਂ ਹੁਕਮ, ਜੰਮਣ ਮਰਨ ਵਿਆਹ ਆਨੰਦ ਆਦਿ ਸਮੇਂ ਜਪਜੀ ਦਾ ਪਾਠ ਕਰਕੇ, ਕੜਾ ਪ੍ਰਸ਼ਾਦ ਤਿਆਰ ਕਰਕੇ, ਆਨੰਦ ਸਾਹਿਬ ਦਾ ਪਾਠ ਅਰਦਾਸ ਕਰਕੇ, 5 ਪਿਆਰਿਆਂ ਅਤੇ ਹਜ਼ੂਰੀ ਗ੍ਰੰਥੀ ਸਿੰਘਾਂ ਦਾ ਵਰਤਾਰਾ ਵਰਤਾ ਕੇ ਰੱਖ ਉਪਰੰਤ ਸੰਗਤਾਂ ਨੂੰ ਵਰਤਾ ਦੇਣਾ। Now, apart from spiritual bachans, apart from teachings of how to lead your life, Guru Gobind Singh Maharaj in their bachan also speaks about your protocol of certain things, how you should do things. ਠੀਕ ਹੈ? ਕਈ ਸੰਸਾਰਕ ਕਾਰਜਾਂ ਬਾਰੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਚਨ ਕੀਤੇ ਨੇ। It's not just all spiritual, it's not just all materialistic. Some of the things are very simple things like what to do. ਠੀਕ ਹੈ? ਇਹਦਾ ਅਰਥ ਕੱਢਾਂਗੇ ਕਿ ਕੋਈ ਵੀ ਚੀਜ਼ ਹੋਵੇ, ਸਤਿਗੁਰੂ ਕਹਿੰਦੇ ਨੇ ਜ਼ਿੰਦਗੀ 'ਚ ਦੁੱਖ ਆਵੇ ਸੁੱਖ ਆਵੇ, ਗੁਰੂ ਨੂੰ ਮੁੱਖ ਰੱਖ ਕੇ ਤੂੰ ਗੁਰੂ ਕੋਲ ਆਈ। ਜੇ ਸੁਖ ਦੇਹ ਤਾਂ ਤੁਝੇ ਅਰਾਦੀ, ਦੁੱਖ ਭੀ ਤੁਝੇ ਤੇ ਆਈ। Guru Ramdas ji says, even if I'm in dukh, I'll come to you. Even if I'm in sukh, I still come to you, Maharaj. I don't have any other place. ਦੁੱਖ ਸੁਖ ਹੀ ਤੇ ਭਏ ਨਿਰਾਲੇ, ਗੁਰਮੁਖ ਸੀਲ ਸਨਾਹਾ ਹੈ। ਗੁਰੂ ਨਾਨਕ ਮਹਾਰਾਜ ਫਿਰ ਅੱਗੇ ਗੱਲ ਖੜਦੇ ਨੇ। ਮਹਾਰਾਜ ਕਹਿੰਦੇ ਗੁਰਮੁਖ ਐਸੇ ਨੇ ਕਿ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ। ਮਹਾਰਾਜ ਕਹਿੰਦੇ ਨੇ ਗੁਰਮੁਖ ਤਾਂ ਜੋ ਵੀ ਉਹਨਾਂ ਦੇ ਜੀਵਨ ਵਿੱਚ ਹੋ ਜੇ, ਉਹ ਗੁਰੂ ਕੋਲ ਆਉਣ ਦਾ ਤਾਂ ਬਹਾਨਾ ਲੱਭਦੇ ਨੇ, ਮੈਂ ਗੁਰੂ ਦੀ ਸੰਗਤ ਕਰਾਂ। ਇਹ ਗੁਰਸਿੱਖੀ ਹੈ। 13ਵਾਂ ਹੁਕਮ, ਜਦ ਤੱਕ ਕੜਾਹ ਪ੍ਰਸ਼ਾਦ ਵਰਤਦਾ ਰਹੇ, ਸਾਰੀ ਸੰਗਤ ਅਡੋਲ ਬੈਠੀ ਰਹੀ। ਆਪਾਂ ਕਰਦੇ ਹਾਂ, ਮੈਨੂੰ ਪ੍ਰਸ਼ਾਦ ਮਿਲਿਆ, ਬਾਏ ਬਾਏ, ਤੂੰ ਬੈਠਾ ਰਹਿ, ਮੈਂ ਤਾਂ ਸਮਾਪਤੀ ਲਈ ਵੀ ਨਹੀਂ ਵੇਟ ਕਰਦੇ ਹਨ। ਮਹਾਰਾਜ ਕਹਿੰਦੇ ਉਦੋਂ ਸਤਨਾਮ ਵਾਹਿਗੁਰੂ ਦਾ ਜਾਪ ਚਲੇ, ਵੇਟ ਟਿਲ ਦੇਗ ਇਜ਼ ਗਿਵਨ। ਚਲੋ ਕਦੇ ਕਦੇ ਸਾਡੀ ਕੋਈ ਮਜਬੂਰੀ ਹੁੰਦੀ ਹੈ, ਪਰ ਅਸੀਂ ਤਾਂ ਰੂਟੀਨ ਹੀ ਬਣਾ ਲਈ ਹੈ ਕਿ ਐਵਰੀ ਟਾਈਮ ਆਈ ਗੈਟ ਮਾਈ ਪ੍ਰਸ਼ਾਦ, ਬਾਏ, ਆਮ ਆਊਟ, ਦੈਟਸ ਇਟ। Maharaj says, wait, remain seated, let everyone get prasad, then you go out. ਇਹ ਵੀ ਇੱਕ ਸਤਿਗੁਰੂ ਜੀ ਦਾ ਸੰਸਾਰਕ ਹੁਕਮ ਹੈ। ਜਿਹੜਾ ਅਗਲਾ ਹੈ, ਵਿਆਹ ਆਨੰਦ ਬਿਨਾ ਗ੍ਰਿਸ਼ਟ ਨਹੀਂ ਕਰਨਾ। Please do not engage in extramarital lustful acts if you're not rightfully married to someone prior to ਆਨੰਦ ਕਾਰਜ। ਕਾਮੀ ਕੋ ਕਰਮ ਨਹੀਂ ਕਰਨੇ ਜਦ ਤੱਕ ਆਨੰਦ ਕਾਰਜ ਨਹੀਂ ਹੁੰਦਾ। If that person is not your spouse, don't start a living in relationship. ਮੇਰੀ ਪਲੀਜ਼ ਬੇਨਤੀ ਸੁਣਿਓ। ਮੈਨੂੰ ਪਤਾ ਨਹੀਂ ਤੁਹਾਡੇ ਸਿੰਗਾਪੁਰ ਦਾ ਹਾਲ ਕੀ ਹੈ, ਆ ਬਾਹਰ ਬਹੁਤ ਕਲੇਸ਼ ਪੈ ਚੁੱਕੀ, ਗੋਰਿਆਂ ਦਾ ਸਿਆਪਾ। ਮੈਂ ਵਿਆਹ ਕਰਨਾ ਆ, ਪਰ ਪਹਿਲਾਂ ਮੈਂ ਟੈਸਟ ਕਰਨਾ ਮੈਂ ਇਹਦੇ ਨਾਲ ਰਹਿ ਸਕਦਾ ਕਿ ਨਹੀਂ। ਇਹੀ ਹੈ ਨਾ ਲਿਵਿੰਗ ਇਨ। ਇਫ ਆਈ ਡੋਂਟ ਲਾਈਕ, ਵਿਲ ਬ੍ਰੇਕ ਅਪ। ਪਰ ਸਾਰਾ ਕੁਝ ਕਰ ਲਿਆ, ਹਸਬੈਂਡ ਵਾਈਫ ਵਰਗੂ ਰਹਿਣਾ, ਪਰ ਬੰਧਨ ਨਹੀਂ ਪੈਣ ਦੇਣਾ। ਇਹ ਗੁਰਸਿੱਖੀ ਦਾ ਕੰਮ ਨਹੀਂ। ਸਿੱਖੀ ਵਿੱਚ ਇਹਦਾ ਕੋਈ ਥਾਂ ਨਹੀਂ। ਮਹਾਰਾਜ ਕਹਿੰਦੇ ਨੇ ਨਾ,
ਨਿਮਖ ਕਾਮ ਸਵਾਦ ਕਾਰਨ ਕੋਟ ਦਿਨਸ ਦੁਖ ਪਾਵੇ। For a moment of sexual pleasure, you suffer for millions of days. Guru Arjan Dev Ji speaks openly about lust. This is your Guru. Guru Arjan Dev Ji ਕਾਮ ਬਾਰੇ ਖੁੱਲ੍ਹਮ ਖੁੱਲ੍ਹਾ ਬਾਤ ਕਰਦੇ ਨੇ ਜੀ। ਨਿਮਖ ਕਾਮ ਜਿਹੜੇ ਆਪ ਜੀ ਗ੍ਰਿਸ਼ਤੀ ਹੋ, ਮੈਂ ਥੋੜ੍ਹਾ ਜਿਹਾ ਪੰਜਾਬੀ 'ਚ ਇਸ਼ਾਰਾ ਕਰਦੇ ਹਾਂ ਬੱਚਿਆਂ ਤੋਂ ਸੰਕੋਚ ਕੇ। ਕਾਮ ਬਹੁਤਾ ਚਿਰ ਨਹੀਂ, ਇਹਦਾ ਸਵਾਦ ਕੁਝ ਨਿਮਖਾਂ ਬਾਅਦ ਇਹ ਅੰਤ ਪਾ ਜਾਂਦਾ ਹੈ ਅਤੇ ਬੰਦਾ ਫਿਰ ਵਾਪਸ ਆਪਣੇ ਹੋਸ਼ ਵੱਲ ਆਉਂਦਾ ਹੈ। ਗੁਰੂ ਅਰਜਨ ਦੇਵ ਜੀ ਉਹੀ ਗੱਲ ਕਰਦੇ ਨੇ, ਜਦੋਂ ਤੂੰ ਕਾਮ ਵਾਲੇ ਕੁਕਰਮ ਕਰਦਾ ਹੈ ਤੈਨੂੰ ਸਵਾਦ ਲੱਗਦਾ ਹੈ, ਪਰ ਤੈਨੂੰ ਪਤਾ ਨਹੀਂ ਇਹਨਾਂ ਕੁਕਰਮਾਂ ਪਿੱਛੇ ਤੈਨੂੰ ਕਰੋੜਾਂ ਦਿਨਾਂ ਦਾ ਦੁੱਖ ਭੋਗਣਾ ਪਵੇਗਾ। ਘੜੀ ਮੁਹਤ ਰੰਗ ਮਨ ਫਿਰ ਬਹੁੜ ਬਹੁੜ ਪਛਤਾਵੇ। Guru Arjan Dev Ji says you enjoy for that moment, you're acting in the sexual pleasure, but you don't realize you will suffer and you will regret repeatedly after. ਅਗਲੀ ਪੰਕਤੀ ਸਹਿਸਕ੍ਰਿਤੀ ਸ਼ਲੋਕਾਂ ਵਿੱਚ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, those that engage in lust, what happens? ਮੇਰੀ ਗਰਲਫ੍ਰੈਂਡ ਹੈ, ਮੇਰਾ ਬॉयਫ੍ਰੈਂਡ ਹੈ, ਮੈਂ ਤਾਂ ਸਾਰੇ ਅੰਗਰੇਜ਼ੀ ਫਿਲਮਾਂ ਦੇਖਦਾ, ਮੈਂ ਵੀ ਗੋਰਾ ਹੀ ਹਾਂ ਜੀ ਅੱਧਾ। ਆ ਪਤਾ ਨਹੀਂ ਕਿਉਂ ਆਪਾਂ ਗੋਰਿਆਂ ਨੂੰ ਨਾ ਇੰਨਾ ਜੀ ਉੱਤੇ ਚੜ੍ਹਾ ਕੇ ਰੱਖਿਆ ਹੋਇਆ ਜੀ। ਸਾਡੀ ਆਪਣੀ ਸਭਿਅਤਾ ਸਾਨੂੰ ਚੰਗੀ ਨਹੀਂ ਲੱਗਦੀ, ਸਾਡੇ ਆਪਣੇ ਸੰਸਕਾਰ ਸਾਨੂੰ ਚੰਗੇ, ਸਾਨੂੰ ਤੇ ਆਪਣੀ ਚਮੜੀ ਦਾ ਰੰਗ ਨਹੀਂ ਚੰਗਾ ਲੱਗਦਾ ਜੀ। ਮੈਂ ਹੋਰ ਗੋਰਾ ਹੋਵਾਂ, ਮੇਰੇ ਵੀ ਲਾਲ ਲਾਲ ਗੱਲਾਂ ਮੇਰੀਆਂ ਹੋਵਣ, ਨਾਮ ਦੀ ਲਾਲੀ ਨਹੀਂ ਮੈਂ ਲੈਣੀ, ਗੋਰਿਆਂ ਦਾ ਰੰਗ ਮੈਨੂੰ ਚੰਗਾ ਲੱਗਦਾ ਜੀ। ਪਿਆਰਿਓ, ਗੁਰੂ ਅਰਜਨ ਦੇਵ ਜੀ ਸੇਸ ਇਨ ਸੰਸਕ੍ਰਿਤੀ ਸ਼ਲੋਕ, ਹੇ ਕਾਮੰ ਨਰਕ ਬਿਸਰਾਮੰ ਬਹੁ ਜੋਣੀ ਪ੍ਰਮਾਵਣ। Hey lust, Guru Arjan Dev Ji talks to lust. Hey lust, you drag mankind down to hell. ਤੂੰ ਬੰਦਿਆਂ ਨੂੰ ਨਰਕਾਂ ਤੱਕ ਘੜੀਸ ਕੇ ਲੈ ਕੇ ਤੇ ਉਹਨਾਂ ਨੂੰ ਜੂਨਾਂ ਦੇ ਵਿੱਚੋਂ ਪਟਕਾਉਂਦਾ ਆ। You take them through countless cycles of reincarnation. ਚਿਤ ਹਰਨੰ ਤ੍ਰੈ ਲੋਕ ਗਮਯੰ ਜਪ ਤਪ ਸੀਲ ਵਿਦਾਰਣ। You break, cheat their conscious minds into thinking this is what they want. ਜਦੋਂ ਕਾਮ ਚੜ੍ਹਦਾ ਹੈ ਨਾ ਬੰਦੇ ਨੂੰ, ਕੁਝ ਨਹੀਂ ਉਦੋਂ ਪਤਾ ਲੱਗਦਾ ਠੀਕ ਕੀ ਹੈ ਗਲਤ ਕੀ ਹੈ, ਉਹਨੂੰ ਸਿਰਫ ਉਹੀ ਕੰਮ ਚਾਹੀਦਾ ਹੈ। ਇਹ ਤਿੰਨਾਂ ਲੋਕਾਂ ਵਿੱਚ ਹੈ, ਦੇਵੀ ਦੇਵਤਿਆਂ ਦੇ ਵਿੱਚ ਵੀ ਹੈ, ਤਾਂ ਕਰਕੇ ਮਹਾਰਾਜ ਸਾਨੂੰ ਉਹਨਾਂ ਦੀ ਪੂਜਾ ਤੋਂ ਰੋਕਦੇ ਨੇ। If you read stories of Indra, Brahma, Shivji, you realize all these things are prevalent there. But your Guru is away from all these things. I'm not doing nindya of another faith. But what is in Gurbani cannot be denied that Maharaj, you pervade all three worlds. ਇਹ ਲੋਕ ਪਰਲੋਕ ਜਿਹੜਾ ਹੈ, ਸਾਰੇ ਤਿੰਨਾਂ ਲੋਕਾਂ ਵਿੱਚ ਇਹ ਕਾਮ ਵਸਦਾ ਹੈ ਤੇ ਇਹ ਨੁਕਸਾਨ ਕਰਦਾ ਹੈ। ਫਿਰ ਵੀ ਬੰਦਾ ਕਹਿੰਦਾ ਨਹੀਂ ਨਹੀਂ ਨਹੀਂ, ਮੈਂ ਇਹਦਾ ਸਵਾਦ ਲੈ ਕੇ ਹੀ ਰਹਾਂਗਾ। ਮੇਰਾ ਸਮਾਂ ਤਕਰੀਬਨ ਸੀਮਿਤ ਹੈ, ਪਰ ਮੈਂ ਮੇਰੇ ਮਨ ਦੀ ਭਾਵਨਾ, ਆਰ ਵੀ ਯੂਜ਼ਿੰਗ ਦਿਸ ਹੋਲ ਫॉर ਸਮਥਿੰਗ ਐਲਸ? ਜੇ ਮੈਂ ਸੰਗਤ ਅੱਗੇ ਬੇਨਤੀ ਕਰਾਂ, ਮੈਂ ਆਪ ਜੀਆਂ ਦੇ ਥੋੜ੍ਹੇ 10 ਕੁ ਮਿੰਟ ਲੈ ਲਵਾਂ, ਆਗਿਆ ਹੈ ਜੀ? ਨਹੀਂ ਤੇ ਕੱਲ੍ਹ ਨੂੰ ਬਹੁਤ ਜ਼ਿਆਦਾ ਹੁਕਮ ਰਹਿ ਜਾਣਗੇ। ਠੀਕ ਹੈ, ਪਾਰਟ 2 ਵੀ ਹੈਗਾ, ਉੱਥੇ ਵੀ ਆਉਣਾ ਆਪਾਂ ਕੱਲ੍ਹ ਨੂੰ ਨਾ। ਇਹ ਨਹੀਂ ਕਿ ਇੱਕ ਪਾਰਟ ਸੁਣ ਕੇ ਥੋੜ੍ਹੀਆਂ ਜੀ ਤੜਕ ਮਾਰ ਗਈ ਤੇ ਹੁਣ ਭਲ ਕੇ ਨਹੀਂ ਵੀਰ ਜੀ ਨੂੰ ਮਿਲਦਾ। ਅਜੇ ਬਹੁਤ ਹੁਕਮ ਬਾਕੀ ਨੇ। ਮੈਂ ਥੋੜ੍ਹਾ ਜਿਹਾ ਵੀਰ ਜੀ 10 ਕੁ ਮਿੰਟ, ਜੇ ਆਪ ਜੀ ਦੀ ਆਗਿਆ ਹੈਗੀ ਜਾਂ ਚਾਹ ਪੀਣੀ ਹੈ? ਚਲੀਏ ਚਾਹ ਲਈ? ਆ ਗਿਆ, ਠੀਕ ਹੈ ਠੀਕ ਹੈ ਠੀਕ ਹੈ। 15ਵਾਂ ਹੁਕਮ ਦੇਖੋ, ਕਾਮ ਤੋਂ ਬਾਅਦ ਆਫਟਰ ਲਸਟ ਗੁਰੂ ਗੋਬਿੰਦ ਸਿੰਘ ਜੀ ਸੇਜ਼, ਪਰ ਇਸਤਰੀ ਮਾਂ ਭੈਣ ਧੀ ਘਰ ਜਾਣਣੀ। ਵਾਈ ਇਜ਼ ਦਿਸ ਫॉर ਮੈਨ? ਇੱਥੇ ਬੰਦਿਆਂ ਲਈ ਜ਼ਿਆਦਾਤਰ ਕੇ ਸਤਿਗੁਰੂ ਜੀ ਨੇ ਆਦਮੀ ਦੇ ਜਿਹੜਾ ਲਿੰਗ ਹੈ ਉਹਨੂੰ ਸੰਬੋਧਨ ਕਰਕੇ ਸਤਿਗੁਰੂ ਨੇ ਦੱਸਿਆ ਕਿ ਇਹ ਬੰਦੇ ਆਪਣੀ ਘਰਵਾਲੀ ਤੋਂ ਇਲਾਵਾ ਜੇ ਕੋਈ ਤੇਰੇ ਤੋਂ ਵੱਡੀ ਹੈ ਮਾਂ ਸਮਝੀ, ਸਮ ਉਮਰ ਦੀ ਹੈ ਭੈਣ ਸਮਝੀ, ਤੇ ਛੋਟੀ ਹੈ ਤੇ ਧੀ ਸਮਝੀ। ਪਿਆਰਿਓ, ਭਾਈ ਗੁਰਦਾਸ ਜੀ ਕਹਿੰਦੇ ਨੇ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣਾ। ਅੱਜ ਇਹ ਚੀਜ਼ ਨਹੀਂ ਹੈਗੀ, ਮਾਫ਼ ਕਰਿਓ। ਅੱਜ ਸਾਡੇ ਇੱਥੇ ਬॉयਫ੍ਰੈਂਡ ਗਰਲਫ੍ਰੈਂਡ ਦਾ ਬਹੁਤ ਕਲਚਰ ਹੈ। ਆਈ ਵਾਂਟ ਟੂ ਸਪੀਕ ਅਬਾਊਟ ਦਿਸ, ਕਿਉਂਕਿ ਜਦੋਂ ਅਸੀਂ ਕੈਂਪ ਕਰਦੇ ਹਾਂ ਨਾ, the youth they come and ask me, ਵੀਰ ਜੀ ਸਿੱਖੀ 'ਚ ਜੀ ਇੱਦਾਂ ਹੋ ਸਕਦਾ ਹੈ? ਮੇਰਾ ਇੱਕੋ ਹੀ ਜਵਾਬ ਹੈ, when you start dating someone, on the first date, ਸੁਣਿਓ ਜੀ, I want this to go on live, ਚੱਲ ਰਿਹਾ ਹੈ? ਹਾਂ ਠੀਕ ਹੈ, ਬਾਹਰ ਪਹੁੰਚੇ ਗੱਲ, ਕਿਉਂਕਿ ਇਸ ਚੀਜ਼ ਦੀ ਲੋੜ ਹੈ। 18 ਸਾਲ ਦੀ ਉਮਰ ਹੁੰਦੀ ਹੈ ਤੇ ਗਰਲਫ੍ਰੈਂਡ ਬॉयਫ੍ਰੈਂਡ ਬਣ ਜਾਂਦੇ ਨੇ ਤੇ ਕਹਿੰਦੇ ਵੀਰ ਜੀ ਮੈਂ ਵਿਆਹ ਦੀ ਸੋਚ ਰਿਹਾ।
हजे कितनी उम्र है? When you go on the first date, it's fine. Second date, you want to hold hands. What happens on the third date? You want to hug. What happens on the fourth date? You want to go closer. By the fifth, sixth date, you've end up together. You get what I mean? You get what I mean? You're encouraging lust. That's what dating does. ਕਾਮ ਦੀ ਅੱਗ ਨੂੰ ਨਾ ਆਪਾਂ ਹੋਰ ਉਹਦੇ ਉੱਤੇ ਪੈਟਰੋਲ ਪਾਉਂਦੇ ਆ. ਜਦੋਂ ਮੇਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਥਿਆ ਖਤਮ ਹੋਈ ਨਾ, ਜਿਹੜੇ ਮੇਰੇ ਉਸਤਾਦ ਸੀ ਤੇ ਮੈਂ ਉਹਨਾਂ ਨੂੰ ਇੱਕ ਬਚਨ ਪੁੱਛਿਆ. ਮੈਂ ਕਿਹਾ ਬਾਬਾ ਜੀ ਮੇਰੇ ਲਈ ਕੋਈ ਸਿੱਖਿਆ ਦਿਓ. The day I finished ਸੰਥਿਆ, you know what Baba Ji said? I was 11 years old. I finished santhya of Guru Granth Sahib Maharaj, and I was probably too young to understand what my teacher told me at that time. Looking back, now I see the significance of what he said. Mahaprabhu ਕਹਿਣ ਲੱਗੇ, ਪੁੱਤ ਕਾਮ ਜਿਹੜਾ ਹੈ ਨਾ ਇਹ ਅੱਗ ਹੈ ਤੇ ਘਿਓ ਇਹਨੂੰ ਭਾਵੇਂ ਜਿੰਨਾ ਮਰਜ਼ੀ ਐਸ ਪੇਟੀ ਦੇ ਵਿੱਚ ਰੱਖ ਲਓ, ਬਰਫ਼ ਬਣ ਜਾਵੇ, ਜੇ ਇਹ ਅੱਗ ਦੇ ਲਾਗੇ ਜਾਵੇ ਇਹਨੂੰ 2 ਮਿੰਟ ਨਹੀਂ ਲੱਗਦੇ, ਇਹ ਪਿਘਲ ਜਾਂਦਾ ਆ. ਠੀਕ ਹੈ? ਘਿਓ 1 ਮਹੀਨਾ ਰੱਖ ਲਓ ਫਰਿੱਜ 'ਚ, ਅੱਗ ਦੇ ਉੱਤੇ ਇਹਨੂੰ 2 ਮਿੰਟ ਰੱਖੋ, ਤਪਦੀ ਮੱਚਦੀ ਕੜਾਹੀ ਹੋਵੇ ਤੇ ਸਾਧ ਸੰਗਤ ਜੀ 2 ਮਿੰਟ ਨਹੀਂ ਲੱਗਦੇ, ਪਾਣੀ ਬਣ ਜਾਂਦਾ ਹੈ. ਕਾਮ ਅਤੇ ਬੰਦੇ ਦਾ ਰਿਸ਼ਤਾ ਅੱਗ ਅਤੇ ਘਿਓ ਦਾ ਰਿਸ਼ਤਾ ਹੈ ਜੀ. ਬਰਫ਼ ਵਾਲਾ ਘਿਓ, ਭਾਵੇਂ ਮੈਂ ਸੋਚਾਂ ਮੈਂ ਬਹੁਤ ਵੱਡਾ ਗੁਰਸਿੱਖ ਹਾਂ, ਮੈਂ ਕਾਮ ਤੋਂ ਆਈ ਐਮ ਅਬਵ ਲਸਟ, ਬਟ ਵੈਨ ਯੂ ਆਰ ਇਨ ਦੈਟ ਸਿਚੁਏਸ਼ਨ ਓਨਲੀ ਦ ਗੁਰੂ ਕੈਨ ਸੇਵ ਯੂ. ਅਤੇ ਇਹ ਬਹੁਤ ਵੱਡੀ ਗੱਲ ਹੈ. ਤਾਂ ਕਰਕੇ ਸਾਰੀ ਰਾਤ ਗੁਰੂ ਗੋਬਿੰਦ ਸਿੰਘ ਨੇ ਭਾਈ ਜੋਗੇ ਨੂੰ ਬਚਾਇਆ ਜੀ. ਵਾਈ ਡਿਡ ਗੁਰੂ ਗੋਬਿੰਦ ਸਿੰਘ ਜੀ ਸਟੈਂਡ ਗਾਡ ਹੋਲ ਨਾਈਟ ਫॉर ਭਾਈ ਜੋਗਾ? ਮੇਰਾ ਸਿੱਖ ਨਰਕਾਂ ਨੂੰ ਨਾ ਚਲਿਆ ਜਾਵੇ. ਨਹੀਂ ਤੇ ਕੀ ਲੋੜ ਸੀ ਜੀ for Guru Gobind Singh Ji to stand guard against lust. ਅੱਜ it is readily available. ਆਪਣੇ ਫੋਨਾਂ ਤੇ readily available ਹੈ, ਮੈਸੇजेस ਤੇ readily available ਹੈ, ਫਿਲਮਾਂ ਤੇ ਇੱਕ ਫਿਲਮ 'ਚ ਉਹੀ ਗੰਦ ਹੈ. ਤੇ ਜਦੋਂ ਇਹਨੂੰ ਦੇਖਾਂਗੇ, I'm not telling you to throw your phones. Be wary of your eyes. ਮਹਾਰਾਜ ਕਹਿੰਦੇ ਨੇ, ਏਕਾ ਨਾਰੀ ਜਤੀ ਹੋਏ ਪਰ ਨਾਰੀ ਤੀ ਭੈਣ ਵਖਾਨਨ. Same thing. Only regard your wife as that one woman who you can have full love with. Everyone else is out of bounds. Par triya roop na pekha netar. This doesn't mean just physical checking out. ਕੋਈ ਮੇਰੇ ਸਾਹਮਣੇ ਆਵੇ, ਕੋਈ ਸੋਹਣਾ ਹੈ, ਮੈਂ ਅੱਖਾਂ ਫਾੜ ਕੇ ਦੇਖਾਂ, ਇੱਥੇ ਤੱਕ ਸੀਮਿਤ ਨਹੀਂ. ਫਿਲਮਾਂ ਦੇ ਵਿੱਚ, ਫੋਨ ਦੇ ਵਿੱਚ ਜਦੋਂ ਅਸੀਂ ਫੋਟੋਆਂ ਦੇਖਦੇ ਹਾਂ, ਵੀਡੀਓਜ਼ YouTube ਤੇ ਦੇਖਦੇ ਹਾਂ, ਉੱਥੇ ਵੀ ਇਹ ਪੰਕਤੀ ਲਾਗੂ ਹੈ ਜੀ. ਅਸੀਂ ਪੌਜ਼ ਕਰ ਕਰਕੇ ਜ਼ੂਮ ਕਰਕੇ ਅਗਲੇ ਦਾ ਰੂਪ ਦੇਖਦੇ ਹਾਂ, ਕਰਦੇ ਹਾਂ. ਜੇ ਨਹੀਂ ਕਰਦੇ ਤਾਂ ਆਪ ਜੀ ਬਹੁਤ ਗੁਰਮੁਖ ਹੋ, ਪਰ ਆਮ ਦੁਨੀਆ ਕਰਦੀ ਹੈ. ਕਿੰਨਾ ਕੁਛ ਹੈ ਨੈੱਟ 'ਤੇ, ਪਰ ਇਹੀ ਨੈੱਟ 'ਚ ਜੇ ਆ ਗੁਰਬਾਣੀ ਦੀ ਰਿਸਰਚ ਕਰਾਂਗੇ ਤੇ ਆਪਾਂ ਬ੍ਰਹਮ ਗਿਆਨੀ ਬਣ ਜਾਈਏ, ਪਰ ਉਹ ਨਹੀਂ ਆਪਾਂ ਕਰਨੀ. ਅੱਗੇ 16ਵਾਂ ਹੁਕਮ, ਇਸਤਰੀ ਦਾ ਮੂੰਹ ਨਹੀਂ ਫਿਟਕਾਰਨਾ. ਆਲ ਪ੍ਰੋਬੇਬਲੀ ਸਟਾਪ ਐਟ ਦਿਸ ਹੁਕਮ. ਮੈਨੂੰ ਪਤਾ ਹੈ ਚਾਹ ਦਾ ਸਮਾਂ ਆ, ਜੇ ਮੈਂ ਬਾਲਾ ਖਿੱਚ ਲਿਆ ਤਾਂ ਕੱਲ੍ਹ ਨੂੰ ਕਹਿਣਾ ਵੀਰ ਜੀ ਕੋਲ ਨਹੀਂ ਮੈਂ ਜਾਣਾ ਹੁਣ. ਸੁਣਿਓ, ਇਸਤਰੀ ਦਾ ਮੂੰਹ ਨਹੀਂ ਫਿਟਕਾਰਨਾ. ਦਿਸ ਦ ਲਾਸਟ ਹੁਕਮ ਆਮ ਗੋਇੰ ਟੂ ਸ਼ੇਅਰ ਵਿਦ ਯੂ. ਫਿਟਕਾਰਨਾ has a lot of meanings. It means abuse verbally. It means ਗਾਲਾਂ ਕੱਢਣੀਆਂ, ਬੋਲ ਕਬੋਲ ਕਹਿਣੇ, ਗੁੱਸੇ ਹੋ ਕੇ ਤਾੜਨਾ ਕਰਨੀ, ਉਹਨੂੰ ਨੀਵਾਂ ਸਮਝਣਾ, ਇਹ ਸਾਰਾ ਕੁਝ ਫਿਟਕਾਰਨਾ ਦੇ ਵਿੱਚ ਆਉਂਦਾ ਹੈ. ਠੀਕ ਹੈ? To curse them, to say all types of abusive language. ਇਹ ਤੁਲਸੀਦਾਸ ਹੈ. ਬਿਫੋਰ ਗੁਰੂ ਨਾਨਕ ਮਹਾਰਾਜ, ਅੱਜ ਆਪਾਂ ਕਹਿੰਦੇ ਹਾਂ ਨਾ, ਸੋ ਕਿਉ ਮੰਦਾ ਆਖੀਏ. What was the status of women in Hindustan before the times of your Guru? Look at this one phrase by Tulsidas, and Tulsidas is a great saint. ਇਹ ਕੋਈ ਆਮ ਬੰਦਾ ਨਹੀਂ. But when it comes to women, women were regarded as shoes in India. ਪੈਰਾਂ ਦੀ ਜੁੱਤੀ ਔਰਤ ਨੂੰ ਸਮਝਿਆ ਜਾਂਦਾ ਸੀ. ਕੋਈ ਔਰਤ ਬੋਲ ਨਹੀਂ ਸਕਦੀ ਸੀ ਬੰਦੇ ਦੇ ਅੱਗੇ. ਘੁੰਡ ਕੱਢ ਕੇ ਤੇ ਥੱਲੇ ਨੀਵੀਂ ਪਾ ਕੇ ਕੁੱਬੀਆਂ ਹੋ ਕੇ ਰਹਿੰਦੀਆਂ ਸੀ ਜੀ, ਕੁਝ ਨਹੀਂ ਬੋਲਣ ਜੋਗੀਆਂ. ਦੇਖੋ ਕੀ ਕਹਿੰਦੇ ਨੇ, ਪਸ਼ੂ ਗਵਾਰ ਚੋਰ ਅਰ ਨਾਰੀ ਚਾੜੋਂ ਤਾਰਨ ਕੇ ਅਧਿਕਾਰੀ. ਤੁਲਸੀਦਾਸ ਦੇ ਬਚਨ ਨੇ ਕਿ 4 ਤਰ੍ਹਾਂ ਦੇ ਬੰਦੇ ਜਿਹੜੇ ਨੇ, ਇਹਨਾਂ ਨੂੰ ਸਿਰਫ ਕੁੱਟ ਕੇ ਤੇ ਸਿੱਧਾ ਕਰ ਲਿੱਤਾ ਜਾ ਸਕਦਾ. ਇੱਕ ਪਸ਼ੂ,
ਇੱਕ ਜਿਹੜੇ ਮੂਰਖ, ਇੱਕ ਚੋਰ ਤੇ ਚੌਥਾ ਔਰਤ। ਲੁੱਕ ਐਟ ਦਿਸ। ਹਿੰਦੁਸਤਾਨ 'ਚ ਔਰਤ ਕੌਮ ਦਾ ਦਰਜਾ। ਗੁਰੂ ਸਾਹਿਬ ਆਏ, ਮਹਾਰਾਜ ਨੇ ਔਰਤ ਜਾਤ ਨੂੰ ਉੱਚਿਆਂ ਰੱਖਿਆ। ਇਹ ਤੁਹਾਡਾ ਦੇਣ ਗੁਰੂ ਸਾਹਿਬ ਦਾ ਆਪਾਂ ਨਹੀਂ ਚੁਕਾ ਸਕਦੇ। ਮਹਾਰਾਜ ਅਪਲਿਫਟਡ ਵਿਮਨ। ਨਾਨਕ ਫਿੱਕਾ ਬੋਲੀਐ ਤਨ ਮਨ। ਬਾਣੀ ਕਹਿੰਦੀ ਹੈ ਜਿਹੜਾ ਗਾਲਾਂ ਕੱਢਦਾ, ਕੌੜਾ ਬੋਲਦਾ ਹੈ, ਗੰਦੀਆਂ ਗੱਲਾਂ ਕਰਦਾ ਹੈ, ਫਿਟਕਾਰਦਾ ਹੈ, ਮਹਾਰਾਜ ਕਹਿੰਦੇ ਆ ਗਾਲਾਂ ਕੱਢਣ ਦੇ ਨਾਲ ਕੀ ਸਾਡਾ ਨੁਕਸਾਨ ਹੈ। ਹੁਣ ਪਿੰਡਾਂ ਦੇ ਵਿੱਚ ਤਾਂ ਆਮ ਹੀ ਹੈ ਜੀ, ਫਤਿਹ ਤੋਂ ਬਾਅਦ, ਸਤਿ ਸ੍ਰੀ ਅਕਾਲ ਤੋਂ ਬਾਅਦ ਇੱਕ ਗਾਲ ਨਿਕਲ ਹੀ ਜਾਂਦੀ ਹੈ। ਹਾਂਜੀ, ਸੁਭਾਅ ਬਣ ਗਿਆ। ਨਾਲ ਦੇ ਨਾਲ ਗਾਲਾਂ ਚੱਲਦੀਆਂ ਨੇ। ਖਾ ਲਾ ਤੇ ਉੱਥੇ ਵੀ ਗਾਲ ਹੈ, ਪੀ ਲਾ ਕੁਛ ਚਾਹ ਤੇ ਉੱਥੇ ਵੀ। ਪਿਆਰਿਓ, ਗੁਰੂ ਸਾਹਿਬ ਸੇ ਜਿਹੜਾ ਗਾਲਾਂ ਕੱਢਦਾ, ਫਿਟਕਾਰਦਾ ਹੈ ਨਾ, ਉਹਦਾ ਅੰਦਰੋਂ ਤਨ, ਬਾਹਰੋਂ ਪਹਿਲਾਂ ਤਨ, ਮਨ ਅੰਦਰੋਂ ਸੁੱਕ ਜਾਂਦਾ ਹੈ। ਉਹਦੇ ਵਿੱਚ ਕਦੇ ਪਿਆਰ ਨਹੀਂ ਰਹਿ ਸਕਦਾ, ਮੁਰਝਾ ਜਾਂਦਾ ਹੈ। ਇਟ ਵਿਲਟਸ just like a flower. Guru Amar Das ji had a daughter, Bibi Pani ji. Who is her husband? मैं एक मिनट इधरों जवाब सुनना। गुरु शाबाश, जागदे ने जी। गुरु अमरदास जी daughter is Bibi Pani ji। मेरी एक बेनती सुनियो। अगे बंदियां ਲਈ ਸੀ ਨਾ ਕਿ ਇਸਤਰੀ ਦਾ ਮੂੰਹ ਨਹੀਂ ਫਿਟਕਾਰਨਾ। ਕੀ ਇਹਦਾ ਮਤਲਬ ਹੈ ਕਿ ਹੁਣ ਬੀਬੀਆਂ ਘਰ ਜਾ ਕੇ ਚੁੰਨੀ ਠਾਣ ਕੇ ਤੇ ਕਹੇ ਹੁਣ ਮੈਂ ਮੇਰੇ ਖਸਮ ਨੂੰ ਠੀਕ ਕਰਦੀ? ਨਹੀਂ ਨਹੀਂ, ਸੁਣਿਓ, ਆ ਬੀਬੀਆਂ ਲਈ ਹੈ। ਉਹ ਬੰਦਿਆਂ ਲਈ ਸੀ ਹੁਕਮ, ਬੀਬੀਆਂ ਲਈ। ਯੂ ਨੋ, ਜਦੋਂ ਬੀਬੀ ਭਾਨੀ ਜੀ ਨਾ ਆਪਣੇ ਸਹੁਰੇ ਘਰ ਚਲੀ, ਗੁਰੂ ਅਮਰਦਾਸ ਜੀ ਕੋਲ ਆਈ, ਕਹਿਣ ਲੱਗੇ ਪਿਤਾ ਗੁਰਦੇਵ ਮੇਰੇ ਲਈ ਕੋਈ ਬਚਨ, ਐਨੀ ਸਿੱਖਿਆ ਫॉर मी। ਲਿਸਨ ਟੂ ਦਿਸ ਵੈਰੀ ਕੇਅਰਫੁਲੀ। ਗੁਰੂ ਅਮਰਦਾਸ ਜੀ ਸੇ, ਭਾਣੀ ਤੇਰਾ ਨਾਮ ਭੱਬੇ ਤੋਂ ਸ਼ੁਰੂ ਹੁੰਦਾ ਆ, ਮੈਂ ਅੱਜ ਤੇਰੀ ਝੋਲੀ 'ਚ 3 ਭੱਬੇ ਪਾਉਣੇ ਨੇ। Your name starts with ਪੱਬਾ, ਭਾਣੀ। Today I'm going to give you 3 ਸਿੱਖਿਆਵਾਂ, the 3 ਭੱਬੇ, the letter ਪੱਬਾ। There's no equivalent to that in English. It's not P. It's a heavier thing than P. ਸਭ ਤੋਂ ਪਹਿਲਾਂ ਗੁਰੂ ਅਮਰਦਾਸ ਜੀ ਕਹਿੰਦੇ ਭੁੱਲ। ਕਹਿੰਦੇ ਧੀਏ, ਜਦੋਂ ਸਹੁਰੇ ਘਰ ਗਈ ਨਾ, ਕੋਈ ਵੀ ਗਲਤੀ ਹੋ ਜੇ, ਲੋਕ ਤੈਨੂੰ ਗੁੱਸੇ ਹੋਣ, ਉਦੋਂ ਤੂੰ ਭੁੱਲੀ ਜੀ ਕਹਿ ਕੇ ਤੇ ਝੁਕ ਜਾਵੀਂ, ਆਪਣੀ ਆਵਾਜ਼ ਨਾ ਉਠਾਈ। ਬਾਅਦ ਵਿੱਚ ਭਾਵੇਂ ਜਦੋਂ ਅਗਲੇ ਦਾ ਗੁੱਸਾ ਚਲਿਆ ਗਿਆ, ਬਾਅਦ ਵਿੱਚ ਪਿਆਰ ਨਾਲ ਸਮਝਾ ਦੀ। ਕਹਿ ਦਿਓ ਸਤਨਾਮ। When somebody is angry and scolds you, don't answer back at that time, even if you're right. Wait till their anger dissipates and then samjha them with love. Today, the main reason of divorce, husband is full with ego, wife is full with ego. Both fight. No one wants to admit they're wrong. ਕੋਈ ਮੰਨਣ ਨੂੰ ਤਿਆਰ ਨਹੀਂ ਕਿ ਮੈਂ ਗਲਤ। ਪਰ ਮੈਂ ਵੈਸਟਰਨ ਵਾਲੇ ਪਾਸੇ ਤੋਂ ਨਹੀਂ ਤੁਹਾਨੂੰ ਐਗਜ਼ਾਮਪਲ ਦੇਣੇ, ਮੈਂ ਗੁਰਮਤ ਤੋਂ ਦੇਣੇ ਨੇ। ਗੁਰਮਤ ਵਿੱਚ ਮਹਾਰਾਜ ਬੰਦਿਆਂ ਨੂੰ ਕਹਿੰਦੇ ਨੇ ਤੂੰ ਆਪਣੀ ਜ਼ਬਾਨ ਨੂੰ ਸਾਂਭ ਕੇ ਰੱਖੀ, ਤੇ ਬੀਬੀਆਂ ਨੂੰ ਸਤਿਗੁਰੂ ਕਹਿੰਦੇ ਨੇ ਤੂੰ ਪਹਿਲਾਂ ਹੀ ਝੁਕ ਜਾਈਂ, ਤੇਰੇ ਪਤੀ ਦਾ ਗੁੱਸਾ ਰਹਿਣਾ ਹੀ ਨਹੀਂ, ਤੂੰ ਝੁਕ ਜਾ। ਜਦੋਂ ਨਿਮਰਤਾ ਸਾਹਮਣੇ ਆਉਂਦੀ ਹੈ ਨਾ, ਅਗਲਾ ਗੁੱਸਾ ਨਹੀਂ ਵਿਖਾ ਸਕਦਾ। ਤੂੰ ਪਹਿਲਾਂ ਕਹਿ ਦੀ ਮਹਾਰਾਜ ਮੈਂ ਭੁੱਲ ਗਈ, ਪਤੀ ਜੀ ਭੁੱਲ ਗਈ। ਦ ਫਰਸਟ ਪੱਬਾ। ਸੈਕੰਡ ਭਲਾ। ਵੈਨ ਐਨੀਵਨ ਟੈਲਸ ਯੂ ਐਨੀਥਿੰਗ, ਜੋ ਵੀ ਤੈਨੂੰ ਕਹਿਣ ਵੀ ਆ ਕਰ ਧੀਏ, ਆ ਕਰ, ਉੱਥੇ ਵੀ ਜਵਾਬ ਨਹੀਂ ਦੇਣਾ। ਭਲਾ ਜੀ, ਚੰਗਾ ਜੀ ਕਹਿ ਕੇ ਤੇ ਉਹਨੂੰ ਸਵੀਕਾਰ ਕਰਨਾ। ਸਾਰੇ ਤੇਰੇ ਨਾਲ ਜ਼ਿਆਦਾ ਪਿਆਰ ਕਰਨਗੇ ਕਿ ਇਹ ਤਾਂ ਸਤ ਬਚਨ ਕਹਿ ਕੇ ਸਭ ਕੁਝ ਕਰਦੀ ਹੈ। ਲੁੱਕ ਐਟ ਦ ਲੈਵਲ ਆਫ ਨਿਮਰਤਾ ਗੁਰੂ ਅਮਰਦਾਸ ਜੀ ਇਸ ਟੀਚਿੰਗ। ਤੇ ਇਹ ਨਿਮਰਤਾ ਦੇ ਬਚਨ ਉਹ ਕਹਿ ਰਿਹਾ ਜਿਨ੍ਹਾਂ ਨੇ 12 ਸਾਲ ਗਾਗਰ ਢੋਈ ਹੈ, ਐਵੇਂ ਨਹੀਂ। The form of humility is teaching his daughter how to live in married life. ਅੱਜ ਕਿੰਨੀਆਂ ਡਿਵੋਰਸਾਂ ਨੇ ਪੰਜਾਬੀਆਂ ਦੇ ਵਿੱਚ ਜੀ। ਅਸੀਂ ਇੱਕ ਕੰਟਰੀ ਗਏ ਤੇ ਅੱਜ ਸਾਨੂੰ ਉੱਥੇ ਦੇ ਆਫਟਰ ਅ ਸਮਾਗਮ I sat with the sangat and they told us, this is pretty recent, and we were told that the Malaysians and Singaporeans at that particular place, they're all fighting, the couples, and they're filing for divorce. They've stopped coming to Gurdwara, they're just fighting with each other over various things and filing for divorce. ਇੱਥੇ ਘਰ ਟੁੱਟ ਗਿਆ, ਇੱਥੇ ਘਰ ਟੁੱਟਣ ਦਾ ਇੱਕੋ ਹੀ ਕਾਰਨ ਹੈ ਹਾਉ ਮੈਂ। If you dissect your arguments with a clear mind, the root of all arguments is ego. Nothing else.
ਰੀਅਲੀ ਨਥਿੰਗ ਐਲਸ। ਮੈਂ ਵੀ ਗ੍ਰਿਸ਼ਤੀ ਹਾਂ ਜੀ, ਆਪ ਜੀ ਵੀ ਗ੍ਰਿਸ਼ਤੀ ਹੋ। ਲੜਾਈਆਂ ਝਗੜੇ ਸਾਰਿਆਂ ਦੀ ਜ਼ਿੰਦਗੀ 'ਚ ਆਉਂਦੇ ਨੇ, ਪਰ ਜੇ ਬੰਦਾ ਪਿਆਰ ਨੂੰ ਮੁੱਖ ਰੱਖ ਕੇ ਚੁੱਕ ਜਾਵੇ, ਉੱਥੇ ਲੜਾਈ ਖਤਮ ਹੋ ਜਾਂਦੀ ਹੈ। ਭਲਾ ਮਹਾਰਾਜ ਕਹਿੰਦੇ ਨੇ ਜਸਟ ਸੇ ਵਾਟ ਐਵਰ ਦੈਟ ਹੈਪਨਸ ਫॉर ਗੁੱਡ। ਅਤੇ ਤੀਜੀ ਗੱਲ ਭਾਣਾ। when times of suffering comes, don't fight with your husband, stand by him and admit whatever dukh we are having now is due to Vaheguru's Pana and face both together. ਇੱਕ ਹੋ ਕੇ ਤੇ ਦੁੱਖਾਂ ਦਾ ਸਾਹਮਣਾ ਕਰਨਾ ਵਾਹਿਗੁਰੂ ਦਾ। ਦੇਖੋ ਅੱਜ ਆਪਾਂ ਟਾਕਸ ਲਈ ਜਾਂਦੇ ਨਾ, there's a talk at MBS. Dr. Francis is coming from United States to talk about blissful living, how to lead a happily married life. The registration fees is 1,000 Singaporean dollars, and you're like, yeah, I'm in. Take my money. What do they tell you? Effective communication, how to understand your partner. ਪਿਆਰਿਓ, ਗੁਰੂ ਅਮਰਦਾਸ ਜੀ ਨੇ ਸਾਲਾਂ ਪਹਿਲਾਂ ਸਾਨੂੰ ਦੱਸਿਆ ਹੋਇਆ how to lead a happily married life. ਬੰਦਾ ਵੀ ਆਪਣੀ ਜ਼ਬਾਨ ਨੂੰ ਲਗਾਮ ਦੇਵੇ, ਘਰ ਵਾਲੀ ਦੇ ਵੱਖਰੇ ਫਰਜ਼ ਨੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, the slide ends here. Don't worry, I'm about to say Fateh. Don't worry, we're going for cha. ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਉਹਨਾਂ ਦੀ ਧੀ ਵਿਆਹੀ ਜਾਂਦੀ ਆ, ਉਹਦੀ ਧੀ ਮਹਾਰਾਜ ਜੀ ਦੀ ਵੀ ਪੁੱਛਦੀ ਹੈ, ਮਹਾਰਾਜ ਮੇਰੇ ਲਈ ਬਚਨ। ਦਿਸ ਇਜ਼ ਫਰਮ ਯੋਰ ਹਿਸਟਰੀ, ਦਿਸ ਇਜ਼ ਹੂ ਵੀ ਆਰ। ਆਪਾਂ ਗੋਰੇ ਨਹੀਂ ਹੈਗੇ, ਆਪਾਂ ਉਹਨਾਂ ਵਰਗੂ ਨਹੀਂ। ਜਦੋਂ ਉਹ ਮੈਨਾਂ ਵਿੱਚ ਫਿਲਮਾਂ 'ਚ ਆਪਾਂ ਨੈਟਫਲਿਕਸ ਦੇ ਸਿੱਖ ਬਣ ਗਏ ਆ, ਤਾਂ ਕਰਕੇ ਜਦੋਂ ਉਹ ਲੜਦੇ ਆ ਨਾ, ਫਿਰ ਆਪਾਂ ਵੀ ਲੜਦੇ। ਯੂ ਨੋ ਆਲ ਦ ਸੀਰੀਅਲਸ ਯੂ ਵਾਚ ਔਨ ਨੈਟਫਲਿਕਸ ਔਰ ਵਟਐਵਰ ਇੰਡੀਆ ਤੋਂ ਆਪਾਂ ਦੇਖਦੇ ਆ, ਹਰੇਕ ਸੀਰੀਅਲ ਦੇ ਵਿੱਚ ਨੂੰਹ ਤੇ ਸੱਸ ਦੀ ਬਣਦੀ ਨਹੀਂ। ਕੋਈ ਹੈਗਾ ਸੀਰੀਅਲ ਜਿੱਥੇ ਨੂੰਹ ਤੇ ਸੱਸ ਬੈਸਟ ਫਰੈਂਡ ਬੈਠ ਕੇ ਤੇ ਗੱਲਾਂ ਕਰਦੀ? ਉਹੀ ਚੀਜ਼ਾਂ ਤੁਹਾਨੂੰ ਇਸ ਚੀਜ਼ ਦੀ ਗੱਲ ਦੀ ਸਮਝ ਨਾ ਹੋ ਸਕੇ, ਉਹ ਸਬ ਕੌਨਸ਼ੀਅਸ ਮਾਈਂਡ 'ਚ ਜਾ ਕੇ ਬੈਠ ਜਾਂਦੀਆਂ ਨੇ। ਤੇ ਜਿਹਦਾ ਰੋਜ਼ ਮਹਾਰਾਜ ਕਹਿੰਦੇ ਸੀ ਸ਼ਬਦ ਦਾ ਅਭਿਆਸ ਕਰਨਾ, ਸਾਡਾ ਸੀਰੀਅਲ ਦਾ ਅਭਿਆਸ ਚੱਲਦਾ ਹੈ ਜੀ। ਫਿਰ ਉਹ ਗੱਲਾਂ ਬੈਠ ਜਾਂਦੀਆਂ ਨੇ, ਹਾਏ ਉਹਨੇ ਇੱਦਾਂ ਜਵਾਬ ਦਿੱਤਾ, ਲੁੱਕ ਐਟ ਦ ਵੇ ਸ਼ੀ ਆਨਸਰ, ਆਈ ਵਾਸ ਸੋ ਇੰਪ੍ਰੈਸਡ ਦ ਵੇ ਸ਼ੀ ਆਨਸਰਡ ਹਰ ਮਦਰ ਇਨ ਲਾਅ, ਦਿਸ ਇਜ਼ ਹਾਊ ਆਈ ਸ਼ੁੱਡ ਬੀ, ਆਈ ਸ਼ੁੱਡ ਰੇਜ਼ ਮਾਈ ਸ਼ੋਲਡਰਸ ਅਪ। ਦੈਟਸ ਨਾਟ ਹਾਊ ਯੂ ਸ਼ੁੱਡ ਬੀ। ਯੂ ਆਰ ਗੋਇੰ ਟੂ ਬ੍ਰੇਕ ਯਰ ਹਾਊਸ, ਤੇਰਾ ਘਰ ਟੁੱਟ ਜਾਵੇਗਾ। ਇਹ ਗੁਰਸਿੱਖੀ ਦਾ ਕਰਮ ਨਹੀਂ। ਗੁਰਸਿੱਖੀ ਸਿਖਾਉਂਦੀ ਝੁਕਣਾ, ਗੁਰਸਿੱਖੀ ਸਿਖਾਉਂਦੀ ਹੈ ਆਪਣੇ ਅੰਦਰ ਸਿਰ ਨੀਵਾਂ ਕਰ ਦੇਖ, ਮੇਰੇ ਅਵਗੁਣ ਕੀ ਨੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਲਾਸਟ ਟੂ ਬਚਨ, ਮਹਾਰਾਜ ਡੋਟਰ ਕਮਸ, ਸ਼ੀ ਇਜ਼ ਅਬਾਊਟ ਟੂ ਗੋ ਟੂ ਹਰ ਸਹੁਰਾ ਘਰ, ਮਹਾਰਾਜ ਕੋਲ ਆਈ, ਮਹਾਰਾਜ ਮੇਰੇ ਲਈ ਬਚਨ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਤਾ 2 ਬਚਨ ਦਿੱਤੇ। ਸਤਿਗੁਰੂ ਕਹਿਣ ਲੱਗੇ, ਆ ਸੁਣਿਓ, ਆ 3 ਭੱਬੇ ਆ ਯਾਦ ਹੈ ਜੀ, ਪਲੀਜ਼ ਸ਼ੇਅਰ them with others। ਇਹ ਗੁਰੂ ਅਮਰਦਾਸ ਜੀ ਦੀ ਸਿੱਖਿਆ ਹੈ। ਅੱਜ ਗਿਆਨੀ ਸਿੰਘ ਵਗੈਰਾ ਜਦੋਂ ਵਿਆਹ ਹੁੰਦਾ ਹੈ ਤੇ ਆਪਾਂ ਸਿੱਖਿਆਵਾਂ ਦਿੰਦੇ ਨੇ, ਇਹ ਚੀਜ਼ ਦੀ ਸਿੱਖਿਆ ਬਹੁਤ ਘੱਟ ਦਿੱਤੀ ਜਾਂਦੀ ਹੈ। ਇਹ ਚੀਜ਼ਾਂ ਦੱਸਣ ਵਾਲੀਆਂ ਹੁੰਦੀਆਂ। ਆਪਾਂ ਇੱਕ ਸਕ੍ਰਿਪਟ ਤਿਆਰ ਕੀਤੀ ਹੈ, ਸੌਰੀ ਇਫ ਦੈਟਸ ਦ ਕੇਸ ਇਨ ਹੇਅਰ, ਆਈ ਡੋਂਟ ਨੋ। ਮੈਨੂੰ ਕਈ ਗੁਰਦੁਆਰੇ 'ਚ ਮੈਂ ਕਥਾ ਕਰਨ ਲਈ ਜਾਂਦਾ ਹੈ ਅਤੇ ਆਨੰਦ ਕਾਰਜ ਲਾਵਾਂ ਪੜ੍ਹਨੀਆਂ ਹੁੰਦਾ ਅਤੇ ਸਕ੍ਰਿਪਟ ਆਉਂਦੀ ਹੈ, ਵੀਰ ਜੀ ਇਹ 10 ਗੱਲਾਂ ਹੀ ਤੁਸੀਂ ਸਿੱਖਿਆ 'ਚ ਕਹਿਣਾ, ਇਹਦੇ ਤੋਂ ਵੱਧ ਨਹੀਂ ਕਹਿਣੀਆਂ। ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਣਾ, ਅੱਜ ਤੋਂ ਬਾਅਦ ਉਹਦੇ ਮਾਂ ਪਿਓ ਤੁਹਾਡੇ, ਤੇਰੇ ਮਾਂ ਪਿਓ ਉਹਦੇ, ਆਹੀ 10 ਗੱਲਾਂ ਹੁੰਦੀਆਂ ਜੀ। ਗੱਲਾਂ ਤਾਂ ਆਹ ਹੁੰਦੀਆਂ ਦੱਸਣ ਵਾਲੀਆਂ। ਜਦੋਂ ਲੜਨਗੇ ਤਾਂ ਉਹਨਾਂ ਨੂੰ ਉਹ 10 ਚੀਜ਼ਾਂ ਨਹੀਂ ਯਾਦ ਰਹਿਣੀਆਂ। ਜਦੋਂ ਪਹਿਲੀ ਲੜਾਈ ਹੁੰਦੀ ਹੈ ਨਾ, ਤੇ ਉਦੋਂ ਮਾਰਨ ਤੱਕ ਜਾਂਦੇ ਨੇ। ਆਹ ਗੱਲ ਫਿਰ ਚੇਤੇ ਆ ਜੇ ਤੇ ਬੰਦੇ ਦਾ ਗੁੱਸਾ ਠੰਡਾ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ 2 ਗੱਲਾਂ ਯਾਦ ਰੱਖੀ ਧੀਏ। ਬੀਬੀ ਵੀਰੋ ਜੀ ਨੂੰ ਕਹਿਣ ਲੱਗੇ, ਸਭ ਤੋਂ ਪਹਿਲਾਂ ਜਦੋਂ ਸਹੁਰੇ ਘਰ ਜਾਏਂਗੀ ਨਾ, ਰਾਤ ਜਦੋਂ ਤੇਰਾ ਪਰਿਵਾਰ ਸੌਂ ਜਾਵੇਗਾ ਤੇ ਤੂੰ ਸਾਰਾ ਘਰ ਸਵਾਰ ਕੇ ਫਿਰ ਜਾ ਕੇ ਤੂੰ ਸੋਈ। ਡੋਂਟ ਲੀਵ ਵਰਕ ਪੈਂਡਿੰਗ ਫॉर ਟੁਮਾਰੋ। ਸਾਰਾ ਘਰ ਸਵਾਰ ਕੇ ਤੂੰ ਸੋਈ। ਤੂੰ ਲਾਸਟ ਭਾਵੇਂ ਸੌਂ ਜੇ, ਘਰ ਦਾ ਸਾਰਾ ਕੰਮ ਨਿਬੇੜੀ ਤੇ ਅੰਮ੍ਰਿਤ ਵੇਲੇ ਸਭ ਤੋਂ ਪਹਿਲਾਂ ਤੂੰ ਉੱਠ ਕੇ ਨਾਮ ਜਪੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਦੂਸਰਾ ਬਚਨ ਸੁਣਿਓ, ਲਾਸਟ, ਸੱਚੀ ਲਾਸਟ। ਦੂਸਰਾ ਬਚਨ, ਵੀਰ ਜੀ ਮੈਨੂੰ ਉੱਥੋਂ ਦੇਖ ਰਿਹਾ, ਮਾਫ਼ ਕਰਿਓ, ਮੇਰੀ ਡਿਊਟੀ ਬਹੁਤ ਵੱਡੀ ਹੈ। ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, ਇਤਿਹਾਸ ਬਹੁਤ ਵੱਡਾ ਹੈ ਪਿਆਰਿਓ। ਦੂਸਰਾ ਬਚਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿਣ ਲੱਗੇ, ਜਿੱਥੇ ਵੀ ਧੀਏ ਕੋਈ ਤੇਰੇ ਸੱਸ ਸਹੁਰੇ ਦੀ ਚੁਗਲੀ ਜਾਂ ਨਿੰਦਿਆ ਜਾਂ ਭੈੜੀਆਂ ਗੱਲਾਂ ਕਰੇ, ਉੱਥੇ ਬੈਠਣਾ ਨਹੀਂ, ਉੱਥੋਂ ਉੱਠ ਕੇ ਚਲੀ ਜਾਈਂ।
ਅੱਜ ਕੀ ਹੁੰਦਾ ਆ, ਸੱਸ ਸਹੁਰੇ ਦੀ ਗੱਲ ਚੱਲਦੀ ਹੈ, ਨੋ ਕਹਿੰਦੀ ਆ ਇੰਨੀਆਂ ਹੀ ਆ, ਮੈਂ ਬਸ ਹੋਰ 10 ਹੋਰ ਤੈਨੂੰ ਦੱਸਾਂ। ਅੱਗ ਮੱਚਦੀ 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 ਘਰ ਜਾਂਦੀ ਨਾ ਜਦੋਂ ਸੱਸ, ਤੇ ਉਹ ਐਨ ਤੱਤੀ ਹੁੰਦੀ ਹੈ ਤੇ ਲੜਦੇ ਨੇ। ਜੇ ਆਪਾਂ ਇਹਨਾਂ ਚੀਜ਼ਾਂ ਨੂੰ ਅਪਣਾ ਲਈਏ ਸਾਡਾ ਜੀਵਨ ਸਵਰਗ ਬਣ ਜਾਏਗਾ। ਠੀਕ ਹੈ, ਆਇਆ ਸਵਾਦ 52 ਹੁਕਮਨਾਮਿਆਂ ਦਾ। ਦੇਖੋ ਕਥਾ ਪਿਆਰ ਨਾਲ ਸੁਣੋਗੇ ਤਾਂ ਅੰਦਰੋਂ ਫੀਲਿੰਗ ਕੈਸੀ ਹੈ ਮੈਨੂੰ ਦੱਸੋ। ਵਾਟ ਡੂ ਯੂ ਫੀਲ ਇਨਸਾਈਡ? ਗੁਰਬਾਣੀ, ਗੁਰੂ ਇਤਿਹਾਸ, ਸਿੱਖਿਆਵਾਂ ਇਹ ਮਨ ਠੰਡਾ ਕਰਦੀਆਂ ਨੇ। ਦੁਨੀਆ ਦੀਆਂ ਗੱਲਾਂ ਮਨ ਤਪਾਉਂਦੀਆਂ ਨੇ, ਗੁਰਬਾਣੀ ਠੰਡਾ ਕਰਦੀਆਂ ਨੇ। ਚਲੋ ਇੱਥੇ ਤੱਕ ਸਮਾਪਤੀ ਹੈ। ਟੁਮਾਰੋ ਇਟਸ ਐਟ 3, ਕੱਲ੍ਹ ਨੂੰ 3 ਵਜੇ ਹੈ part 2, hopefully part 2, we have a lot more left. I'll try. ਮੇਰੀ ਇੱਕ ਆਦਤ ਹੈ, ਮੇਰੇ ਤੋਂ ਛੇਤੀ ਨਹੀਂ ਕਥਾ ਹੁੰਦੀ। ਮੇਰੀ ਵੀਰ ਜੀ ਨਾਲ ਵੀ ਸ਼ਿਕਾਇਤ ਹੈ, ਦਰਬਾਰ 'ਚ ਮੈਨੂੰ ਸਭ ਤੋਂ ਘੁੱਟਵਾਂ ਸਮਾਂ ਮੈਨੂੰ ਮਹਿਸੂਸ ਹੁੰਦਾ। ਮੇਰੀਆਂ 3 ਡਿਊਟੀਆਂ ਨੇ ਵੈਸੇ, ਮੈਂ ਇਹਨਾਂ ਨੂੰ ਕੱਲ੍ਹ ਵੀ ਕਿਹਾ, ਇੱਕ ਤਾਂ ਕੀਰਤਨ ਵੀ ਕਰੋ, ਫਿਰ ਕਥਾ ਪੰਜਾਬੀ 'ਚ ਵੀ, ਫਿਰ ਉਹਦੇ ਅੰਗਰੇਜ਼ੀ ਦਾ ਵੀ ਉਹਦਾ ਤਰਜਮਾ ਕਰਨਾ, ਸਭ ਤੋਂ ਵਿਚਾਰਾ ਜੀ। ਮੈਂ ਮਜ਼ਾਕ ਕਰ ਰਿਹਾ। ਚਲੋ ਪਿਆਰਿਓ, ਇੱਥੇ ਤੱਕ ਸਮਾਪਤੀ ਹੈ। ਕੱਲ੍ਹ ਨੂੰ ਜ਼ਰੂਰ ਆਇਓ। There's so many more bachans left that we need to take into our lives. ਤੇ ਜੇ ਅੱਜ ਦੀ ਸੈਸ਼ਨ ਵਧੀਆ ਲੱਗੀ ਹੈ ਤਾਂ ਇੱਕ ਬੰਦਾ ਕੱਲ੍ਹ ਨੂੰ 5 ਹੋਰ ਸਹੇਲੀਆਂ, ਹੋਰ ਤੁਹਾਡੇ ਰਿਸ਼ਤੇਦਾਰ, ਘਰ ਵਾਲੇ ਲੈ ਕੇ ਆਇਓ। ਕੱਲ੍ਹ ਨੂੰ ਛੁੱਟੀ ਦਾ ਦਿਨ ਹੈ। Don't just enjoy alone. Bring your friends and family. ਅਸੀਂ ਸੋਮਵਾਰ ਸਾਡੀ ਵਾਪਸੀ ਦੀ ਫਲਾਈਟ ਹੈ, ਤੇ as much as I can share with you in these 4 days, I want to share the Guru's wisdom. Your life might change. ਠੀਕ ਹੈ, ਇੱਕ ਹੋਰ ਆਖਰੀ ਬੇਨਤੀ ਹੈ। ਆ ਜਿਹੜੀ ਕਥਾ, ਜਿੰਨੀ ਵੀ ਕਥਾ ਹੁੰਦੀ ਹੈ, ਸਾਧ ਸੰਗਤ ਜੀ, ਇਹ YouTube ਚੈਨਲ ਹੈ ਜਿੱਥੇ ਸਾਰੀ ਕਥਾ ਅਪਲੋਡ ਹੁੰਦੀ ਹੈ। ਇਫ ਯੂ ਵਾਂਟ ਟੂ ਹੀਅਰ ਮੋਰ ਕਥਾ, ਅੰਮ੍ਰਿਤ ਵੇਲੇ ਦੀ ਜਿਹੜੀ ਮੈਂ ਅੱਗੇ ਗੱਲ ਸੁਣਾਈ ਸੀ, ਅੰਮ੍ਰਿਤ ਵੇਲੇ ਦੇ ਪਰਥਾਏ 1.5 ਘੰਟੇ ਦੀ ਕਥਾ ਸਾਰੀ ਅਪਲੋਡ ਕੀਤੀ ਗਈ ਹੈ। ਯੂ ਕੈਨ ਸਬਸਕ੍ਰਾਈਬ ਟੂ ਦ ਚੈਨਲ, listen to different kathas on all different topics of Gursikhi, Seva, Ardas, Amrit Vela, Simran, Itihasak Katha on Shahidi and various Gursikhs, Gurpurab. If you have questions for the youth, for the younger generation, those of you on Instagram, ਜੇ ਕੋਈ ਸਵਾਲ ਹੋਵੇ, ਹੁਣ ਸਮਾਂ ਨਹੀਂ ਹੈਗਾ, ਕੋਈ ਗੱਲ ਨਹੀਂ, ਆਪ ਜੀ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰਕੇ ਭੇਜ ਸਕਦੇ ਹੋ। ਦੂਸਰੀ ਬੇਨਤੀ, ਖਿੱਚ ਲਓ ਪਹਿਲਾਂ ਫੋਟੋਆਂ। ਹਾਂਜੀ, ਕੋਈ ਗੱਲ ਨਹੀਂ। ਤੇ ਦੂਸਰੀ ਬੇਨਤੀ ਹੈ, ਇੱਕ ਪ੍ਰਚਾਰ WhatsApp ਦੀਆਂ ਗਰੁੱਪਾਂ ਇਹ ਚੱਲ ਰਹੀਆਂ ਹਨ। ਇਹਨਾਂ ਗਰੁੱਪਾਂ ਦੇ ਵਿੱਚ ਵੀ almost about more than 1,500 ਸੰਗਤ from all across the world towards South East Asia, including Australia. ਇਹਨਾਂ ਗਰੁੱਪਾਂ ਦੇ ਵਿੱਚ ਹਰ ਰੋਜ਼ ਯਤਨ ਹੈ ਕਿ ਕੋਈ ਨਾ ਕੋਈ ਗੁਰਸਿੱਖ ਦਾ ਬਚਨ, ਭਾਈ ਵੀਰ ਸਿੰਘ ਜੀ, ਮਸਕੀਨ ਸਾਹਿਬ ਜੀ, ਕੋਈ ਨਾ ਕੋਈ ਮਹਾਂਪੁਰਖ, ਉਹਨਾਂ ਦਾ ਬਚਨ ਜੋ ਸਾਡੇ ਜੀਵਨ ਨੂੰ ਸੁਧਾਰ ਸਕੇ, ਸਾਨੂੰ ਨਾਮ ਜਪਣ ਨੂੰ ਯਾਦ ਕਰਾ ਸਕੇ, ਉਹਨਾਂ ਦੀ ਵਿਚਾਰ ਸਾਂਝੀ ਕੀਤੀ ਜਾਂਦੀ ਹੈ। ਇਹ ਕਲੋਜ਼ ਗਰੁੱਪ ਹੈ, ਮਤਲਬ ਕਿ ਤੁਹਾਨੂੰ ਗੁੱਡ ਮਾਰਨਿੰਗ ਮੈਸੇਜ, ਗੁੱਡ ਨਾਈਟ ਅੰਕਲ ਆਂਟੀਆਂ ਤੋਂ ਨਹੀਂ ਮਿਲਦਾ। ਇਹਦੇ ਕਰਕੇ ਆਪਾਂ ਡਰਦੇ ਹਾਂ ਜੀ। ਸੋ ਇਟਸ ਅ ਕਲੋਜ਼ ਗਰੁੱਪ, ਯੂ ਡੋਂਟ ਗੈਟ ਮੈਸੇजेस ਫਰਮ ਰੈਂਡਮ ਸੰਗਤ, ਲੜਾਈਆਂ ਝਗੜੇ, ਕੁਝ ਨਹੀਂ ਹੈਗਾ ਇਹਦੇ 'ਚ। ਇਨ ਦਿਸ ਗਰੁੱਪ ਡਿਜੀਟਲ ਲਾਇਬ੍ਰੇਰੀ ਵੀ ਤਿਆਰ ਕੀਤੀ ਗਈ ਹੈ, ਵੇ ਯੂ ਕੈਨ ਐਕਸੈਸ PDFs ਆਫ ਬੁੱਕਸ ਇਨ ਇੰਗਲਿਸ਼ ਐਂਡ ਪੰਜਾਬੀ। ਅਤੇ ਜਿੱਥੇ ਵੀ ਦਾਸ ਦੀ ਕਥਾ ਦੀ ਡਿਊਟੀ, ਸੇਵਾ ਸਤਿਗੁਰੂ ਲੈਂਦੇ ਨੇ, ਉਹਦੀਆਂ ਲਿੰਕਾਂ ਇਹਨਾਂ ਗਰੁੱਪਾਂ 'ਚ ਸਾਂਝੀਆਂ ਕੀਤੀਆਂ ਜਾਂਦੀਆਂ, ਸੋ ਆਪ ਜੀ ਘਰ ਬੈਠ ਕੇ ਵੀ ਸੁਣ ਸਕਦੇ ਹੋ। ਸੋ ਇਫ ਯੂ ਵਾਂਟ ਟੂ ਸਟੇ ਕਨੈਕਟਡ, if you like the way prachar happens, that Maharaj takes seva from us, you can connect and join for future programs. So ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਕਿਰਪਾ ਕਰਿਓ। ਜਿੰਨੇ ਵੀ ਹੁਕਮ ਆਪ ਜੀਆਂ ਦੇ ਅੱਗੇ ਰੱਖੇ ਨੇ, ਇੱਕ ਛੋਟੀ ਜਿਹੀ ਅਰਦਾਸ ਕਰਿਓ ਕਿ ਸਤਿਗੁਰੂ ਆਪ ਮੇਰੇ ਆਪਣੇ ਜੀਵਨ 'ਚ ਹੰਢਾ ਲੈਣ, ਤਾਂ ਕਰਕੇ ਮਹਾਰਾਜ ਜੀ ਦੇ ਜਿਹੜੇ ਬਚਨ ਨੇ ਉਹ ਪਹਿਲਾਂ ਮੈਂ ਆਪ ਕਮਾਵਾਂ, ਫਿਰ ਹੀ ਉਹਨਾਂ ਦਾ ਉਪਦੇਸ਼ ਅੱਗੇ ਹੋਰਨਾਂ ਦੇ ਅੱਗੇ ਰੱਖਾਂ। ਆਓ ਗੱਜ ਵੱਜ ਕੇ ਸਤਿਗੁਰਾਂ ਜੀ ਦੀ ਫਤਿਹ ਨੂੰ ਬੁਲੰਦ ਕਰਨੀ ਹੈ। ਕੋਈ ਵੀ ਰਸਨਾ ਖਾਲੀ ਨਾ ਰਹੇ। ਸਾਰਿਆਂ ਨੇ ਕੱਲ੍ਹ ਨੂੰ ਫਿਰ ਦਰਸ਼ਨ ਦੇਣੇ, ਰਾਤ ਦੇ ਦੀਵਾਨ ਵਿੱਚ ਵੀ ਦਰਸ਼ਨ ਦੇ ਕੇ ਆਪਾਂ ਕਥਾ ਦੀ ਲੜੀ ਅੱਗੇ ਚਲਾਉਣੀ ਹੈ। ਸੀ ਯੂ ਟੁਨਾਈਟ ਐਟ ਦ ਦੀਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।